हाँ जी, जिवें दोस्तों अपन सब नू पता है भी अपां अज डॉक्टर कीर्ति दुआ की याद विच 71 होए हैं 78 दे। ते सारे तो पहला मैं साढ़े सी आर डॉक्टर अनंत राम जी ने अपना मैसेज रिकॉर्ड करके भेजा होया, ते मैं उसनू प्ले करांगा। मैसेज तो बाद डॉक्टर मट्टू कुछ शब्द कहणगे ते अगला प्रोग्राम अपां नू दसणगे। डॉक्टर अनंत राम। हेलो माय डियर फ्रेंड्स, द कजन ऑफ ग्रीफ एंड सरो, आई वॉज एक्सट्रीमली शॉक्ड एंड स्टन्ड ऑन द मिडनाइट ऑफ 1st June ऑन हियरिंग द सडन डिमाइज ऑफ आवर लवली ब्रदर डॉक्टर कीर्ति। आई कैन नॉट बिलीव इफ सच अ फिट एंड चीयरफुल पर्सन हैविंग ए वंडरफुल फैमिली कैन सफर फ्रॉम हार्ट फेलियर day by day such tragedies with the honest hard working and nice people have diminished my faith in God. Now all of us will have to live without him and the family will have to bear the loss. However, he will remain in our hearts, in our memories forever. Thank you. Dr. Mattu ji, hun shuru karo ji. Yeah, today on this meeting, on a very special and very sad moment of our life, remember one of our friend touched many hearts and has done so much work for us and also for the family as well as for the society. Very few of us have that gift, the talent, and still very few have a desire to do beyond taking care of yourself and taking care of the family. And Kirti certainly was one of the best to go beyond his own life and beyond his life of his immediate family. Our interactions with him personally, and I'll take this moment of remembering some good days. We used to have a youth festival in a dance together, running a program in the post graduate programs. We used to attend a lot of like higher classes together, and always very optimistic, positive, smiling, and interactive, always supportive, and talking very non-serious talks, very simplistic, and still touching the hearts. That was Kirti's talent. And he did later start kind of writing in the newspapers, columns. He became popular. He went on many different journeys. He dared, and he touched many, many other lives. He also, I remember one time we had to start something for the farmers who come to our clinic in PAU. I asked him that we will send him the money if he can start some sort of residential for those farmers, to give them a bed at night and give them a food and shelter so that they are taken care. You know, those farmers had nowhere to go at that time. And no other person came to my mind than Kirti. And we did start a program and supported him with the money and everything. But this was his character, that was his personality, that he recruited some of the volunteers to take them the food from the mess to the farmers, and it was his way of doing different projects. So today is that day that we are remembering him. I will always remember him as part of my life. I think we all love each other. We all are connected to each other. Within the few years of 3-4 years of our life, it has made a permanent impression on our state of mind and in our heart, and we are still connected. I think that was the impressionable age that made that big impression. So having said that, I want to give everybody the moments to express yourself, your personal experiences with Kirti. And again, you know, Punjabi ch kehnde hai kalle aave nanka sadde uth jaye. This was his time, and he served well. I wish that all of us have as good of memories as good of journey as he did. We wish him to rest in peace, and we wish his family to bear this loss.
Now I ask I ask Jagadish to come here and ask other people to other friends to speak speak their mind. So thank you. Dr. Palta ji, tusi shuru karo ji agge. कीरत तुमने ऐसी की कीर्ति उस खुदा को भी भा गई रुखसत हुआ तू इस जहां से गुलशन हुआ खुदा यारा यहां वीरानी छा गई बड़ा ही धक्का लगा यारा जो जोबन उत्ते तुर गए मेरे प्यारे वीर कीर्ति बड़ी काली कीर्ति हाले तां जिंदगी नूं समझिया ही नहीं सी हाले तां सुपने भदूरे सीगे इकट्ठे पड़े खेडे कलोला कीतियां कला नाल तेरा प्रेम नाटकां नाल ते सभ्याचार नाल तेरा योगदान तेरा हसदा मुस्कुरांदा चेहरा तेरा हर वेले जदों पुछना कहना यार अठो अठ कोई शिकन नहीं कोई बैरी नहीं कोई बेगाना नहीं साडे बैच दी लुमनी मीटिंग जदों हुंदी फंक्शन हुंदे तां उस फंक्शनां दी तू जान सी साडे 78 बैच दी आत्मा सी तेरे परिवार ने भाभी जी ने बच्चियां ने बहुत योगदान दित्ता तेरी जिंदगी च साडे सारे 78 परिवार च ਇਹ ਸਭ ਕਦੇ ਨਹੀਂ ਭੁੱਲਿਆ ਜਾ ਸਕਦਾ ਤੇਰੀਆਂ ਵਿਦਿਅਕ ਬੁਲੰਦੀਆਂ ਤੇਰਾ ਪਸ਼ੂ ਪ੍ਰੇਮ ਪਸ਼ੂ ਪਾਲਕਾਂ ਪ੍ਰਤੀ ਤੇਰੀ ਦਿਆਨਤਦਾਰੀ ਤੇਰੀ ਬੇਲੀਆਂ ਪ੍ਰਤੀ ਤੇਰੀ ਨਿਸ਼ਠਾ ਤੇਰਾ ਨਿਵਾਣਾ ਜੀਵਨ ਜੇ ਤੈਨੂੰ ਕੋਈ ਇੱਕ ਵਾਰ ਵੀ ਮਿਲ ਲੈਂਦਾ ਤਾਂ ਐਂ ਲੱਗਦਾ ਵੀ ਉਹ ਤੇਰਾ ਮੁਰੀਦ ਹੋ ਜਾਂਦਾ ਇਸ ਦੁੱਖ ਦੀ ਘੜੀ ਚ ਸਾਨੂੰ ਪੁਰਾਣੇ ਜ਼ਖਮ ਵੀ ਜਿਹੜੇ ਹੈ ਸਾਡੇ ਉਹ ਹਰੇ ਹੋ ਜਾਂਦੇ ਨੇ ਤੇ ਸਭ ਤੋਂ ਸਾਡੇ ਕੋਲੋਂ ਜਿਹੜੇ ਵਿਛੜੇ ਹੋਏ ਸਾਥੀ ਉਹਨਾਂ ਦੀ ਯਾਦ ਆ ਜਾਂਦੀ ਹੈ ਸਾਡੇ 78 ਦੇ ਸਫ਼ਰ ਚੋਂ ਨਿਖੜੇ ਸਾਡੇ ਸਾਥੀ ਮੇਰੇ ਦੋਸਤ ਮਲਕੀਤ ਸਿੰਘ ਬਲਜਿੰਦਰ ਗਿੱਲ ਰਜੇਸ਼ ਚੱਡਾ ਅਜੈਬ ਸਿੰਘ ਬ੍ਰਿਜ ਕਿਸ਼ੋਰ ਰਾਮ ਪ੍ਰਕਾਸ਼ ਹਰਪਾਲ ਸੰਧੂ ਸੁਖਦੇਵ ਸੰਧੂ ਤੇ ਕੀਰਤੀ ਤੂੰ ਇਹ ਸਾਰੇ ਬਹੁਤ ਯਾਦ ਆਉਂਦੇ ਨੇ ਇਹ ਸਭ ਸਮਾਂ ਤੋਂ ਪਹਿਲਾਂ ਵਿਛੜੇ ਇਹਨਾਂ ਦੀ ਜਿਹੜੀ ਟੀਸ ਹੈ ਬੜੀ ਡੂੰਘੀ ਲੱਗਦੀ ਹੈ ਦਿਲਾਂ ਤੇ ਪਰ ਭਾਣਾ ਭਾਣਾ ਹੈ ਜਿਹਨੂੰ ਅਸੀਂ ਮੰਨਣਾ ਪੈਂਦਾ ਹੈ ਪਰਮ ਪਿਤਾ ਪਰਮੇਸ਼ਵਰ ਅੱਗੇ ਮੈਂ ਅਰਦਾਸ ਕਰਦਾ ਕਿ ਇਹ ਵਿਛੜੀ ਰੂਹ ਨੂੰ ਸ਼ਾਂਤੀ ਬਖਸ਼ਿਸ਼ ਕਰੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ ਤੇ ਪਰਿਵਾਰ ਦੇ ਨਾਲ ਅੰਗ ਸੰਗ ਸਹਾਈ ਰਹੇ ਸਭ ਅਸਾਂ ਸਭ ਕੋਸ਼ਿਸ਼ ਕਰਾਂਗੇ ਕਿ ਅਸੀਂ ਤੇਰੇ ਪੂਰਨੀਆਂ 'ਤੇ ਪਾਏ ਹੋਏ ਪੂਰਨੀਆਂ 'ਤੇ ਚੱਲੀਏ ਉਹ ਕਹਿੰਦੇ ਆ ਕਿ ਵੀ ਵਿਲ ਟਰਾਈ ਟੂ ਫਾਈਂਡ ਯੂਰ ਗਲਿੰਪਸਿਸ ਫਰੋਮ ਦਾ ਸਮਾਈਲਸ ਆਫ ਐਵਰੀਥਿੰਗ ਟੂ ਹੋਮ ਵੀ ਕੁਡ ਮੇਕ ਸਮਾਈਲ ਜੇ ਅਸੀਂ ਕੋਈ ਇਹੋ ਜਿਹਾ ਕਿਰਤ ਕਰਾਂਗੇ ਕਿਸੇ ਨੂੰ ਖੁਸ਼ੀ ਮਿਲੂਗੀ ਤਾਂ ਸਾਨੂੰ ਐਂ ਲੱਗੂਗਾ ਕਿ ਅਸੀਂ ਤੈਨੂੰ ਵੇਖ ਲਿਆ ਅਲਵਿਦਾ ਦੋਸਤ ਤੁਸੀਂ ਹਮੇਸ਼ਾ ਸਾਡੇ ਨਾਲ ਰਹੋਗੇ ਸਾਡੇ ਵਿਚਾਰਾਂ 'ਚ ਰਹੋਗੇ ਸਾਡੇ ਵਿਵਹਾਰ 'ਚ ਰਹੋਗੇ ਤੇ ਸਾਡੇ ਦਿਲ 'ਚ ਰਹੋਗੇ जियो दिल में कीर्ति जियो दिल थैंक यू जगदीश राय जी ਤੇ ਸਭ ਤੋਂ ਪਹਿਲਾਂ ਮੈਂ ਰਿਕੁਐਸਟ ਕਰੂੰਗਾ ਕਿ ਡਾਕਟਰ ਸ਼ਾਮ ਮੂਰਤੀ ਜੀ ਤਿਆਰ ਰਹਿਣ ਤੇ ਜਸਟ ਮੇਰੇ ਬੰਦ ਕਰਨ ਦੇ ਬਾਅਦ ਉਹ ਆਪਣਾ ਜੋ ਸ਼ਬਦ ਕਹਿਣਗੇ ਨੈਕਸਟ ਉਹਦੇ ਬਾਅਦ ਡਾਕਟਰ ਸੁਖਚਰਨ ਜੀ ਤੇ ਸੁਖਚਰਨ ਜੀ ਦੇ ਬਾਅਦ ਰਾਣਾ ਪਲੀਜ਼ ਇਨ ਦੀ ਲਾਈਨ ਤੇ ਡਾਕਟਰ ਸ਼ਾਮ ਮੂਰਤੀ ਜੀ ਤੁਸੀਂ ਲਾਈਨ ਤੇ ਹੋ ਸੀ ਯੋਰ ਟਾਈਮ ਹਾਂਜੀ ਇਹ ਵੈਸੇ ਜਿਹੜੀ ਆਪਣੀ ਮੀਟਿੰਗ ਹੈ ਔਨਲਾਈਨ ਪਹਿਲੀ ਦਫ਼ਾ ਹੋਈ ਆ ਮੈਨੂੰ ਬੜਾ ਅਫਸੋਸ ਹੈ ਕਿ ਆਪਾਂ ਬੜੇ ਅਫਸੋਸ ਵਾਲੀ ਗੱਲ ਨਾਲ ਸ਼ੁਰੂ ਕਰਦੇ ਹਾਂ ਮੀਟਿੰਗ ਦਾ ਔਰ ਆਪਣੇ ਨਾਲ ਸਾਰੇ ਭੈਣ ਭਰਾਵਾਂ ਦਾ ਆਪਣਾ ਜਿੰਨਾ ਕਿੰਨਾ ਪਿਆਰ ਆ ਔਰ ਹੁਣ ਕੀਰਤੀ ਹੈ ਨਹੀਂ ਸਾਡੇ 'ਚ ਔਰ ਕੀਰਤੀ ਦੀ ਯਾਦਾਂ ਜਿਹੜੀਆਂ ਨੇ ਮੈਂ ਕਿੱਥੋਂ ਸ਼ੁਰੂ ਕਰਾਂ ਜਦੋਂ ਫਸਟ ਈਅਰ ਦੀ ਐਡਮਿਸ਼ਨ ਤੋਂ ਬਾਅਦ ਸਾਡੇ ਗਰੁੱਪ ਸਾਡਾ ਐਡਵਾਈਜ਼ਰੀ ਗਰੁੱਪ ਇਕੱਠਾ ਸੀਗਾ ਮੇਰਾ ਕਲਾਸ ਫੈਲੋ ਵੀ ਸੀਗਾ ਡੇ ਸਕੋਲਰ ਵੀ ਸੀਗਾ ਅਸੀਂ ਕਾਫ਼ੀ ਜ਼ਿਆਦਾ ਸ਼ੇਅਰ ਕਰਦੇ ਰਹਿੰਦੇ ਸੀ ਤਿਆਰੀ ਕਰਦੇ ਸੀ ਬਾਹਰ ਬੈਠ ਕੇ ਐਗਜ਼ਾਮ ਦੀ ਔਰ ਮੇਰੇ ਨਾਲ ਤਾਂ ਮੈਨੂੰ ਤਾਂ ਉਹਨੇ ਬਹੁਤ ਸਪੋਰਟ ਕੀਤਾ ਬਹੁਤ ਬਹੁਤ ਹੀ ਗੱਲਾਂ ਨੇ ਮੈਂ ਕੀ ਦੱਸਾਂ ਉਹ ਤਾਂ ਹੀ ਵਾਜ਼ ਅ ਰੀਅਲ ਹਿਊਮਨ ਬੀਂਗ ਔਰ ਉਹ ਜੋ ਉਹਦੀਆਂ ਅਕੰਪਲਿਸ਼ਮੈਂਟਸ ਹੈਗੀਆਂ ਨੇ ਇਹਦੇ 'ਚ ਆਪਣੇ ਪ੍ਰੋਫੈਸ਼ਨ ਦੇ ਵਿੱਚ ਲਾਜਵਾਬ ਔਰ ਐਡਵੈਂਚਰਸ ਟਰੈਵਲਰ ਹੀ ਵਾਜ਼ ਏ ਜਰਨਲਿਸਟ ਹੀ ਵਾਜ਼ ਵੈਰੀ ਗੁੱਡ ਈਵੈਂਟ ਮੈਨੇਜਰ ਹੀ ਉਹ ਕਿਸੇ ਵੀ ਪੱਖੋਂ ਵੈਸੇ ਘੱਟ ਨਹੀਂ ਸੀਗਾ ਮੈਂ ਤੁਸੀਂ ਕੋਈ ਵੀ ਨਾਂ ਲੈ ਦਿਓ ਉੱਧਰ ਉਹਦੀ ਅਕੰਪਲਿਸ਼ਮੈਂਟ ਆਉਂਦੀ ਆ ਔਰ ਮੈਂ ਉਸ ਤੋਂ ਬਾਅਦ ਮੈਂ ਦੇਖਿਆ ਕਿ ਯੂਨੀਵਰਸਿਟੀ ਚਲੇ ਗਿਆ ਬਹੁਤ ਵਾਰੇ ਪੇਪਰ ਵੀ ਪਬਲਿਸ਼ ਕੀਤੇ ਨੇ ਔਰ ਕਿੱਥੇ ਹੁਣ ਮੈਂ ਦੇਖ ਰਿਹਾ ਸੀ ਯੂਟਿਊਬ 'ਤੇ ਔਨ ਕੀਤਾ ਤੁਸੀਂ ਕੀਰਤੀ ਦੁਆ
सर्च विच पाओ कीर्ति दुआ, कीर्ति दुआ दियां इन्नियां बेशुमार वीडियोज ने जिहड़ियां उहने पाईआं ने और किन्नियां उह नॉलेजेबल ने और जांदे राहियां नूं जांदे तुरियां जांदियां नूं वी प्रिस्क्रिप्शन दिंदा सीगा दवाईआं कि आ तूं लै के आ कर ली डी वार्मिंग कर ली इहदे नाल तेरी प्रोडक्शन वधेगी. He was really society with hira siga. Sanu mein bahut loss hoya, bahut jyada loss hoya. Sadu group nu ta jada loss hai, society nu bhi loss hai. Main jyada time nahi lenda kyunki apne hor bhi dost ne sab ne bolna te time limited hai. Thank you. Thank you Shyamurti ji. Te Jaswant ji tusi apne kosh word kaho te ode baad Sukhchand ji ji taiyar rahan ji next. Thank you. Thank you. I hope everybody can listen me. Dear 78 friends and kalle aaye nanka saddi uthi jaye de mahavak ansar sada pyara mitr te l 78 da gem dr duwa sanu saddi vi vichhoda de gaya. I don't have words to express my feelings, my sorrow, my disbelief and grief. The wound is still too raw to talk about. Having said that, on behalf of myself, Dr. Rajinder Singh Brad, who conveyed his feelings to me, and Dr. Sinder Singh, and on behalf of the entire 78 family, I convey our heartfelt condolences to Dua family. Especially to Sister Mrs. Geeta Gupta and to Rahul and Siddharth Mohan. No words can fill up the void left by sudden demise of our dear friend Dr. Dua. Jadon main Dr. Dua bare sochda ta main mainu lagya vi sada veer Dua bada ik darya dil insaan si. ਸਾਡੀ ਸਾਂਝ 78 ਤੋਂ ਸ਼ੁਰੂ ਹੋਈ. ਪਿਛਲੇ 42 ਸਾਲਾਂ ਦੇ ਸਫ਼ਰ ਦੇ ਦੌਰਾਨ ਮੈਂ ਕੀਰਤੀ ਨੂੰ ਬਿਲਕੁਲ ਇੱਕ ਦਰਿਆ ਵਾਂਗੂ ਬੜੀ ਮੱਧਮ ਰਫ਼ਤਾਰ 'ਤੇ ਵਹਿੰਦੇ ਦੇਖਿਆ. ਉਹ ਬਹੁਤ ਹੀ ਕੰਟੈਂਟਡ ਰਿਹਾ ਆਪਣੀ ਜ਼ਿੰਦਗੀ. ਉਸਦੀ ਲਾਈਫ ਵਿੱਚ ਇੱਕ ਦਰਿਆ ਵਰਗਾ ਹੀ ਟਰਮਾ ਸੀਗਾ. ਹਮੇਸ਼ਾ ਛੁੱਟੀਆਂ ਛੁੱਟੀਆਂ ਵੰਡਦਾ ਰਹਿੰਦਾ ਸੀ. ਜਿੱਦਾਂ ਦਰਿਆ ਵਿੱਚ ਛੋਟੀਆਂ ਛੋਟੀਆਂ ਵੇਵਸ ਆਉਂਦੀਆਂ ਰਹਿੰਦੀਆਂ ਉਸੇ ਤਰ੍ਹਾਂ ਹੀ ਉਹ ਕਦੇ ਵੀ ਸਟੇਸ਼ਨਰੀ ਨਹੀਂ ਹੋਇਆ. ਹਮੇਸ਼ਾ ਹੀ ਉਸਦਾ ਮਨ ਜਿਹੜਾ ਹੈ ਉਹ ਬਾਹਰ ਵਾਲੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਵੰਡਣ ਵਿੱਚ ਲੱਗਾ ਰਹਿੰਦਾ ਸੀ. 1980 ਦੀ ਘਟਨਾ ਯਾਦ ਹੈ ਮੈਨੂੰ ਜਦੋਂ ਅਸੀਂ ਲਈ ਸਟ੍ਰਾਈਕ ਕੀਤੀ ਹੋਈ ਸੀ. ਰਾਤ ਨੂੰ ਸੜਕਾਂ 'ਤੇ ਸਮੋਕਰ ਲਿਖਣ ਲਈ ਲੱਗੀ ਹੋਈ ਸੀਗੀ ਅਤੇ ਮੈਂ ਅਤੇ ਕੀਰਤੀ ਦਾ ਸਾਡਾ ਦੋਨਾਂ ਦਾ ਕੰਮ ਸੀਗਾ ਵੀ ਅਸੀਂ ਜਿਹੜੇ ਪੁਰਾਣੇ ਲਿਖੇ ਹੋਏ ਸਲੋਗਨ ਹੈ ਜਾਂ ਕੋਈ ਗਲਤ ਇੰਕ ਬਾਹਰ ਚਲੀ ਗਈ ਹੈ ਉਸ ਨੂੰ ਅਸੀਂ ਠੀਕ ਕਰਨਾ. ਅਤੇ ਸਾਡੇ ਕੋਲ ਉਹ ਪੂੰਝਣ ਵਾਲਾ ਕੱਪੜਾ ਸੀ ਅਤੇ ਡਾਕਟਰ ਕੀਰਤੀ ਨੇ ਉਸ ਦੇ ਆਧਾਰ 'ਤੇ ਮੇਰਾ ਨਾਂ ਡਾਕਟਰ ਪੂੰਝੂ ਰੱਖ ਦਿੱਤਾ. ਅਤੇ ਹਜੇ ਲਾਸਟ ਈਅਰ ਤੱਕ ਰਹੀ ਉਹ ਮੈਨੂੰ ਡਾਕਟਰ ਪੂੰਝੂ ਹੀ ਕਹਿ ਕੇ ਬੁਲਾਉਂਦਾ ਹੁੰਦਾ ਸੀ. ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਉਹ ਹਮੇਸ਼ਾ ਸਾਰਿਆਂ ਨਾਲ ਸਾਂਝੀਆਂ ਕਰਦਾ ਰਹਿੰਦਾ ਸੀ. ਕੀਰਤੀ ਨੇ ਆਪਣੇ ਜੀਵਨ ਦਾ ਹਰ ਪਲ ਬੜੇ ਹੀ ਭਰਪੂਰ ਤਰੀਕੇ ਨਾਲ ਜਿਉਂਦੇ ਹੋਣ ਜਾਂ ਫਿਰ MBSC ਮੈਡੀਸਨ ਜਦੋਂ ਕਰਦਾ ਸੀ ਅਸਿਸਟੈਂਟ ਪ੍ਰੋਫੈਸਰੀ ਜਾਂ ਫਿਰ ਗੋਇੰਗ ਟੂ ਲਿਵਰਪੂਲ ਫਾਰ ਹਿਜ਼ PhD ਜਾਂ ਫਿਰ ਪਿੱਛੇ ਜੇ ਲੇਹ ਲਦਾਖ ਦਾ ਸਫ਼ਰ ਕੀਤਾ. ਹਮੇਸ਼ਾ ਹੀ ਉਹ ਹਰੇਕ ਪਲ ਨੂੰ ਪ੍ਰੈਜੈਂਟ ਵਿੱਚ ਰਹਿ ਕੇ ਜਿਉਂਦਾ ਸੀ. ਅਤੇ ਕੀਰਤੀ ਨੇ ਇੱਕ ਰਿਵਰ ਇੱਕ ਦਰਿਆ ਵਾਂਗ ਆਪਣਾ ਰਸਤਾ ਹਮੇਸ਼ਾ ਹੀ ਲਾਈਫ 'ਚ ਖੁਦ ਹੀ ਬਣਾਇਆ. ਜਿਵੇਂ ਪਾਣੀ ਹਮੇਸ਼ਾ ਨਿਵਾਣਾ ਵੱਲ ਚੱਲਦਾ ਉਸੇ ਤਰ੍ਹਾਂ ਕੀਰਤੀ ਵਿੱਚ ਜਿਹੜੀ ਹੰਬਲਨੈਸ ਸੀ ਨਾ ਉਹ ਕੁੱਟ ਕੁੱਟ ਕੇ ਭਰੀ ਹੋਈ ਸੀਗੀ. ਹਾਲੇ ਕੱਲ੍ਹ ਪਰਸੋਂ ਮੈਂ ਆਪਣੇ ਦੋਸਤ ਜਨਮੇਜਾ ਸਿੰਘ ਜੌਲ ਨਾਲ ਗੱਲ ਕਰ ਰਿਹਾ ਸੀ. ਉਹ ਦੁੱਖ ਸਾਂਝਾ ਕਰ ਰਿਹਾ ਸੀ ਮੇਰੇ ਨਾਲ. ਜਨਮੇਜਾ ਕਹਿੰਦਾ ਵੀ ਕੀਰਤੀ ਹਮੇਸ਼ਾ ਕਿਹਾ ਕਰਦਾ ਸੀ ਉਹ ਭਾਅ ਜਦੋਂ ਉਸਨੂੰ ਕੋਈ ਗੱਲ ਚੰਗੀ ਲੱਗਣੀ ਉਹਨੇ ਕਹਿਣਾ ਉਹ ਭਾਅ ਨਹੀਂ ਇਹ ਇੱਦਾਂ ਨਹੀਂ ਹੋਇਆ ਕਰਦਾ. ਇਹਦਾ ਮਤਲਬ ਹੈ ਵੀ ਕੀਰਤੀ ਜਿਹੜਾ ਉਹ ਗੱਲ ਨਾਲ ਸਹਿਮਤ ਹੈ.
ਤੇ ਜਦੋਂ ਉਹ ਕਹਿੰਦਾ ਸੀ ਉਹ ਪ੍ਰਭੂ ਜੀ ਉਹ ਪ੍ਰਭੂ ਜੀ ਤਾਂ ਸਮਝ ਲਓ ਵੀ ਕੀਰਤੀ ਦੇ ਕੁਛ ਥੋੜੇ ਜਿਹੇ ਵਿਚਾਰ ਡਿਫਰੈਂਟ ਨੇ ਉਹ ਤੁਹਾਡੇ ਨਾਲ ਸਹਿਮਤ ਨਹੀਂ ਪਰ ਉਹ ਕਦੇ ਕਹਿੰਦਾ ਕੁਛ ਨਹੀਂ ਸੀ ਉਹ ਐਂ ਨਹੀਂ ਕਹਿੰਦਾ ਸੀ ਮੈਂ ਤੁਹਾਡੇ ਨਾਲ ਸਹਿਮਤ ਨਹੀਂ ਹਾਂ ਦਿਸ ਵਾਜ ਏ ਵੈਰੀ ਸਪੈਸ਼ਲ ਕੁਆਲਿਟੀ ਆਫ ਕੀਰਤੀ ਬਾਈ ਐਵਰੀਬਾਡੀ ਜਿਹੜਾ ਇੱਕ ਟਰੱਸਟ ਸੀ ਨਾ ਉਹਦੇ ਵਿੱਚ ਉਹ ਉਹ ਖਾਸੀਅਤ ਸੀ ਉਸਦੀ ਕਿਸੇ ਨੂੰ ਵੀ ਕਦੇ ਵੀ ਉਸਨੇ ਮੰਦੇ ਸ਼ਬਦ ਨਹੀਂ ਬੋਲੇ ਹਮੇਸ਼ਾ ਉਹਦਾ ਐਟੀਚਿਊਡ ਬੜਾ ਹੀ ਪੋਜ਼ਿਟਿਵ ਰਹਿੰਦਾ ਸੀ ਹਰੇਕ ਗੱਲ ਵਿੱਚੋਂ ਪੋਜ਼ਿਟਿਵਨੈਸ ਲੱਭਣਾ ਉਹਦੀ ਖੂਬੀ ਸੀ ਉਹ ਸੱਚੀ ਮੁੱਚੀਓ ਹੀ ਬੜਾ ਹੀ ਦਰਿਆ ਦਿਲ ਆਦਮੀ ਸੀ ਉਹਦੇ ਦਿਲ ਦੇ ਦਰਵਾਜ਼ੇ ਹਮੇਸ਼ਾ ਸਾਡੇ ਲਈ ਖੁੱਲ੍ਹੇ ਰਹਿੰਦੇ ਸੀ ਹੀ ਹੈਡ ਏ ਸੱਚ ਏ ਟ੍ਰਮੈਂਡਸ ਕਪੈਸਿਟੀ ਟੂ ਅਬਜ਼ਰਵ ਐਂਡ ਇੰਟਰਪ੍ਰੈਟ ਇਨਫੋਰਮੇਸ਼ਨ ਹੀ ਵਾਜ਼ ਟਰੂਲੀ ਏ ਵਾਕਿੰਗ ਔਰ ਇੰਟਰਨੈਟ ਆਪਣਾ ਮੈਡੀਸਨ ਵਿੱਚ ਤਾਂ ਉਹ ਇੰਨਾ ਕੰਪੀਟੈਂਟ ਸੀ ਹਮੇਸ਼ਾ ਲੋਕਾਂ ਨੂੰ ਜਿਹੜੇ ਉਹਦੇ ਕਲਾਇੰਟ ਸੀ ਉਹਨਾਂ ਨੂੰ ਦੋ ਤਿੰਨ ਦਿਨ ਬਾਅਦ ਫੋਨ ਕਰਕੇ ਪੁੱਛਦਾ ਸੀ ਤੁਹਾਡੇ ਬਿੱਲੀ ਦਾ ਕੀ ਹਾਲ ਹੈ ਤੁਹਾਡੇ ਵੱਜੀ ਦਾ ਕੀ ਹਾਲ ਹੈ ਸਾਰੇ ਇਸ ਤਰ੍ਹਾਂ ਦੇ ਜਿਹੜੇ ਉਹ ਕਰਦਾ ਸੀਗਾ ਟ੍ਰੀਟ ਬੜੇ ਦਿਲ ਲਾ ਕੇ ਫੋਟੋਗ੍ਰਾਫੀ ਜੰਗਲ ਬੀਆਬਾਨ ਪੰਛੀਆਂ 'ਚ ਤਾਂ ਉਹਦਾ ਅੱਤ ਦਾ ਹੀ ਮੋਹ ਸੀਗਾ ਹਮੇਸ਼ਾ ਲਾਈਫ ਦੀ ਡਾਇਵਰਸਿਟੀ ਲੱਭਣ ਦੀ ਕੋਸ਼ਿਸ਼ ਕਰਦਾ ਸੀ ਕੀਰਤੀ ਦੀਆਂ ਹੋਰ ਵੀ ਬੜੀਆਂ ਗੱਲਾਂ ਸਾਡੇ ਕੋਲ ਹੈਗੀਆਂ ਉਹ ਸਾਡੇ ਦਿਲ ਦਾ ਸਰਮਾਇਆ ਬਣੀਆਂ ਰਹਿਣਗੀਆਂ ਹਮੇਸ਼ਾ ਹੀ ਕੀਰਤੀ ਹਮੇਸ਼ਾ ਸਾਡੇ ਦਿਲਾਂ ਵਿੱਚ ਵਸਦਾ ਰਹੇਗਾ ਅਮੀਨ ਹੁਣ ਮੈਂ ਸਾਰੇ ਆਪਣੇ 78 ਫੈਮਿਲੀ ਨੂੰ ਅਪੀਲ ਕਰ ਰਿਹਾ ਕਿ ਆਪਾਂ ਇੱਕ ਮਿੰਟ ਦਾ ਮੌਨ ਆਪਣੇ ਸਾਰੇ ਉਹ ਵਿਛੜੇ ਦੋਸਤਾਂ ਲਈ ਰੱਖੀਏ ਜਿਹੜੇ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ ਪਲੀਜ਼ ਬੀ ਕੁਆਇਟ ਐਂਡ ਰਿਮੈਂਬਰ ਅਵਰ ਡੀਅਰਲੀ ਡੀਅਰ ਫਰੈਂਡ ਕੀਰਤੀ ਇਨ ਯੋਰ ਹਾਰਟ ਆਈ ਵਿਲ ਲੈਟ ਯੂ ਨੋ ਵੈਨ ਪਲੀਜ਼ ਬੀ ਕੁਆਇਟ Thank you very much, Dr. Jagdish ji, please next program. So, mere khayal Dr. Sukhcharan. Thank you, Dr. Jaswant. The Sukhcharanjit ji, are you online? So, let's go with Sukhcharanjit Singh. So, sab to pehla ta, main jadi aaj gal karunga, bilkul online karunga, aur koi recorder number ek. ਸੋ ਸਮਾਂ ਬੜਾ ਥੋੜ੍ਹਾ ਮਿਲਿਆ ਅੱਜ ਆਪਾਂ ਸਾਰੇ ਕੀਰਤੀ ਦੀਆਂ ਗੱਲਾਂ ਕਰਨ ਵਾਸਤੇ ਇਕੱਠੇ ਹੋਏ ਹਾਂ ਸੋ ਮੈਂ ਆਪਣੇ ਤੋਂ ਇਲਾਵਾ ਮੇਰੇ ਬਹੁਤ ਹੀ ਦੋਸਤ ਆਪਣੇ ਸਾਰਿਆਂ ਦੇ ਦੋਸਤ ਡਾਕਟਰ ਬਲਰਾਜ ਦਾ ਸੁਨੇਹਾ ਲੈ ਕੇ ਵੀ ਤੁਹਾਡੇ ਰੂਬਰੂ ਹੋ ਰਿਹਾ ਉਹਨਾਂ ਨੇ ਵੀ ਮੈਨੂੰ ਰਿਕੁਐਸਟ ਕੀਤੀ ਸੀ ਕਿ ਮੇਰੇ ਵੱਲੋਂ ਚਾਰ ਸ਼ਬਦ ਜਿਹੜੇ ਤੁਸੀਂ ਕਹਿੰਦੇ ਨੇ ਤੁਸੀਂ ਕਹਿ ਦਿਓ ਸੋ ਅੱਜ ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਸ਼ਾਮ ਹੈ ਇਹ ਯਾਰਾਂ ਦੇ ਨਾਮ ਹੈ ਜਿਹਨਾਂ ਨੇ ਔਰਗਨਾਈਜ਼ ਕੀਤੀ ਹੈ ਉਹਨਾਂ ਦਾ ਕਰਨਾ ਚਾਹੂੰਗਾ ਵੀ ਅੱਜ ਜ਼ਿੰਦਗੀ ਵਿੱਚ ਪਹਿਲੀ ਵਾਰੀ ਇਹ ਤੁਹਾਡੇ ਸਾਰਿਆਂ ਨੂੰ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ ਹੈ ਪਰ ਮਕਸਦ ਜ਼ਰੂਰ ਗਮਗੀਨ ਹੈ ਨਾ ਤੁਹਾਡੇ ਪਾਸੇ ਨਾ ਮੇਰੇ ਪਾਸੇ ਸੋ ਮੈਂ ਕੋਸ਼ਿਸ਼ ਕਰੂੰਗਾ ਵੀ ਕੋਈ ਗੱਲ ਰਿਪੀਟ ਨਾ ਹੋਵੇ ਮੈਥੋਂ ਪਹਿਲਾਂ ਬਾਰੇ ਜਿਹੜੀ ਗੱਲ ਜਿਹੜੇ ਅਹਿਸਾਸ ਕਰਕੇ ਗਏ ਮੈਂ ਉਹ ਸ਼ਬਦ ਰਿਪੀਟ ਨਾ ਕਰਾਂ ਸੋ ਗੱਲ ਕੀਰਤੀ ਦੀ ਕਰੀਏ ਬੜੇ ਹੀ ਸੂਖਮ ਸ਼ੌਕ ਦਾ ਮਾਲਕ ਸੀ ਕੀਰਤੀ ਸ਼ੁਰੂ ਤੋਂ ਹੀ ਹਰ ਵਕਤ ਖੁਸ਼ ਰਹਿਣਾ ਹਰ ਵਕਤ ਹੱਸਦੇ ਰਹਿਣਾ ਅਤੇ ਜ਼ਿੰਦਗੀ ਦੇਖੋ ਜ਼ਿੰਦਗੀ ਨੂੰ ਬਸਰ ਕਰਨ ਦੇ ਦੋ ਤਰੀਕੇ ਨੇ
जे सही मायने देखिए जिंदगी जीना सानू कीर्ति सिखाई गया फेसबुक के उत्ते फोटो पाई जाना और जो मेरा सवाल है उन्होंने तो फोटो देख के उसे ते अपना कमेंट दिते बगैर नहीं लगता कीर्ति दी एक हाथी वाली फोटो पाई हुई अज भी मैं कीर्ति तो बहुत हस देखते खड़ा हाथी भी हस रहा है कद होली दियाँ फोटो फेसबुक पर पी है सो मैनू ये एहसास होंगे अज मैं यकीन हों कीर्ति साढ़े को मिल गया जिनी क याद ओरी अज भी आ रही है और जिनी क बारी 24 घंटे जो पहला याद करते अज भी कर रहे हैं ये जो यूनिवर्सिटी का नाम हों मैं गेट के उत्ते ही जो सिक्योरिटी वाले कई बार गड्डी रोक देंगे मैं कीर्ति का नाम लै लगा मैं सत वटा सत कीर्ति जाओ जी सत वटा सत कीर्ति जाओ जी कीर्ति मेरे आने का पता भी नहीं होता और यूनिवर्सिटी के जो भी मेरी एंट्री होंगी वो कीर्ति के नाम देते मैं महसूस हो रहा है कि जो कुछ मैं हम बोल रहा कीर्ति मेरे साथ मेरे नाल खड़ के मेरिया गल सुन गए तो यह बड़ा यकीन जहाँ नहीं हों कीर्ति साढ़े को विछड़ गया क्योंकि जिस तरह डॉक्टर पांडे ने जितों गल खत्म की हजे बहुत कुछ करना है जिंदगी जीना है सो वो सारा कुछ सानू कीर्ति और हुण ठीक है कदे कदे मैं भी फर्क की पै गया भी सुखचरण तेनू की फर्क पिया कीर्ति का सरमाया साढ़े को इन्ना है वोदिया यादा इन ने जिनी क हूँ साड़ी जिंदगी बाकी की रह गई है वो जरूर असं पुरानिया यादा के आसरे कढ़ा यादा बहुत ने बहुत ही बीत गई मित्रा प्यारियां दे नाल बाकी कट लाँगे यादा के साथ समा बड़ा थोड़ा है बाकी मेरे वीर ने भी बोलना है सो इन एक हाव भाव के नाल मैं अपनी गल खत्म कर दा सो थैंक यू वेरी मच कीर्ति वास्ते दो शब्द है कीर्ति कीर्ति आवाज दे यार बोलदा क्यों नहीं खौरे की होया लगदा तू किते लंबा निकल गया किते हिमाचल दियां वादियां च घूम रहा होवेगा ते किसे चरवाहे नाल गुफ्तगू विच रुझिया होवेगा जां फिर लेह लद्दाख लंघ के कारगल दे शेरां नूं मिलन गया होवेगा किते केरल च हाथियां नूं तां नहीं मिलन तुर पिया मुड़ा यार हुण तां बहुत देर कर दित्ती मेरे कन्नी हुणे जे आवाज आई है सॉरी भाजी देर हो गई चलो स्टूडेंट हों बह के चाह पीने मैं तो इतों पुछना सी कीर्ति आ जिहड़ा गल च बन्निया लाल जिहा रुमाल कित्थों लिया सी बड़ा फवदा तेरे ते नहीं नहीं शायद भुलेखा लग रहा मैनूं तू तो उस कतार च खड़ गया जाके जिथे बलजिंदर अजैब चढ़ा ते राम प्रकाश जिथे हरपाल मलकी ब्रिज ते सुखदेव बड़ी देर हो गई मुड़े ही नहीं चल कोई नहीं यार ये भी है अपना खुदा है चल कोई नहीं यार जिथे भी हैं सुखी बसें तेरे यार तेरा इंतजार कर लेंगे तेरे यार तेरा इंतजार कर लेंगे जगतार जगतार ए पढ़ला जी सुन सकदे मैनूं हां जी जगतार जी हाँ जी जी सुन सकते जी करो शुरू इस दुख की घड़ी विच सारे मेरे मित्र इकट्ठे सारे मेरे वालों प्यार भरी सत श्री अकाल बड़े दुख का टाइम है बहुत ज्यादा दुख है जो जगदीश ने मेनू दसिया मैं ओदा मैसेज पढ़िया पहले म्यूट सारा पहले कोई याद
ਉਹਦੀਆਂ ਯਾਦਾਂ ਜਿਹੜੀਆਂ ਨਾ ਉਹ ਸਦਾ ਸਾਨੂੰ ਯਾਦ ਰਹਿਣਗੀਆਂ। ਮੈਂ ਤੇ ਬਲਜੀਤ ਤੇ ਅਮਰਦੀਪ ਅਸੀਂ ਤਿੰਨ ਹੋਸਟਲ ਸੀਗੇ, ਪਰ ਸਾਡਾ ਕੀਰਤੀ ਨਾਲ ਬਹੁਤ ਜ਼ਿਆਦਾ ਉਹ ਡੇ ਸਕਾਲਰ ਸੀਗਾ, ਪਰ ਅਸੀਂ ਅਕਸਰ ਹਰ ਐਤਵਾਰ ਉਹਦੇ ਘਰ ਜਾ ਕੇ ਬ੍ਰੇਕਫਾਸਟ ਕਰਿਆ ਕਰਦੇ ਸੀ। ਬੜੀ ਯਾਦ ਆ ਰਹੀ ਹੈ, ਪਤਾ ਨਹੀਂ ਕਿੱਥੇ ਮੇਰਾ ਜਿੰਦਾ ਦਿਲ ਯਾਰ ਛੱਡ ਕੇ ਤੁਰ ਗਿਆ। ਮੈਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਿੱਛੇ ਸਾਰੇ ਪਰਿਵਾਰ ਨੂੰ, ਦੋਸਤਾਂ ਮਿੱਤਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸਤਿ ਸ੍ਰੀ ਅਕਾਲ। ਹਾਂਜੀ ਮੇਰੀ ਆਵਾਜ਼ ਆ ਰਹੀ ਹੈ? ਹਾਂਜੀ ਆ ਰਹੀ ਹੈ ਜੀ, ਆ ਰਹੀ ਹੈ ਜੀ, ਆ ਰਹੀ ਹੈ। ਅੱਛਾ ਜੀ, ਹਾਂਜੀ, ਬਹੁਤ ਕੁਛ ਮੇਰੇ ਦੋਸਤ ਮਹਿਰੂਮ ਕੀਰਤੀ ਬਾਰੇ ਕਿਹਾ ਜਾ ਚੁੱਕਾ ਹੈ, ਅੱਗੇ ਵੀ ਕਹਿਣਾ ਹੈ। ਮੈਂ ਜ਼ਿਆਦਾ ਸਮੇਂ ਨਹੀਂ ਲਊਂਗਾ। ਭਾਰਦਵਾਜ ਨੇ ਵੀ ਮੈਨੂੰ ਕਿਹਾ ਵੀ ਮੇਰੇ ਵੱਲੋਂ ਵੀ ਚਾਰ ਲਾਈਨਾਂ ਬੋਲ ਦੇਈ। ਮੇਰੇ ਦਿਲ ਚ ਸਿਰਫ ਇੱਕੋ ਗੱਲ ਆਉਂਦੀ ਹੈ, ਲੋਕਾਂ ਵਾਸਤੇ ਸਿਰਫ ਕੀਰਤੀ ਹੀ ਹੈ, ਮੇਰੇ ਵਾਸਤੇ ਤਾਂ ਮੇਰਾ ਯੂਨੀਵਰਸਿਟੀ ਦਾ ਟਿਕਾਣਾ ਚੱਲ ਗਿਆ। ਜਦੋਂ ਮਨ ਕਰਨਾ ਮੂੰਹ ਚੱਕ ਕੇ ਉੱਥੇ ਚੱਲ ਜਾਣਾ ਵੀ ਆ ਜਾ ਬਈ। ਜਿਹੜਾ ਯਾਰ ਬਿੱਲੀ ਆਇਆ ਉਹਦਾ ਫੋਨ ਆ ਜਾਣਾ ਵੀ ਆ ਜਾ ਵੀ ਆ ਗਿਆ ਉਹ। ਪਰ ਇੱਕ ਚੀਜ਼ ਦੀ ਮੈਨੂੰ ਤਸੱਲੀ ਹੈ ਕਿ ਲੋਕੀ ਮਰ ਮਰ ਕੇ 60-70-80 ਸਾਲ ਕਿਲ ਕਿਲ ਕੇ ਜੀਂਦੇ ਨੇ, ਉਹਨੇ ਸਾਲ ਨਹੀਂ, ਮਹੀਨੇ ਨਹੀਂ, ਦਿਨ ਨਹੀਂ, ਮਿੰਟ ਨਹੀਂ, ਪਲ ਨਹੀਂ, ਛਣ ਨਹੀਂ, ਹਰ ਛਣ ਇੱਕ ਪੂਰੀ ਉਮਰ ਬਿਤਾਈ ਹੈ ਉਹਨੇ, ਜੋ ਕਿ ਬਹੁਤ ਹੀ ਵਿਰਲੇ ਇਨਸਾਨ ਨੇ ਬਤੀਤ ਕੀਤਾ ਹੁੰਦਾ। ਆਮ ਇਨਸਾਨ ਆਪਣੀ ਮਜਬੂਰੀਆਂ ਚ, ਆਪਣੀ ਰੁਝੇਵਿਆਂ ਚ ਤਿਲ ਤਿਲ ਮਰਦਾ ਹੈ, ਔਰ ਉਹ ਛਣ ਛਣ ਜੀਆ ਹੈ। ਰੱਬ ਉਹ ਜਿੱਥੇ ਵੀ ਗਿਆ ਹੈ ਉੱਥੇ ਵੀ ਉਹਨੂੰ ਲੰਬੀ ਆਯੂ ਪ੍ਰਦਾਨ ਕਰੇ। ਧੰਨਵਾਦ। ਰਵੀ ਲਾਲ ਜੀ, ਰਵੀ ਲਾਲ ਡਾਕਟਰ ਕੀਰਤੀ ਦੁਆ ਆਪਣਾ ਜਮਾਤੀ ਵੀ ਸੀ, ਚੰਗਾ ਦੋਸਤ ਵੀ ਸੀ, ਇੱਕ ਵਧੀਆ ਵੈਟਰਨਰੀ ਸਾਇੰਸ ਦਾ ਸਾਇੰਟਿਸਟ ਵੀ ਸੀ, ਚੰਗਾ ਅਧਿਆਪਕ ਵੀ ਸੀ। ਉਹ ਕੀਰਤੀ ਦੀ ਮਾਂ ਨੇ, ਕੀਰਤੀ ਦੁੱਧ ਪੀ ਕੇ ਜੰਮਿਆ ਸੀ। ਮੈਂ ਕੀਰਤੀ ਵਾਸਤੇ ਦੋ ਹੀ ਲਫ਼ਜ਼ ਕਹੂੰਗਾ। ਮੇਰੀ ਆਵਾਜ਼ ਆ ਰਹੀ ਹੈ? ਹਾਂਜੀ ਆਵਾਜ਼ ਆ ਰਹੀ ਹੈ, ਆ ਰਹੀ ਹੈ। ਦੂਰ ਤੱਕ ਤੇਰੀ ਪੈੜ ਨੂੰ, ਦੂਰ ਤੱਕ ਤੇਰੀ ਪੈੜ ਨੂੰ ਮੇਰੀ ਨਜ਼ਰ ਚੁੰਮਦੀ ਰਹੀ, ਦੂਰ ਤੱਕ ਤੇਰੀ ਪੈੜ ਨੂੰ ਮੇਰੀ ਨਜ਼ਰ ਚੁੰਮਦੀ ਰਹੀ। ਕੀਰਤੀ ਅਲਵਿਦਾ, ਅਲਵਿਦਾ, ਅਲਵਿਦਾ। ਉਹਦੇ ਲੌਸ ਨੂੰ ਅਸੀਂ ਨਹੀਂ, ਸਾਡਾ ਸਾਰਾ ਪੰਜਾਬ, ਸਾਰੀ ਇਹ ਵੈਟਰਨਰੀ ਡਿਪਾਰਟਮੈਂਟ ਅਸੀਂ ਉਹਨੂੰ ਪੂਰਾ ਨਹੀਂ ਕਰ ਸਕਦੇ। ਇੰਨਾ ਕਹਿੰਦਾ ਹੋਇਆ ਮੈਂ ਇਹ ਅਖੀਰ 'ਚ ਕਹਾਂਗਾ, ਪਰਮਾਤਮਾ ਉਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸ਼ਰਨ ਦੇ, ਅਤੇ ਬਾਕੀ ਉਹਦੇ ਪਰਿਵਾਰ ਨੂੰ ਅਤੇ ਸਾਡੇ ਸਾਰੇ ਯਾਰ ਮਿੱਤਰਾਂ ਅਤੇ ਉਹਦੇ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਖਸ਼ ਦੇਵੇ। ਹੈਲੋ ਰਣਜੀਤ ਸਿੰਘ। ਹਾਂਜੀ ਰਣਜੀਤ ਜੀ। ਹਾਂਜੀ ਰਣਜੀਤ ਜੀ, ਆਓ ਤੁਸੀਂ ਦੋਸਤੋ। ਰਣਵੀਰ ਗਿੱਲ ਤੇ ਅਮਰਦੀਪ ਤਿਆਰ ਰਹਿਣ ਜੀ। 1978 ਚ ਆਪਾਂ 80 ਜਾਣੇ ਚੱਲੇ ਸੀ ਇਕੱਠੇ, 42 ਸਾਲਾਂ ਵਿੱਚ 9 ਜਾਣੇ ਆਪਣਾ ਸਾਥ ਛੱਡ ਗਏ। ਪਿਛਲੇ ਕੁਝ ਸਮੇਂ ਦੌਰਾਨ 3 ਸਾਲਾਂ ਵਿੱਚ ਹੀ 5 ਬੜੇ ਸਾਡੇ ਮੇਨ ਜਿਹੜੇ ਦੋਸਤ ਸੀਗੇ ਉਹ ਸਾਨੂੰ ਵਿਛੋੜਾ ਦੇ ਗਿਆ। ਸਾਡੀ ਯੂਨੀਵਰਸਿਟੀ ਵਿੱਚ 2 ਸਾਡੇ ਹੀਰੇ, ਇੱਕ ਡਾਕਟਰ ਕੀਰਤੀ ਦੁਆ ਔਰ ਦੂਜੇ ਡਾਕਟਰ ਹਰਪਾਲ ਸਿੰਘ, ਦੋਨੋਂ ਹੀ ਬੜੀਆਂ ਵਿਲੱਖਣ ਸ਼ਖਸੀਅਤਾਂ ਸੀਗੀਆਂ। ਦੋਨਾਂ ਨੇ ਆਪਣੀ ਜ਼ਿੰਦਗੀ ਔਰ ਆਪਣੇ ਕੈਰੀਅਰ ਦੇ ਦੌਰਾਨ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਔਰ ਬਹੁਤ ਉਚਾਈਆਂ ਨੂੰ ਛੂਹਿਆ।
ਉਹਨਾਂ ਦੀਆਂ ਪ੍ਰਾਪਤੀਆਂ ਤੇ ਸਾਡੇ ਸਾਰੇ 78 ਗਰੁੱਪ ਨੂੰ ਬਹੁਤ ਜ਼ਿਆਦਾ ਮਾਣ ਆ। ਡਾਕਟਰ ਹਰਪਾਲ ਜਿੱਥੇ ਇੱਕ ਬਹੁਤ ਹੀ ਗੰਭੀਰ ਕਿਸਮ ਦਾ ਇਨਸਾਨ ਸੀਗਾ, ਸ਼ਾਂਤ ਸੁਭਾਅ ਦਾ, ਚੁੱਪ ਰਹਿਣ ਵਾਲਾ, ਔਰ ਮੈਂ ਸ਼ਾਇਦ ਉਹਨੂੰ ਹੱਸਦਿਆਂ ਬਹੁਤ ਘੱਟ ਕਿਤੇ ਦੇਖਿਆ ਹੋਵੇਗਾ, ਪਰ ਉਹ ਬਹੁਤ ਨੇਕ ਦਿਲ ਇਨਸਾਨ ਸੀਗਾ, ਬਹੁਤ ਵਧੀਆ, ਔਰ ਲਗਭਗ ਮੈਂ ਕਹਾਂਗਾ ਕਿ ਇੱਕ ਖਰਾ ਸੋਨਾ ਹੀ ਸੀ ਉਹ ਤਾਂ। ਔਰ ਦੂਜੇ ਪਾਸੇ ਬਿਲਕੁਲ ਕੰਟਰਾਸਟਿੰਗ ਪਰਸਨੈਲਿਟੀ ਡਾਕਟਰ ਕੀਰਤੀ ਦੁਆ, ਬਹੁਤ ਹੀ ਖੁਸ਼ ਦਿਲ, ਬਹੁਤ ਹੀ ਹੱਸਮੁੱਖ, ਬਹੁਤ ਹੀ ਪਿਆਰਾ, ਔਰ ਬੜਾ ਜਿੰਦਾ ਦਿਲ ਇਨਸਾਨ, ਬਹੁਤ ਐਕਟਿਵ, ਫਿਜੀਕਲੀ ਐਕਟਿਵ, ਸੋਸ਼ਲ ਮੀਡੀਆ ਤੇ ਐਕਟਿਵ, ਹਰ ਪੱਖੋਂ ਅੱਗੇ। ਉਹ ਤਾਂ ਇੱਕ ਕਮਾਂਡਰ ਸੀਗਾ ਜਿਹਨੂੰ ਹਰ ਤਰੀਕੇ ਦਾ ਕੰਮ ਕਰਨਾ ਵੀ ਆਉਂਦਾ ਸੀ ਔਰ ਕਰਵਾਉਣਾ ਵੀ ਆਉਂਦਾ ਸੀਗਾ। ਬਹੁਤ ਕਾਬਲ ਔਰ ਬਹੁਤ ਵਧੀਆ ਇਨਸਾਨ ਸੀ ਕੀਰਤੀ। ਕੀਰਤੀ ਨੇ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਸੋਹਣੇ ਵਧੀਆ ਕੰਮ ਕੀਤੇ, ਲੇਕਿਨ ਬਹੁਤ ਜਲਦੀ ਦੁੱਖ ਇਸ ਗੱਲ ਦਾ ਸਾਨੂੰ ਕਿ ਸਾਡੇ ਜਿਹੜੇ 9 ਦਿਨੋਂ ਸਾਥੀ ਆ, ਇਹਨਾਂ ਚੋਂ ਇੱਕ ਵੀ ਸਾਥੀ ਸਾਡਾ 60 ਸਾਲ ਦੀ ਉਮਰ ਪੂਰੀ ਨਹੀਂ ਕੀਤੀ। 60 ਸਾਲ ਦੀ ਉਮਰ ਤੋਂ ਪਹਿਲੋਂ ਇਹ ਸਾਥੀ ਸਾਨੂੰ ਸਾਰੇ ਦੇ ਸਾਰੇ ਸਾਡਾ ਸਾਥ ਛੱਡ ਕੇ ਤੁਰਦੇ ਪੈਣੇ। ਬਹੁਤ ਹੀ ਇੱਕ ਮਤਲਬ ਮੈਂ ਆਮ ਤੌਰ ਤੇ ਆਪਣੇ ਭੈਣਾਂ ਭਰਾਵਾਂ ਰਿਸ਼ਤੇਦਾਰਾਂ ਚ ਗੱਲ ਕਰਦਾ ਹੁੰਦਾ ਕਿ ਪਰਮਾਤਮਾ ਘੱਟੋ ਘੱਟ ਹਰ ਇੱਕ ਨੂੰ 70 ਸਾਲ ਦੀ ਉਮਰ ਤੱਕ ਘੱਟੋ ਘੱਟ ਦੇਵੇ, ਤਾਂ ਕਿ ਜਿਹੜੀਆਂ ਆਪਣੇ ਬੇਸਿਕ ਡਿਊਟੀਜ਼ ਹੈਗੀਆਂ ਕਿ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਆ, ਉਸ ਤੋਂ ਬਾਅਦ ਉਹਨਾਂ ਦੇ ਵਿਆਹ ਸ਼ਾਦੀਆਂ, ਇਨਸਾਨ ਨੂੰ ਇੰਨਾ ਕੁ ਟਾਈਮ ਮਿਲੇ ਕੋ ਉਹ ਆਪਣੇ ਜਿਹੜੀਆਂ ਆਪਣੇ ਫਰਜ਼ ਆ ਉਹ ਪੂਰੇ ਕਰ ਸਕੇ। ਦੁੱਖ ਇਸ ਗੱਲ ਦਾ ਕਿ ਕੀਰਤੀ ਔਰ ਹਰਪਾਲ ਜਦੋਂ ਗਏ ਆ, ਹਰਪਾਲ ਦੀ ਵੀ ਬੇਟੀ ਜਿਹੜੀ ਆ ਅਨਮੈਰਿਡ ਸੀ ਔਰ ਕੀਰਤੀ ਦੇ ਵੀ ਦੋਨੋਂ ਬੇਟੇ ਅਜੇ ਅਨਮੈਰਿਡ ਹੈਗੇ ਆ। ਤੋ ਦੋਸਤੋ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸਾਡੇ ਭਤੀਜੇ ਔਰ ਭਤੀਜਿਆਂ ਦੇ ਉੱਪਰ ਵੀ ਪੈ ਗਈ ਆ ਕਿ ਉਹ ਜਿੱਥੇ ਉਹਨਾਂ ਨੇ ਸਾਡੀਆਂ ਭਰਜਾਈਆਂ ਦਾ ਬਹੁਤ ਚੰਗੀ ਤਰ੍ਹਾਂ ਖਿਆਲ ਰੱਖਣਾ, ਉੱਥੇ ਉਹਨਾਂ ਦੀ ਵੀ ਸਾਡੇ ਭਰਜਾਈਆਂ ਦਾ ਖਿਆਲ ਰੱਖਣ ਦੇ ਨਾਲ ਨਾਲ ਸਾਡੇ ਭਤੀਜੇ ਔਰ ਭਤੀਜਿਆਂ ਦੀ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ ਕਿ ਉਹ ਆਪਣੇ ਪਿਤਾ ਦੁਆਰਾ ਜਿਹੜੇ ਉਹਨਾਂ ਦੇ ਅਧੂਰੇ ਕੰਮ ਛੱਡ ਕੇ ਚਲੇ ਗਏ ਆ, ਉਹਨਾਂ ਨੂੰ ਉਹ ਤਕੜੇ ਹੋ ਕੇ ਹਿੰਮਤ ਨਾਲ ਪੂਰੇ ਕਰਨ, ਤਾਂ ਕਿ ਜਿਵੇਂ ਇਹਨਾਂ ਦੋਨਾਂ ਸਾਥੀਆਂ ਨੇ ਆਪਣਾ ਨਾਂ ਕਮਾਇਆ ਆ, ਜਿੱਥੇ ਕਿ ਸਾਡੇ ਸਾਰੇ 78 ਗਰੁੱਪ ਨੂੰ ਮਾਣ ਆ, ਅੱਗੇ ਵੀ ਉਹਨਾਂ ਦੇ ਪਰਿਵਾਰ ਦਾ ਨਾਂ ਇੱਦਾਂ ਹੀ ਚੰਗੇ ਤਰੀਕੇ ਨਾਲ ਬਹੁਤ ਵੱਡੇ ਲੈਵਲ ਤੇ ਉਚਾਈਆਂ ਛੂੰਹਦਾ ਰਹੇ। ਬਾਕੀ ਦੋਸਤੋ, ਜਿੱਥੋਂ ਤੱਕ ਗੱਲ ਹੈਗੀ ਆ ਤੁਰ ਜਾਣ ਦੀ, ਵਿਛੜਨ ਦੀ, ਇਹ ਤਾਂ 5 ਸਾਲਾਂ ਚ ਮੈਂ ਦੱਸਿਆ, 3 ਸਾਲਾਂ ਦੱਸਿਆ ਕਿ 5 ਜਾਣੇ ਛੱਡ ਗਏ। ਹੁਣ ਥੋੜਾ ਬਹੁਤਾ ਤਾਂ ਆਪਾਂ ਨੂੰ ਆਪਣਾ ਖਿਆਲ ਰੱਖਣਾ ਪਊਗਾ, ਹਰ ਇੱਕ ਨੂੰ ਖਿਆਲ ਰੱਖਣਾ ਪਊਗਾ। ਆਪਾਂ ਕੋਸ਼ਿਸ਼ ਕਰੀਏ ਕਿ ਉਹ ਐਸਾ ਕੋਈ ਵੀ ਆਪਾਂ ਕੰਮ ਨਾ ਕਰੀਏ ਜਿਹਦੇ ਨਾਲ ਆਪਾਂ ਆਪਣੀ ਹੈਲਥ ਨੂੰ ਜਿਹੜਾ ਡੈਮੇਜ ਜਾਂ ਕਿਸੇ ਤਰ੍ਹਾਂ ਦਾ ਨੁਕਸਾਨ ਹੁੰਦਾ। ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਹਰ ਉਹ ਸਟੈਪ ਜੋ ਸਾਨੂੰ ਐਡਵਾਈਸ ਕੀਤੇ ਜਾਂਦੇ ਆ ਕਿਸੇ ਅੱਛੇ ਬੰਦੇ ਵੱਲੋਂ, ਉਹਨਾਂ ਨੂੰ ਫਾਲੋ ਕਰੀਏ, ਤਾਂ ਕਿ ਆਪਾਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਅਗਲੇ  10-15 ਸਾਲ ਤਾਂ ਹੋਰ ਘੱਟੋ ਘੱਟ ਇੱਕ ਅੱਛੀ ਜ਼ਿੰਦਗੀ ਜਿਹੜੀ ਆ ਆਪਾਂ ਜੂ ਸਕੀਏ। ਬਾਕੀ ਮੈਂ ਜਿੰਨੇ ਵੀ ਸਾਡੇ ਵਿਛੜੇ ਸਾਥੀ ਆ, ਜਿਹਨਾਂ ਦੇ ਨਾਂ ਪਹਿਲਾਂ ਵੀ ਡਾਕਟਰ ਪਲਟਾ ਲੈ ਚੁੱਕੇ ਆ, ਡਾਕਟਰ ਦਿਲਬਾਗ ਵੀ ਲੈ ਚੁੱਕੇ ਆ, ਉਹ ਸਾਰੇ ਸਾਥੀਆਂ ਨੂੰ ਮੈਂ ਸ਼ਰਧਾ ਦੇ ਫੁੱਲ ਭੇਂਟ ਕਰਦਾ। ਔਰ ਉਹਨਾਂ ਦੀ ਜਿਹੜੀ ਮੇਰੇ ਸੱਚੇ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਆ ਕਿ ਪਰਮਾਤਮਾ ਸਾਡੀਆਂ ਇਹਨਾਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਬਹੁਤ ਹੀ ਮਤਲਬ ਆਪਣੇ ਨਿਵਾਸ ਬਖਸ਼ੇ। ਔਰ ਮੇਰੀ ਇਹ ਵੀ ਬੇਨਤੀ ਆ ਕਿ ਸਾਡੇ ਜਿਹੜੇ ਜਿੰਨੇ ਵੀ ਪਰਿਵਾਰ ਆ ਇਹਨਾਂ ਦੇ, ਉਹ ਸਾਰੇ ਵੀ ਤਕੜੇ ਹੋ ਕੇ ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ, ਉਹ ਤਕੜੇ ਹੋ ਕੇ ਇਹ ਜਿਹੜਾ ਦੁੱਖ ਆ, ਇਹ ਦੁੱਖ ਦੀ ਕੜੀ ਆ, ਇਹਦੇ ਵਿੱਚੋਂ ਆਪਣੇ ਆਪ ਨੂੰ ਸੰਭਾਲਣ ਔਰ ਆਪਣੇ ਬਾਲ ਬੱਚਿਆਂ ਨੂੰ ਸਾਰਿਆਂ ਨੂੰ ਅੱਗੇ ਲੈ ਕੇ ਵਧਣ, ਤਾਂ ਕਿ ਇਹ ਦੇਖੋ ਜ਼ਿੰਦਗੀ ਤਾਂ ਚੱਲਦੀ ਰਹਿਣੀ ਆ, ਜ਼ਿੰਦਗੀ ਨੇ ਰੁਕਣਾ ਨਹੀਂ ਹੈਗਾ, ਜਾਣ ਵਾਲੇ ਚਲੇ ਗਏ ਆ ਲੇਕਿਨ ਜ਼ਿੰਦਗੀ ਨਹੀਂ ਰੁਕਣੀ। ਆਪਾਂ ਆਪਣਾ ਪਰਿਵਾਰ ਸਾਂਭਣਾ ਆ, ਉਹਨਾਂ ਨੂੰ ਅੱਗੇ ਲੈ ਕੇ ਜਾਣਾ, ਉਹਨਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਆਪਣੀਆਂ ਪੂਰੀਆਂ, ਖਾਸ ਕਰਕੇ ਮੈਂ ਆਪਣੀਆਂ ਭਾਬੀਆਂ ਨੂੰ ਕਹਿੰਦਾ, ਉਹ ਆਪਣੀਆਂ ਤਕੜੇ ਹੋ ਕੇ ਆਪਣੀਆਂ ਜਿਹੜੀਆਂ ਉਹਨਾਂ ਦੇ ਜਿਹੜੇ ਹਸਬੈਂਡ ਜਾਂ ਉਹਨਾਂ ਜੋ ਵੀ ਕੰਮ ਛੱਡ ਗਏ ਆ ਜ਼ਿੰਮੇਵਾਰੀਆਂ, ਉਹਨਾਂ ਨੂੰ ਪੂਰੀਆਂ ਕਰਨ। ਔਰ ਮੈਂ ਸਾਰੇ L78 ਗਰੁੱਪ ਵੱਲੋਂ ਔਰ ਪੂਰੇ ਸੰਧੂ ਪਰਿਵਾਰ ਵੱਲੋਂ ਵੀ ਇਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਦਾ। ਔਰ ਪਰਮਾਤਮਾ ਅੱਗੇ ਦੁਬਾਰਾ ਫਿਰ ਮੇਰੀ ਬੇਨਤੀ ਆ ਕਿ ਸਾਡੇ ਭਰਾਵਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ। ਥੈਂਕ ਯੂ ਲਾਰਡ ਜਸਵੰਤ, ਆਈ ਐਮ ਡਨ। ਅਮਰਦੀਪ ਨੂੰ ਦਿਓ ਜੀ ਟਾਈਮ। ਅਮਰਦੀਪ ਨੂੰ ਦਿਓ ਜੀ। ਅਮਰਦੀਪ ਜੀ, ਹਾਂਜੀ, ਮੇਰੀ ਆਵਾਜ਼ ਆ ਰਹੀ ਹੈ? ਆ ਰਹੀ ਹੈ ਜੀ। ਅੱਛਾ, ਚਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਕੀਰਤੀ ਕੌਣ ਸੀ, ਕੀਰਤੀ ਕੀ ਸੀ, ਕੀਰਤੀ ਦੀਆਂ ਪ੍ਰੋਫੈਸ਼ਨਲ ਅਚੀਵਮੈਂਟਸ,
ਕੀਰਤੀ ਦੇ ਸ਼ੌਕ, ਕੀਰਤੀ ਦੀ ਨੇਚਰ ਆਪਾਂ ਸਾਰੇ ਜਾਣਦੇ ਹਾਂ, ਤੇ ਇਹ ਗੱਲਾਂ ਬਹੁਤ ਵਾਰ ਰਿਪੀਟ ਵੀ ਹੋ ਚੁੱਕੀਆਂ ਨੇ। ਮੈਂ ਬਲਜੀਤ ਤੇ ਜਗਤਾਰ ਅਸੀਂ ਰੂਮਮੇਟ ਸੀ, ਪਰ ਐਕਚੁਅਲੀ ਕੀਰਤੀ ਸਾਡਾ ਚੌਥਾ ਰੂਮਮੇਟ ਸੀ। ਬਲਜੀਤ ਦਾ ਵੀ ਹੁਣੇ ਮੈਸੇਜ ਆਇਆ ਕਿ ਇਹ ਮੈਸੇਜ ਉਸ ਵੱਲੋਂ ਵੀ ਦਿੱਤਾ ਜਾਵੇ। ਕੀਰਤੀ ਦਾ ਸਭ ਤੋਂ ਵੱਡਾ ਗੁਣ ਉਹ ਇਹ ਸੀ ਕਿ ਉਸਨੂੰ ਜੋ ਵੀ ਬੰਦਾ ਮਿਲ ਪੈਂਦਾ ਸੀ ਉਹ ਇਹ ਸਮਝਦਾ ਸੀ ਕਿ ਮੈਂ ਹੀ ਕੀਰਤੀ ਦੇ ਸਭ ਤੋਂ ਜ਼ਿਆਦਾ ਨੇੜੇ ਹਾਂ। ਪਰਸਨਲ ਲੈਵਲ ਤੇ ਮੇਰੇ ਲਈ ਲੁਧਿਆਣਾ ਤੇ ਯੂਨੀਵਰਸਿਟੀ ਕੀਰਤੀ ਦੇ ਨਾਲ ਹੀ ਸੀ। ਤੁਹਾਡੀ ਸਾਰਿਆਂ ਦੀ ਸਿਹਤਯਾਬੀ ਦੀ ਕਾਮਨਾ ਕਰਦਾ ਹੋਇਆ ਉਮੀਦ ਕਰਦਾ ਕਿ ਜਲਦੀ ਖੁਸ਼ਗਵਾਰ ਮਾਹੌਲ ਦੇ ਵਿੱਚ ਫੇਰ ਮਿਲਾਂਗੇ। ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ ਰਣਵੀਰ ਆ ਜੀ। ਦੋਸਤੋ, ਅੱਜ ਆਪਾਂ ਸਾਰੇ ਜਣੇ ਆਪਣੇ ਪਿਆਰੇ ਮਿੱਤਰ ਡਾਕਟਰ ਕੀਰਤੀ ਦੇ ਸਾਡੇ ਵਿੱਚੋਂ ਤੁਰ ਜਾਣ ਦੇ ਸੰਬੰਧ ਵਿੱਚ ਜਿਹੜਾ ਇਹ ਮੀਟਿੰਗ ਕਰ ਰਹੇ ਹਾਂ। ਕੀਰਤੀ ਇੱਕ ਅਜਿਹੀ ਮਿਕਨਾਤੀਸੀ ਸ਼ਖਸੀਅਤ ਜਿਸਨੇ ਅਜੇ ਤੱਕ L78 ਗਰੁੱਪ ਨੂੰ ਇੱਕ ਧਾਗੇ ਵਿੱਚ ਪਰੋ ਕੇ ਰੱਖਿਆ ਹੋਇਆ ਸੀ। ਠੀਕ ਹੈ ਜੀ। ਕੀਰਤੀ ਦੀ ਜੋ ਗੱਲ ਮੈਨੂੰ ਸਾਰਿਆਂ ਤੋਂ ਵੱਧ ਚੰਗੀ ਲੱਗਦੀ ਸੀ ਉਹ ਸੀ ਉਹਦਾ ਘੁੰਮਣ ਫਿਰਨ ਦਾ ਸ਼ੌਕ। ਕਦੀ ਰਾਜਸਥਾਨ ਚ ਗੋਲ ਪੱਗ ਬੰਨੀ ਖੜਾ, ਕਦੀ ਲੇਹ ਲਦਾਖ ਝੂਠਾਂ ਦੀਆਂ ਕਹਾਣੀਆਂ ਦੱਸਦਾ, ਤੇ ਕਦੀ ਸ਼ਾਹਰੁਖ ਖਾਨ ਦੇ ਹੱਥੋਂ ਸੈਂਟਰੋ ਕਾਰ ਦੇ ਰੂਪ ਵਿੱਚ ਇਨਾਮ ਪ੍ਰਾਪਤ ਕਰਦਾ। ਮੈਨੂੰ ਉਸਦੀ ਇਹ ਆਦਤ ਬੇਹੱਦ ਪਸੰਦ ਸੀ ਕਿਉਂਕਿ ਮੈਂ ਆਪ ਘੁੰਮਣ ਫਿਰਨ ਦਾ ਬਹੁਤ ਸ਼ੌਕੀਨ ਆ। ਪਿਛਲੀ ਵਾਰੀ ਜਿਹੜੀ ਆਪਣੀ ਗੈਟ ਟੁਗੈਦਰ ਹੋਈ ਆ ਉਸ ਸੰਬੰਧੀ ਟਿੰਬਰ ਟ੍ਰੇਲ ਪਰਵਾਨੂ ਦਾ ਆਈਡੀਆ ਜਿਹੜਾ ਸਭ ਤੋਂ ਪਹਿਲਾਂ ਉਹ ਮੈਂ ਆਪਣੇ ਸੱਜਣਾ ਮਿੱਤਰ ਨੂੰ ਦਿੱਤਾ ਸੀ ਤੇ ਸਭ ਨੇ ਪ੍ਰਵਾਨ ਕੀਤਾ। ਯੂਨੀਵਰਸਿਟੀ ਚ ਮੈਂ ਅਥਲੈਟਿਕਸ ਵਿੱਚ ਭਾਗ ਲੈਂਦਾ ਸੀ ਤੇ ਕੀਰਤੀ ਐਕਸਟਰਾ ਕਰਿਕੁਲਰ ਐਕਟੀਵਿਟੀ ਵਿੱਚ ਕਦੀ ਥਾਪਰਾਲ ਤੇ ਜਾਂ ਫਿਰ ਕਦੀ ਕਿਤੇ ਸਟੂਡੈਂਟ ਹੋਮ ਵਿੱਚ ਉਹਨਾਂ ਦੇ ਨਾਲ ਮੇਲ ਮਿਲਾਪ ਹੋ ਜਾਂਦਾ ਸੀ। ਕੀਰਤੀ ਦਾ ਹਸਮੁੱਖ ਚਿਹਰਾ ਤੇ ਸਮਾਈਲ ਉਹ ਇੱਕ ਉਹਦਾ ਟ੍ਰੇਡਮਾਰਕ ਸੀ। ਜਦ ਪਿੱਛੇ ਜੇ ਕੀਰਤੀ ਦੀ ਬਾਈਪਾਸ ਸਰਜਰੀ ਹੋਈ ਆ ਤਾਂ ਮੈਂ ਬਹੁਤ ਹੈਰਾਨ ਹੋਇਆ ਸੀ ਕਿ ਸਾਈਕਲਿੰਗ ਕਰਨ ਵਾਲਾ, ਆਪਣੀ ਸਿਹਤ ਦਾ ਇੰਨਾ ਧਿਆਨ ਰੱਖਣ ਵਾਲਾ, ਚਿੜੀ ਛਿੱਕਾ ਖੇਡਣ ਵਾਲਾ ਵੀ ਇਸ ਜ਼ਿੰਦਗੀ ਕਿੰਨੀ ਛੋਟੀ ਹੈ ਤੇ ਕੀਰਤੀ ਨੂੰ ਸਾਡੀ ਇਹੋ ਸ਼ਰਧਾਂਜਲੀ ਹੋਏਗੀ ਕਿ ਅਸੀਂ ਆਪਣੇ ਸਾਰੇ ਰੁਝੇਵਿਆਂ ਨੂੰ ਪਾਸੇ ਰੱਖਦੇ ਹੋਏ ਆਪਣੀ ਗੈਟ ਟੁਗੈਦਰ ਜਲਦੀ ਜਲਦੀ ਕਰਿਆ ਕਰੀਏ। ਪਤਾ ਨੀ ਜ਼ਿੰਦਗੀ ਨੇ ਕਿਹੜੇ ਮੋੜ ਤੇ ਜਿਹੜਾ ਵਾ ਉਹ ਸਾਥ ਛੱਡ ਜਾਣਾ। ਇਹਨੇ ਲਫ਼ਜ਼ਾਂ ਨਾਲ ਹੀ ਮੈਂ ਆਪਣੇ ਵਿਛੜੇ ਹੋਏ ਸਾਥੀ ਨੂੰ ਸ਼ਰਧਾ ਤੇ ਤੁਹਾਡੇ ਸਾਰਿਆਂ ਕੋਲੋਂ ਵਿਦਾ ਲੈਂਦਾ ਹਾਂ। ਸਤਿ ਸ੍ਰੀ ਅਕਾਲ। ਇੱਕ ਡਾਕੂਮੈਂਟ ਬੋਲ ਰਿਹਾ ਮੈਂ ਜਸਵੀਰ। ਜਿਨ੍ਹਾਂ ਦੀ ਵੀਡੀਓ ਦੇ ਵਿੱਚ ਇੱਕ ਪ੍ਰੋਬਲਮ ਆ ਰਹੀ ਹੈ ਨਾ, ਤੁਸੀਂ ਉਹ ਸਿਰਫ ਆਡੀਓ ਤੇ ਕਰ ਲਓ, ਜ਼ਿਆਦਾ ਬੈਂਡਵਿਡਥ ਦੀ ਲੋੜ ਹੁੰਦੀ ਹੈ ਕਈ ਵਾਰੀ ਪੂਅਰ ਸਿਗਨਲ ਕਰਕੇ। ਸੋ ਜਿਨ੍ਹਾਂ ਨੂੰ ਵੀਡੀਓ 'ਚ ਪ੍ਰੋਬਲਮ ਆ ਰਹੀ ਹੈ ਉਹ ਆਪਣੀ ਆਡੀਓ ਤੇ ਕਰ ਲਓ। ਹਾਂ ਬਲਜੀਤ, ਬਲਜੀਤ ਜੀ ਅੱਜ ਪਲੀਜ਼ ਬਲਜੀਤ ਆਓ। ਹਾਂਜੀ ਹਾਂ, ਮੇਰੇ ਤਾਂ ਹਫ਼ਤੇ ਵੈਸੇ ਅਮਰੀਕ ਨੇ ਕਹਿਤਾ ਮੇਰੇ ਕੋਲ ਬਹੁਤ ਕੁਝ ਕਹਿਣ ਨੂੰ ਹੈ ਨਹੀਂ, ਪਰ ਫਿਰ ਵੀ ਜਿਹੜਾ ਮੈਨੂੰ ਪਰਸਨਲ ਲੌਸ ਜਿਹੜਾ ਹੈਗਾ ਮੇਰੇ ਕੋਲ ਮੇਰੇ ਬਹੁਤ ਮਿੱਤਰਾਂ ਨੂੰ ਮਹਿਸੂਸ ਹੋਇਆ ਹੋਣਾ। ਸਾਡੇ ਵਾਸਤੇ ਕੀਰਤੀ ਜਿਹੜਾ ਯੂਨੀਵਰਸਿਟੀ ਨਾਲ ਜਿਹੜੀ ਇੱਕ ਅੰਬਲੈਕਲ ਕਾਰਡ ਸੀ ਸਾਡਾ, ਸਾਰਾ ਜਿਹੜਾ ਕੋਈ ਵੀ ਉਹਦੇ ਨਾਲ ਰਿਲੇਸ਼ਨ ਯੂਨੀਵਰਸਿਟੀ ਨਾਲ ਸੀ ਉਹਦੇ ਥਰੂ ਸੀ। ਹੁਣ ਬਾਈ ਚਾਂਸ ਯੂਨੀਵਰਸਿਟੀ ਵੀ ਦੂਸਰੀ ਹੋ ਗਈ ਤੇ ਕੀਰਤੀ ਵੀ ਚਲਾ ਗਿਆ, ਮੇਰਾ ਖਿਆਲ ਹੈ ਵੀ ਸਾਨੂੰ ਸਾਡੀ ਜਿਹੜੀ ਲਾਈਫ ਆਉਣੀ ਹੈ ਇਹਦੇ 'ਚ ਬਹੁਤ ਸਾਰੇ ਖਲਾਅ ਦਾ ਜਾਂ ਵੈਕਿਊਮ ਦਾ ਜਿਹੜਾ ਸਾਹਮਣਾ ਕਰਨਾ ਪੈਣਾ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਾਨੂੰ ਵੀ ਉਹ ਸ਼ਕਤੀ ਦੇਵੇ ਇਸ ਚੀਜ਼ ਨੂੰ, ਲੌਸ ਨੂੰ ਜਿਹੜਾ ਬੀਅਰ ਕਰਨ ਦਾ, ਔਰ ਫੈਮਿਲੀ ਤੇ ਵੀ ਜਿਹੜਾ ਹੈ ਉਹਨਾਂ ਨੂੰ ਵੀ ਇਸ ਲੌਸ ਨੂੰ ਬੀਅਰ ਕਰਨ ਦੀ ਸ਼ਕਤੀ ਦੇਵੇ। ਧੰਨਵਾਦ। ਹਾਂਜੀ ਡਾਕਟਰ ਬਾਜਵਾ ਜੀ। ਓਕੇ ਜੀ, ਬਾਜਵਾ ਸਾਹਿਬ। ਹੈਲੋ ਹੈਲੋ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਦੁੱਖ ਦੀ ਘੜੀ ਦੇ ਵਿੱਚ ਸਮੇਂ ਦੀ ਨਜ਼ਾਕਤ ਨੂੰ ਦੇਖਦਾ ਹੋਇਆ ਮੈਂ ਤੇ ਇਹੀ ਕਹਾਂਗਾ ਕਿ ਉਹ ਪੋਜ਼ਿਟਿਵਿਟੀ ਦਾ ਮੁਜ਼ੱਸਮਾ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਸੀ, ਉਹਦੇ ਜਾਣ ਦਾ ਸਾਨੂੰ ਘਾਟਾ ਬਹੁਤ ਪਿਆ, ਬਟ ਆਈ ਥਿੰਕ ਉਹਦੀ ਕੰਟਰੀਬਿਊਸ਼ਨ ਬਹੁਤ ਰਹੀ ਹੈ। ਆਈ ਥਿੰਕ ਦੈਟ ਇਜ਼ ਦਾ ਮੋਸਟ ਡੀਸੈਂਟ ਜਿਹੜਾ ਹੈਗਾ ਉਹਦਾ ਪਾਰਟ ਜ਼ਿੰਦਗੀ ਦਾ, ਕਿ ਉਹਦੀ ਕੰਟਰੀਬਿਊਸ਼ਨ ਬਹੁਤ ਰਹੀ ਆ ਸਾਰੇ ਸੈਕਟਰ 'ਚ।
ਤੇ ਮੈਂ ਇਸ ਵੇਲੇ ਸਾਰੇ ਆਪਣੇ ਵੀਰਾਂ ਨਾਲ ਵੀ ਉਹਦਾ ਜਾਣ ਦਾ ਦੁੱਖ ਸਾਂਝਾ ਕਰਦਾ ਤੇ ਪਰਿਵਾਰ ਨਾਲ ਵੀ ਦੁੱਖ ਸਾਂਝਾ ਕਰਦਾ ਤੇ ਸ਼ਰਧਾ ਦੇ ਫੁੱਲ ਭੇਂਟ ਕਰਦਾ ਤੇ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਥੈਂਕ ਯੂ। ਹਾਂਜੀ ਅਨੰਤ ਵਿਜੇ ਜੋਸ਼ੀ ਜੀ ਸਤਿ ਸ੍ਰੀ ਅਕਾਲ ਨਮਸਤੇ। ਸੋ ਕੀਰਤੀ ਦਾ ਜਦੋਂ ਪਤਾ ਲੱਗਿਆ ਤਾਂ ਬਹੁਤ ਬੜਾ ਸ਼ੌਕ ਸੀਗਾ ਤਾਂ ਕੁਛ ਲਾਈਨਾਂ ਮੈਂ ਆਪਣੇ ਇੱਕ ਦੋਸਤ ਲਈ ਲਿਖੀਆਂ ਸੀ ਕੁਛ ਸਾਲ ਪਹਿਲਾਂ ਜਿਹੜੇ ਸਾਨੂੰ ਬਿਨਾਂ ਇਸੇ ਤਰ੍ਹਾਂ ਛੱਡ ਕੇ ਚਲੇ ਗਏ ਸੀ ਉਹ ਮੈਂ ਕੀਰਤੀ ਦੇ ਸਪੁਰਦ ਕਰਦਾ। ਤੈਨੂੰ ਯਾਦ ਕਰ ਕਰ ਯਾਰ ਮੈਂ ਬਹੁਤ ਰੋਇਆ। ਤੈਨੂੰ ਯਾਦ ਕਰ ਕਰ ਯਾਰ ਮੈਂ ਬਹੁਤ ਰੋਇਆ। ਹਿੰਜੂ ਡੁੱਲੇ ਭਾਵੇਂ ਹਜ਼ਾਰ ਗਮ ਉਹਨਾਂ ਨੇ ਇੱਕ ਨਾ ਧੋਇਆ। ਤੈਨੂੰ ਯਾਦ ਕਰ ਕਰ ਯਾਰ ਮੈਂ ਬਹੁਤ ਰੋਇਆ। ਪਰ ਮੈਂ ਇਹ ਸਮਝਦਾ ਵੀ ਕੀਰਤੀ ਕੀ ਕਰਦਾ ਉਹਦੇ ਮੂੰਹ ਤੇ ਫਿਰ ਉਹੀ ਡਿਵਾਈਨ ਸਮਾਈਲ ਹੋਣੀ ਸੀ। ਮੈਨੂੰ ਬਹੁਤ ਪ੍ਰਾਊਡ ਹੈ ਇਸ ਗੱਲ ਦਾ ਕਿ ਕੀਰਤੀ ਸਾਡੇ ਗਰੁੱਪ ਦਾ ਇੱਕ ਬੰਦਾ ਸੀ ਕਿ ਸਾਨੂੰ ਇੱਕ ਮੌਕਾ ਮਿਲਿਆ ਉਹਦੇ ਨਾਲ ਦੋਸਤੀ ਪਾਉਣ ਦਾ, ਸਾਨੂੰ ਇੱਕ ਮੌਕਾ ਮਿਲਿਆ ਉਹਦੀ ਸਮਾਈਲ ਦੇਖਣ ਦਾ, ਉਹਦਾ ਐਟੀਟਿਊਡ ਦੇਖਣ ਦਾ। ਦੇ ਸੇ ਇਟ ਇਜ਼ ਨਾਟ ਦ ਨੰਬਰ ਆਫ ਈਅਰਸ ਇਨ ਯੋਰ ਲਾਈਫ ਦੈਟ ਕਾਊਂਟ, ਇਟ ਇਜ਼ ਦ ਅਮਾਊਂਟ ਆਫ ਲਾਈਫ ਇਨ ਈਚ ਈਅਰ ਦੈਟ ਰੀਅਲੀ ਕਾਊਂਟ। ਇਹਦੀ ਜੀ ਜਿਉਂਦੀ ਜਾਗਦੀ ਉਦਾਹਰਣ ਸਾਡਾ ਦੋਸਤ ਸਾਡਾ ਭਰਾ ਕੀਰਤੀ ਸੀਗਾ। ਸਭ ਤੋਂ ਬੜੀ ਸ਼ਰਧਾਂਜਲੀ ਜਿਹੜੀ ਮੈਂ ਉਹਨੂੰ ਆਪਣੀ ਜ਼ਿੰਦਗੀ 'ਚ ਜੇ ਦੇ ਸਕਦਾ ਤਾਂ ਇਹ ਹੈ ਜੇ ਮੈਂ ਉਹਦੇ ਵਾਂਗੂ ਜ਼ਿੰਦਗੀ ਦੀਆਂ ਔਕੜਾਂ ਨੂੰ ਦੇਖਦੇ ਹੋਏ, ਸਮਝਦੇ ਹੋਏ, ਫੇਸ ਕਰਦੇ ਹੋਏ ਫਿਰ ਵੀ ਉਸ ਤਰ੍ਹਾਂ ਸਮਾਈਲ ਕਰ ਸਕਾਂ ਜਿਸ ਤਰ੍ਹਾਂ ਸਾਡਾ ਵੀਰ ਕੀਰਤੀ ਕਰਦਾ ਸੀ। ਦੈਟ ਵੁੱਡ ਬੀ ਦ ਲੈਸਨ ਦੈਟ ਆਈ ਵਾਂਟ ਟੂ ਲਰਨ। ਇਹ ਲੈਸਨ ਆਪਣੇ ਸਾਰਿਆਂ ਦੇ ਸਾਹਮਣੇ ਹੈ ਪਰ ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਇਸ ਲੈਸਨ ਨੂੰ ਆਪਾਂ ਆਪਣੇ ਜੀਵਨ ਦੇ ਵਿੱਚ ਉਤਾਰ ਲਈਏ। ਕਿਉਂਕਿ ਜਿਵੇਂ ਹੁਣ ਕਿਸੇ ਭਰਾ ਨੇ ਕਿਹਾ ਪਤਾ ਨਹੀਂ ਕਿੰਨੇ ਸਾਲ ਕਿੰਨੇ ਦਿਨ ਆਪਣੇ ਰਹਿ ਗਏ ਨੇ, ਇਹ ਨਾ ਹੋਵੇ ਕਿ ਜਿਹੜੇ ਲਫ਼ਜ਼ ਅਸੀਂ ਕਹੇ ਹੋਣ ਉਹ ਸਾਡੇ ਆਖਰੀ ਲਫ਼ਜ਼ ਹੋ ਜਾਣ ਤੇ ਫਿਰ ਦੇਖੋ ਇਸ ਤਰੀਕੇ ਨਾਲ ਆਪਾਂ ਜ਼ਿੰਦਗੀ ਜੀਣੀ ਹੈ। ਵੀ ਇਹ ਸੋਚੋ ਜਿਵੇਂ ਕੀਰਤੀ ਕਰਦਾ ਸੀਗਾ ਜਿਹੜੇ ਲਫ਼ਜ਼ ਉਹਨੇ ਕਹੇ, ਕੋਈ ਵੀ ਲਫ਼ਜ਼ ਕਿਹਾ ਉਹਦਾ ਕੋਈ ਵੀ ਲਫ਼ਜ਼ ਯਾਦ ਕਰ ਲਓ ਉਹਨੂੰ ਦੇਖ ਕੇ ਸਾਨੂੰ ਖੁਸ਼ੀ ਔਰ ਸ਼ਾਂਤੀ ਮਿਲਦੀ ਹੈ। ਆਪਾਂ ਇਹੀ ਲਫ਼ਜ਼ ਕਹਿਣੇ ਨੇ ਹੁਣ ਆਪਣੇ ਦੋਸਤਾਂ ਨੂੰ, ਭਰਾਵਾਂ ਨੂੰ, ਮਿੱਤਰਾਂ ਨੂੰ, ਪਰਿਵਾਰ ਨੂੰ, ਕਿਉਂਕਿ ਆਪਾਂ ਸਾਰੇ 60 ਈਅਰਸ ਦੇ ਹੋ ਗਏ ਹਾਂ, ਕਿ ਜੇ ਉਹ ਸਾਡੇ ਲਫ਼ਜ਼ ਆਖਰੀ ਲਫ਼ਜ਼ ਜਿਵੇਂ ਕਿ ਹੋਣ, ਕੱਲ੍ਹ ਨੂੰ ਕੋਈ ਸਾਨੂੰ ਯਾਦ ਕਰੇ ਤਾਂ ਉਹ ਕਹੇ ਵੀ ਯਾਰ ਆਹ ਸੀ ਉਹਦੇ ਆਖਰੀ ਲਫ਼ਜ਼, ਕਿੰਨੇ ਸੋਹਣੇ ਲਫ਼ਜ਼ ਸੀ। ਇਹ ਲੈਸਨ ਮੈਂ ਕੀਰਤੀ ਤੋਂ ਲੈ ਸਕਦਾ, ਸਾਰੇ ਪਰਿਵਾਰ 'ਚ ਸਾਰੇ ਦੋਸਤਾਂ ਦੀ ਸਭਾ 'ਚ ਜਦੋਂ ਮੈਂ ਨਜ਼ਰ ਮਾਰਦਾ, ਆਈ ਫਾਈਂਡ ਕੀਰਤੀ ਟੂ ਬੀ ਦੈਟ ਗਲੋਇੰਗ ਲਾਈਟ ਆਫ ਇੰਸਪੀਰੇਸ਼ਨ ਵੇਅਰ ਆਈ ਕੈਨ ਰੀਅਲੀ ਗੈਟ ਸਮ ਲਾਈਫ ਲੈਸਨਸ ਫਰੋਮ ਹਿਮ। ਇਸ ਗੱਲ ਲਈ ਮੈਂ ਕੀਰਤੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਅਤੇ ਤੁਸੀਂ ਸਾਰਿਆਂ ਨੇ, ਭਰਾਵਾਂ ਨੇ ਮਿਲ ਕੇ ਇਹ ਯਤਨ ਕੀਤਾ ਕਿ ਆਪਾਂ ਇਕੱਠੇ ਹੋਈਏ, ਆਪਾਂ ਜ਼ਰੂਰ ਇਸ ਤਰ੍ਹਾਂ ਮਿਲਦੇ ਰਿਹਾ ਕਰੀਏ ਅਤੇ ਲਾਈਫ ਦੇ ਜਿੰਨੇ ਕੁ ਸਾਲ ਰਹਿ ਗਏ ਨੇ ਉਹਨੂੰ ਆਪਾਂ ਇਸ ਤਰੀਕੇ ਨਾਲ ਬਿਤਾ ਲਈਏ, ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਮਿਲ ਕੇ ਕੀਰਤੀ ਨੂੰ ਯਾਦ ਰੱਖ ਕੇ ਕਿ ਹਾਂ ਕਿਵੇਂ ਉਹਨੇ ਦੋਸਤੀਆਂ ਬਿਤਾਈਆਂ ਨੇ, ਕਿਵੇਂ ਉਹਨੇ ਖੁਸ਼ੀ ਵੰਡੀ ਹੈ, ਰੀਚ ਆਪਾਂ ਵੀ ਇਹੀ ਕਰੀਏ। ਥੈਂਕ ਯੂ। ਥੈਂਕ ਯੂ ਐਵਰੀਬਾਡੀ। Thank you, Deepak Sharma ji. Well, dear friends, you know, our friend, our brother Kirti left us so suddenly was a big shock, you know, for all of us. Last week when Jagdish posted in a few words, Kirti left us, I called him, are you talking about Apna Kirti? I was literally crying at work. It was totally unexpected. You talked to him like 10 days ago for a long time and he was planning. Can you hear me okay? Haanji, haanji, theek hai. I mean, he was planning to come here, you know, in US and rent a car and just go all around US and Canada. You know, my childhood memories goes back to like 1966-67 at Hisar, you know, when we started our second grade. So I probably had the longest contact with him. We grew up together and then we moved to PAU Ludhiana in 1971, went to the same high school and then went to the government college before joining the vet school in 1978. After that, as you all know, he joined assistant professor and I came to US in 1987.
We all pretty much stayed in campus as neighbors with TT, Lali, Kirti, and you know, a few other friends from College of Agriculture. Every day, you know, every night we'll play together. We had a big, you know, ground in the campus, you know, long walks in the evening, sharing all the, you know, day information, you know, sharing all the detective novels and watching movies. My younger brother, you know, is a very close friend with Kirti's younger brother. My mom and Kirti's mom were very spiritual and involved in religious functions and kirtans. This is how we grew up, got old. Our parents got older. Kirti lost both his parents. I lost my dad 2.5 years ago. So, you know, our families were so closely knit together until today. Kirti and Geeta, you know, his wife will often come to see my folks, and my parents were always excited to see them and enjoy his, you know, all kind of tidbits and funny jokes. This is how, you know, we grew up together until last Saturday, you know, when the brutal hands of death took him away from all of us. Kirti, you know, he was a gem, very responsible, honest, kind-hearted person. We all know about his achievements and contribution in the veterinary field. I recently knew that, you know, he'll go to a temple in Krishnanagar, you know, outside gate number 4, and will buy clothes, food, and, you know, for homeless children and, you know, people on regular basis. So his trips to Leh Ladakh, Kashmir Valley, you know, they were all very, very informative, you know. And he'll share all that information on the Facebooks. So basically, Kirti was a link between my parents' generation, my generation, and the next generation. Kirti lived a very happy, adventurous life. We should know that nothing is guaranteed in life, and try your best to be a good human being. We'll miss you, buddy. As you can see, we all love you. Thanks. So please, is de baad jadon tak Dr. Modgil shuru karde hai, Dr. Pradeep Gill next, Dr. Balwant, S.K. Kalia, us de baad da order jede tode number theek hon de baad kita jauga. Yeah, Sashrikal Viro. We all know a lot has been said about Kirti. And I would like to place a message mainly for Geeta Bhabhi, Rahul and Siddharth, that yes, it is an irreparable loss to them, but it is a equal big loss for the society, for the fraternity, and for everybody and all of us. We know as Kirti, he was always in a hurry to complete any task which was given to him, whether it was assignment, whether it was an exam, whether it was a attending to a case or anything. But I wonder ki aise mauke te ho inni jaldi kyon kar gaya. Aaj main dekh rahi si apni purani book ki mere to pura ek saal ek din chhota sega ho. Aithe bhi inni jaldi kyon kar gaya? ਬੜੇ ਸੋਚਣ ਵਾਲਾ ਵਿਸ਼ਾ ਵੀ ਹੈ ਤੇ ਬੜੇ ਦੁੱਖ ਵਾਲਾ ਵਿਸ਼ਾ ਵੀ ਹੈਗਾ ਤੇ ਯਾ ਸਪੈਸ਼ਲੀ ਟੂ ਗੀਤਾ ਭਾਬੀ ਦੈਟ ਯਾ ਮੇ ਗੋਡ ਗ੍ਰਾਂਟ ਯੂ ਦ ਸੈਰੇਨਿਟੀ ਨਾਓ ਯੂ ਹੈਵ ਦ ਰਿਸਪੋਂਸੀਬਿਲਿਟੀ ਟੂ ਪਲੇ ਦ ਰੋਲ ਆਫ ਅ ਮਦਰ ਐਂਡ ਅ ਫਾਦਰ ਐਜ਼ ਵੈਲ ਟੂ ਰਾਹੁਲ ਐਂਡ ਸਿਧਾਰਥ ਮੇ ਗੋਡ ਬਲੈਸ ਯੂ ਵਿਦ ਦੈਟ ਪਾਵਰ ਐਂਡ ਸਟਰੈਂਥ And my request to Rahul and Siddharth is that please take good care of your mother and help her to get out of this unbearable shock and put the life back on the rail. It is not only, as I said, it's not a personal loss. Even my wife had been a big fan of Dr. Kirti, and he also used to call her, he and
quite whenever our kids they achieved something, so then he will always tell me that he will tell me very in simple plain words that you bastard, you didn't do anything. It is all Rajni's hard work which has helped your kids to achieve such heights. So he was so frankly and this thing, and you won't believe me, Geeta Bhabhi, that she, Rajni, literally cried. She called me after that when she had rang up Palta also to know the details, though I didn't do that so far. I came through other courses, and literally she called me for around 10-12 minutes, and literally she cried that why God is so cruel to the good people. And that is the kind of impression, that is the kind of a person he was, and we love. And yes, it's not only me, we all, and my family would miss him a lot, and all of them. So Kirti, yes, we know you are not with us, but you live in our hearts and minds. Thank you. Pradeep ji. Ji, sat sri akal sareyan nu. Umeed karda meri awaaz sun rahi hai tuhanu? Meri awaaz sun rahi hai ji? Yeah, it's okay. Haan ji, it's okay. Okay, thank you. So jehda ajj da din hai, bada दुख भरिया दिन है। तो ये हुण मेरे कई वीर मैं अज अपनी जूम की मीटिंग से देखा, तो कई अरसा भी हो गया, कई मिलया नहीं। हाँ, एनीवेज एक मेरे मन दे विच एक वैक्यूम जहा बनया हुआ सी, क्योंकि कुछ अपने वीर जिहड़े आपां नूं पहले ही छड़ के चले गए, जिन्हां दे विच सब तो पहला बलजिंदर सी, उन्हां तो बाद मलकीत, राजेश, अजैब, हरपाल, राम, प्रकाश, ब्रिज किशोर, सुखदेव संधु, एक ना होर ऐड हो गया कीर्ति। एक काफला कुछ जड़ा दो पासे हो गए, कहते ते एक उधर, ते वो काफले दे विच हुण कीर्ति उस काफले दे विच चला गया। और यह काफी यंग उम्र दे विच, जिवें कि अपने रणजीत हुणा ने इह गल नूं पॉइंट आउट कीता सी कि अपने चो किसे वी इन्हां दी 60 साल तों उपर उम्र नहीं होई, ते इक इन्हां सारयां दी कुछ ना कुछ देण जरूर है 78 नूं। ते उहदे विच इक वड्डी चीज़ जिहड़ी देखण नूं इह मिलदी आ कि जे आपां अज इकट्ठे होए आ ते इन्हां करके होए आ, ते ਇਹ ਜਿਹੜਾ ਇਹ ਜਿਹੜੀ ਇੱਕ ਆਪਣੀ ਸਮੂਹਕ ਪਿਆਰ ਜਿਹੜਾ ਹੈਗਾ ਇਹ ਬਣਿਆ ਰਹਿਣਾ ਚਾਹੀਦਾ, ਤੇ ਗਾਂ ਦੀ ਗਾਂ ਇਹ ਚੱਲਦਾ ਰਹਿਣਾ ਚਾਹੀਦਾ ਜਦੋਂ ਤੱਕ ਵੀ ਆਪਾਂ ਇੱਥੇ ਹੈਗੇ ਹਾਂ। ਸੋ ਕੋਸ਼ਿਸ਼ ਕਰਿਆ ਕਰੋ, ਜਦੋਂ ਵੀ ਇਹ ਕੋਈ ਸਬੱਬ ਬਣਦਾ ਵੀ ਆਪਾਂ ਇਕੱਠੇ ਹੋ ਰਹੇ ਹਾਂ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਜਾਂ ਜਿਵੇਂ ਵੀ ਇਸ ਗੱਲ ਦੇ ਪ੍ਰੋਗਰਾਮ ਬਣਦਾ ਹੈਗਾ, ਕੋਸ਼ਿਸ਼ ਕਰਿਆ ਕਰੋ ਸਾਰੇ ਮਿਲਿਆ ਕਰੀਏ। ਸਤਿ ਸ਼੍ਰੀ ਅਕਾਲ। ਡਾਕਟਰ ਬਲਵੰਤ, ਤੁਸੀਂ ਲਾਈਨ ਤੇ ਹੋ। ਡਾਕਟਰ ਬਲਵੰਤ ਦੇ ਬਾਅਦ ਡਾਕਟਰ ਐਸ ਕੇ ਕਾਲੀਆ, ਪਲੀਜ਼ ਤਿਆਰ ਰਹਿਣ। ਦੋਸਤੋ, ਬਲਵੰਤ ਗਿੱਲ ਵੱਲੋਂ ਸਤਿ ਸ੍ਰੀ ਅਕਾਲ। ਮੈਂ ਇਸ ਦੁੱਖ ਦੀ ਘੜੀ ਵਿੱਚ ਆਪਣੇ ਸਭ ਦੇ ਨਾਲ ਸ਼ਾਮਿਲ ਹੁੰਦਾ ਹਾਂ। ਕੀਰਤੀ ਵਾਜੇ ਰਿਸਪੋਂਸੀਬਲ ਹੰਬਲ ਹਿਊਮਨ ਬੀਇੰਗ, ਏ ਗ੍ਰੇਟ ਫਰੈਂਡ, ਓਨੈਸਟ ਐਂਡ ਕਾਮ ਪਰਸਨ। ਹਿਸ ਕੰਟਰੀਬਿਊਸ਼ਨ ਟੂ ਵੈਟਨਰੀ ਪ੍ਰੋਫੈਸ਼ਨ ਵਿਲ ਆਲਵੇਜ ਬੀ ਰਿਮੈਂਬਰਡ। ਆਈ ਹੈਡ ਏ ਚਾਂਸ ਟੂ ਸਪੈਂਡ ਟਾਈਮ ਵਿਦ ਹਿਮ ਇਨ 2001 when he visited Canada, and to know more about him as Kirti personality. Kirti ek bahut changa host vi si, jadon vi PAU jana oh hamesha khuldli naal milda, main kade vi us ton na nahi suni. Aakhri baar main us nu 2016 di summer vich milya, main call kiti, Kirti main Ludhiane bazar vich ha, tuhanu ajj da ki program hai? Oh kehnda tu aa ja, program aape ban ju. Us din da family dinner at his PAU home, mainu kade nahi bhulda. This is for you, Kirti. I want you to know I love you, and I am filled with sadness and grief. No one really wants to say goodbye, so I will just wish you eternal peace. Thank you, my friend. Rest in peace. Dr. Sood. Haan ji, can you hear me? Yes, Sood sir, please. ਬਹੁਤ ਹੀ ਸਹਿਜ ਸੁਖਾਮੀ ਸ਼ਖਸੀਅਤ ਦਾ ਮਾਲਕ ਸਾਡਾ ਕੀਰਤੀ ਅੱਜ ਸਾਡੇ ਵਿੱਚ ਨਹੀਂ।
ਸਾਡੇ ਲਈ ਬਹੁਤ ਹੀ ਦੁੱਖ ਘੜੀ ਹੈ ਔਰ ਮੈਨੂੰ ਜੇ ਮੈਂ ਯਾਦਾਂ ਦੇ ਸਮੁੰਦਰ ਵਿੱਚ ਜਾਵਾਂ ਤੇ ਮੈਨੂੰ ਯਾਦ ਆਉਂਦਾ ਹੈ ਕਿ ਪਹਿਲੀ ਵਾਰੀ ਸਾਈਕਲ ਤੋਂ ਇੱਕ ਜਵਾਕੜਿਆ ਜਾਂ ਉਤਰਿਆ 78 ਦੇ ਵਿੱਚ ਜਦੋਂ ਅਸੀਂ ਆਏ ਤੇ ਆਖਰੀ ਵਾਰ ਵੀ ਮੇਰੀ ਮੁਲਾਕਾਤ ਹੋਈ ਜਦੋਂ ਉਹ ਸਾਈਕਲ ਤੋਂ ਹੀ ਉਤਰਿਆ ਤੇ ਮੈਨੂੰ ਤਾਂ ਹਰ ਰੋਜ਼ ਹੀ ਸ਼ਾਮ ਨੂੰ ਸੈਰ ਕਰਦਾ ਹੋਇਆ ਮਿਲਦਾ ਸੀ ਬਹੁਤ ਖੁਸ਼ਨੁਮਾ ਪਰਸਨੈਲਿਟੀ ਦੁੱਖ ਕਰਨ ਵਾਲਾ ਔਰ ਕਲਾਸ ਦੀ ਇੱਕ ਨਿਊਕਲੀਅਸ ਇੱਕ ਰੈਪੋਜ਼ਿਟਰੀ ਇੱਕ ਕਲਾਸ ਦੀ ਪੂਰੀ ਡਾਇਰੈਕਟਰੀ ਉਹਦੇ ਕੋਲ ਸੀ ਔਰ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦੀ ਸ਼ਖਸੀਅਤਾਂ ਬਹੁਤ ਘੱਟ ਹੁੰਦੀਆਂ ਨੇ ਕਲਾਸ ਵਿੱਚ ਇੱਕ ਫੋਨ ਕਰਦਾ ਸੀ 12 ਵਜੇ ਸਟੂਡੈਂਟਸ ਹੋ ਪਵਨ ਬਸ ਅਸੀਂ ਸਾਰੇ ਪਹੁੰਚ ਜਾਂਦੇ ਸੀ ਮੇਰੇ ਖਿਆਲ ਮੁਤਾਬਕ ਸਾਨੂੰ ਇਸ ਤਰ੍ਹਾਂ ਦਾ ਯਾਰ ਦੁਬਾਰਾ ਨਹੀਂ ਮਿਲਣਾ ਔਰ ਮੈਂ ਸਾਰੀ ਉਹਨਾਂ ਦੀ ਫੈਮਿਲੀ ਨੂੰ ਰੱਬ ਅੱਗੇ ਅਰਦਾਸ ਕਰਾਂਗਾ ਕਿ ਉਹਨਾਂ ਦੀ ਫੈਮਿਲੀ ਨੂੰ ਇਸ ਦੁੱਖ ਦੀ ਘੜੀ ਵਿੱਚ ਦੁੱਖ ਸਹਿਣ ਦੀ ਕਸ਼ਮਤਾ ਦੇਵੇ ਥੈਂਕ ਯੂ ਅਸੀਂ ਬੜੇ ਮਾੜੇ ਟਾਈਮ ਤੇ ਇਕੱਤਰਿਤ ਹੋਏ ਹੈ ਥੈਂਕ ਯੂ ਐਂਡ ਹੋਪ ਕਿ ਅਸੀਂ ਇਹ ਜਾਰੀ ਰੱਖਾਂਗੇ ਥੈਂਕ ਯੂ ਸਤੀਸ਼ ਜੀ ਤੁਸੀਂ ਲਾਈਨ ਤੇ ਹੋ ਸ਼ੁਰੂ ਕਰੋ ਗੁੱਡ ਈਵਨਿੰਗ ਐਵਰੀਬਾਡੀ आज बहुत ही दुख की घड़ी में हम डॉक्टर कीर्ति दुआ को याद करते हैं। डॉक्टर कीर्ति एक हंसमुख चेहरा थे, जब भी बेचारे शिमला आते थे मुझे जरूर फोन करते थे, फिर मुझे मेरे घर भी आते थे और मैं भी उनको मिलने जा जाता। डॉक्टर कीर्ति का हंसमुख चेहरा अभी भी मुझे विश्वास नहीं हो रहा है कि उनको कुछ हो गया है, लगता है शायद अभी और आएंगे बात करेंगे। भगवान उनकी आत्मा को शांति दे, प्रभु मैडम गीता को उनके बच्चों को स्ट्रेंथ दे, इस दुख की घड़ी में इस सदमे से बाहर निकले और सभी साथियों को भी, उनके जाने से लॉस तो है ही है और सारे वेटनरी प्रोफेशन को बहुत बड़ा लॉस हुआ है। वो एक अच्छे कॉलमिस्ट थे, उनके लिखे हुए कॉलम को मैं हमेशा बड़े ध्यान से देखता था फेसबुक में, जो भी गुड मॉर्निंग फ्रॉम PAU या एक नेचर लवर, पहाड़ों की सैर करना, डॉक्यूमेंट्री बनाते थे और क्या कुछ नहीं था, उनमें सारी काबिलियत थी, एक अच्छे वेटनेरियन, एक अच्छे टीचर, व्हाट नॉट। मुझे ये नहीं विश्वास हो रहा कि अभी भी हमारे बीच नहीं है, इतने हंसू मुझे लगता था कि ये आदमी टेंशन फ्री है, बिल्कुल भी टेंशन नहीं रहती, इजी गोइंग। चलो प्रभु को सबसे अच्छा लगता है, भगवान उसको जल्दी बुलाता है अपने चरणों में। थैंक यू, थैंक यू। डॉक्टर जस्सी बासी, जस्सी और जस्सी दे बाद डॉक्टर तेजवान, तेजवान तो बाद खुरमी, ते खुरमी तो बाद शाही। प्लीज डॉक्टर जस्सी बासी तुसी लाइन ते हो। हां जी आवाज आ रही? यस हेलो, हां जी आ रही है। ਸਾਰੇ L78 ਪਰਿਵਾਰ, ਅੱਜ ਆਪਾਂ ਇਸ ਐਡਵਾਂਸ ਟੈਕਨੋਲੋਜੀ ਦੀ ਵਜ੍ਹਾ ਕਰਕੇ ਇੱਕ ਸਕਰੀਨ ਤੇ ਇਕੱਠੇ ਹੋਏ ਹਾਂ ਕੀਰਤੀ ਨੂੰ ਯਾਦ ਕਰਨ ਵਾਸਤੇ। ਕੀਰਤੀ ਦੀ ਮੌਤ ਬੜੇ ਬੇਵਕਤ, ਬੜੀ ਅਸਹਿ ਸੀ ਸਾਡੇ ਵਾਸਤੇ, ਬੜਾ ਹੀ ਸਦਮਾ ਪਹੁੰਚਿਆ ਤਕਰੀਬਨ ਸਾਰੇ ਹੀ ਬੰਦੇ ਜਿਹੜੇ ਉਹਨੂੰ ਜਾਣਨ ਵਾਲੇ ਸੀ, ਇੱਥੇ ਵੀ ਜਿਹੜੇ ਲੋਕ ਉਹਦੇ ਸਟੂਡੈਂਟਸ ਹੋਰ ਬਾਅਦ 'ਚ ਮਿਲਦੇ ਰਹਿੰਦੇ ਸਾਡੇ ਵੈਨਕੂਵਰ ਏਰੀਆ 'ਚ, ਬਾਅਦ 'ਚ ਗੱਲ ਹੋਈ PAU ਦੇ ਜਿੰਨੇ ਲੋਕ ਸੀਗੇ ਉਸ ਟਾਈਮ ਦੇ ਤਕਰੀਬਨ ਜਿਹੜੇ ਜਾਣਦੇ ਸੀ, ਸਾਰਿਆਂ ਦੀ ਅੱਖ ਨਮ ਹੋਈ। ਕੀਰਤੀ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਜਾਂ ਸਾਰੇ ਜਾਣੇ ਕਹਿ ਚੁੱਕੇ ਨੇ, ਇੱਕ ਬਹੁਤ ਹੀ ਥਰੋ ਜੈਂਟਲਮੈਨ, ਮੇਰੇ ਖਿਆਲ ਜੱਸੀ ਮੇਰਾ ਖਿਆਲ ਬਹੁਤ ਭਾਵੁਕ ਹੋ ਗਏ ਤੇ ਥੋੜਾ ਅਸੀਂ ਉਹਨਾਂ ਦਾ ਵੇਟ ਕਰਦੇ ਹਾਂ, ਤੇ ਨਹੀਂ ਫਿਰ ਉਸ ਦੇ ਬਾਅਦ ਡਾਕਟਰ ਤੇਜਵੰਤ ਪਲੀਜ਼ ਤਿਆਰ ਰਹੋ। ਡਾਕਟਰ ਬਾਸੀ ਆਪਾਂ ਅੱਧਾ ਮਿੰਟ ਵੇਟ ਕਰਦੇ ਹਾਂ। ਡਾਕਟਰ ਬਾਸੀ ਬਹੁਤ
ਸੀਰੀਅਸ ਇਮੋਸ਼ਨਲੀ ਹੋ ਗਏ ਅਤੇ ਸਾਡਾ ਸਾਰਿਆਂ ਦਾ ਦੁੱਖ ਉਹ ਵੀ ਲਈ ਜਾ ਰਹੇ ਆ ਅਤੇ ਰੱਬ ਤੇ ਹਾਂਜੀ ਆ ਰਹੀ ਹੈ ਐਸ ਕੇ ਕਾਲੀਆ ਜੀ ਐਸ ਕੇ ਕਾਲੀ ਲਾਈਨ 'ਤੇ ਆ ਗਏ ਕਾਲੀ ਜੀ ਤੁਸੀਂ ਸ਼ੁਰੂ ਕਰੋ ਪਹਿਲਾਂ ਆਵਾਜ਼ ਨਹੀਂ ਜਾ ਸਕੀ ਸੀਗੀ ਸੋ ਵਾਕਈ ਜਿਹੜੀ ਸਾਰੇ ਗੱਲ ਕਰ ਰਹੇ ਸੀਗੇ ਕਿ ਕੀਰਤੀ ਦੀ ਉਦਮ ਡੈਥ ਸੁਣ ਕੇ ਬਹੁਤ ਅਫਸੋਸ ਹੋਇਆ ਸਵੇਰੇ ਜਦੋਂ ਪਤਾ ਲੱਗਾ ਅਤੇ ਉਹਦੇ 'ਤੇ ਬਿਲਕੁਲ ਯਕੀਨ ਨਹੀਂ ਹੋ ਰਿਹਾ ਸੀਗਾ ਵੀ ਇਹ ਗੱਲ ਹੋ ਗਈ ਆ ਅਤੇ ਕਨਫਰਮ ਜਦੋਂ ਹੋਈ ਸਾਰੀ ਗੱਲ ਹੈਰਾਨੀ ਹੋਈ ਪਹਿਲਾਂ ਤਾਂ ਚਲੋ ਸੀਗੇ ਮਿਲਦੇ ਹੀ ਸੀਗੇ ਮੇਰਾ ਖਿਆਲ ਜਦੋਂ 98 ਦੇ ਵਿੱਚ ਆਪਣੀ ਇਹਨੇ ਕੀਤੀ ਸੀਗੀ ਗੈਟ ਟੂਗੈਦਰ ਉਦੋਂ ਵੀ ਕਾਫੀ ਨੇ ਔਰਗਨਾਈਜ਼ ਕੀਤਾ ਸੀਗਾ ਕਰਦਾ ਰਿਹਾ ਉਹ ਵਿੱਚ ਮਿਲਦੇ ਰਹੇ ਪਰ ਜਦੋਂ ਮੈਂ ਪਿੱਛੇ ਲੁਧਿਆਣੇ ਲੱਗਾ ਸੀਗਾ ਉਦੋਂ ਬਹੁਤ ਜ਼ਿਆਦਾ ਕਲੋਜ਼ ਰਿਹਾ ਮੇਰੇ ਉਹ ਇਹਨੇ ਮੇਰੇ ਕੋਲ ਦਫ਼ਤਰ ਆ ਜਾਣਾ ਨਾਲ ਹਰਪਾਲ ਵੀ ਆਇਆ ਸੀਗਾ ਫਿਰ ਜਦੋਂ ਮੈਂ ਯੂਨੀਵਰਸਿਟੀ ਜਾਂਦਾ ਸੀਗਾ ਆਮ ਸਾਈਕਲਿੰਗ ਕਰਨ ਦੇ ਲਈ ਉੱਥੇ ਨੂੰ ਮਿਲ ਪੈਣਾ ਤਿੰਨ ਚਾਰ ਵਾਰੀ ਮੈਨੂੰ ਘਰ ਵੀ ਬੁਲਾ ਲਿਆ ਦੋ ਵਾਰੀ ਡਿਨਰ ਕਰਾਇਆ ਉੱਥੇ ਘਰ ਜਾ ਕੇ ਬਹਿ ਜਾਣਾ ਇੱਕ ਵਾਰੀ ਫੈਮਿਲੀ ਨਾਲ ਮੈਂ ਗਿਆ ਉੱਥੇ ਡਿਨਰ ਕਰਾਇਆ ਅਤੇ ਵਾਈਫ ਨੂੰ ਵਾਕਈ ਬਹੁਤ ਸਵੇਰੇ ਦੁੱਖ ਹੋਇਆ ਜਦੋਂ ਉਹਨੇ ਗੱਲ ਸੁਣੀ ਸਾਰੀ ਕਹਿੰਦੀ ਬਹੁਤ ਦੁੱਖ ਕਿਉਂਕਿ ਉਹ ਮਿਲੇ ਹੋਏ ਸੀਗੇ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ ਉਦੋਂ ਘਰ ਵੀ ਆਇਆ ਸੀ ਉਹ ਗੱਲ ਕਰਦੀ ਸੀ ਕਿ ਵਾਰ ਵਾਰ ਕਿ ਜਦੋਂ ਵੀ ਉਹ ਹੱਸਦਾ ਹੀ ਹੁੰਦਾ ਸੀਗਾ ਇਹ ਗੱਲ ਕਰਦਾ ਸੀਗਾ ਕਿ ਵਾਕਈ ਜਦੋਂ ਉਹਦਾ ਹਾਰਟ ਦੀ ਪ੍ਰੋਬਲਮ ਆਈ ਸੀਗੀ ਉਸ ਤੋਂ ਬਾਅਦ ਇਹਨੇ ਆਪਣੀ ਲਾਈਫ ਚੇਂਜ ਕਰ ਲਈ ਸੀ ਸਾਰੀ ਬਹੁਤ ਜਿਹੜੇ ਮੈਸੇਜ ਵੀ ਪਾਉਂਦਾ ਹੁੰਦਾ ਸੀ ਫੇਸਬੁੱਕ ਦੇ ਉੱਤੇ ਉਹ ਦੇਖ ਕੇ ਲੱਗਣਾ ਵੀ ਇੰਜੋਏ ਕਰ ਰਿਹਾ ਲਾਈਫ ਅੱਜ ਅਸੀਂ ਇਹਦੇ ਘਰ ਗਏ ਸੀਗੇ ਜਾ ਕੇ ਹੈਰਾਨੀ ਹੋਈ ਕੀ ਹੁੰਦਾ ਸੀਗਾ ਵੀ ਅੱਜ ਨਹੀਂ ਹੈਗਾ ਫੈਮਿਲੀ ਨੂੰ ਅਤੇ ਮਤਲਬ ਉਹ ਯਕੀਨ ਨਹੀਂ ਆ ਰਿਹਾ ਸੀਗਾ ਕਿ ਸਾਡੇ ਵਿੱਚ ਨਹੀਂ ਹੈ ਜੋ ਗੱਲਾਂ ਸਾਰਿਆਂ ਨੇ ਦੋਸਤਾਂ ਨੇ ਕਹੀਆਂ ਬਿਲਕੁਲ ਉਹੀ ਮੈਂ ਵੀ ਚੀਜ਼ਾਂ ਨੂੰ ਮੰਨਦਾ ਹਾਂ ਉਹਨਾਂ 'ਚ ਕੋਈ ਵੀ ਗੱਲ ਨਹੀਂ ਹੈਗੀ ਕਿ ਜਿਹੜੀ ਨਹੀਂ ਹੈਗੀ ਸੀ ਉਹਦੇ ਵਿੱਚ ਸੋ ਅੱਜ ਉਹਦੇ ਪਾਪਾ ਨੂੰ ਮਿਲੇ ਉਹਦੇ ਬੇਟੇ ਨੂੰ ਮਿਲੇ ਹਾਂ ਮੈਂ ਸਾਰਾ ਨੂੰ ਦੱਸਿਆ ਇੱਦਾਂ ਹੀ ਉਦੋਂ ਹਰਪਾਲ ਨੂੰ ਹੋਈ ਸੀਗੀ ਜਦੋਂ ਹਰਪਾਲ ਮੇਰੇ ਕੋਲ ਅੱਜ ਹੋ ਕੇ ਗਿਆ ਹੀ ਆ ਬੜੇ ਸੋਹਣੇ ਮੇਰੇ ਦਫ਼ਤਰ ਆਇਆ ਕੁਛ ਦੇਰ ਬਾਅਦ ਹੀ ਡੈਥ ਹੋ ਗਈ ਮੈਂ ਬੜਾ ਹੈਰਾਨ ਹੋਇਆ ਮੈਂ ਯਾਰ ਉਦੋਂ ਆਇਆ ਸੀਗਾ ਤਾਂ ਬੜਾ ਵਧੀਆ ਸੀਗਾ ਬਟ ਮੈਨੂੰ ਦੱਸਿਆ ਬਾਅਦ ਵਿੱਚ ਕਿ ਉਹਦੇ ਕੋਈ ਪ੍ਰੋਬਲਮ ਸੀਗੀ ਕੈਂਸਰ ਦੀ ਫਿਰ ਉਹਦੇ ਘਰ ਵੀ ਗਿਆ ਸੀਗਾ ਤਾਂ ਉਹਦੀ ਬੇਟੀ ਸਰਵਿਸ ਕਰਦੀ ਸੀਗੀ ਮੈਡੀਕਲ ਅਫਸਰ ਸੀਗੀ ਉਹ ਜਗਰਾਉਂਡ ਏਰੀਆ 'ਚ ਮੇਰਾ ਏਰੀਆ ਪੈਂਦਾ ਸੀਗਾ ਤਾਂ ਮੈਂ ਫੋਨ ਨੂੰ ਵੀ ਕਿਹਾ ਮੈਂ ਕਿਹਾ ਵੀ ਠੀਕ ਹੈ ਹਰਪਾਲ ਸਾਡਾ ਦੋਸਤ ਹੀ ਚਲਾ ਗਿਆ ਪਰ ਅਸੀਂ ਮਗਰ ਹਰਪਾਲ ਦੀ ਜਗ੍ਹਾ ਹੀ ਹਾਂ ਕੋਈ ਪ੍ਰੋਬਲਮ ਹੋਏ ਮੈਨੂੰ ਦੱਸਣਾ ਇਸੇ ਤਰ੍ਹਾਂ ਇਹਦਾ ਵੀ ਹੋਇਆ ਸੀਗਾ ਅੱਜ ਗਿਆ ਉੱਥੇ ਮੈਂ ਅਤੇ ਹੁਣ ਤਾਂ ਇਹੋ ਹੀ ਆ ਕਿ ਜਿਹੜਾ ਚਲੇ ਗਿਆ ਆ ਪਰਮਾਤਮਾ ਉਹਨੂੰ ਆਪਣੀ ਸ਼ਾਂਤੀ ਬਖਸ਼ੇ ਅਤੇ ਉਹਦੇ ਬੇਟੇ ਨੂੰ ਵੀ ਮੈਂ ਫਿਰ ਦੱਸਿਆ ਮੈਂ ਕਿਹਾ ਵੀ ਇਸ ਤੋਂ ਬਾਅਦ ਵਾਕਿਆ ਹੀ ਕਾਫੀ ਫੈਮਿਲੀ ਵਿੱਚ ਪ੍ਰੋਬਲਮ ਆਉਂਦੀ ਖਾਸ ਕਰਕੇ ਬੈਟਰ ਹਾਫ ਨੂੰ ਮੈਂ ਕਿਹਾ ਤੁਸੀਂ ਕੋਈ ਵੀ ਪ੍ਰੋਬਲਮ ਆਉਂਦੀ ਦੱਸੋ ਅਸੀਂ ਹੈਗੇ ਤੁਹਾਡੇ ਨਾਲ ਹਾਂ ਸੋ ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦੇ ਨਾਲ ਮੈਂ ਪਰਮਾਤਮਾ ਨੂੰ ਇਹੀ ਕਹਿੰਦਾ ਹਾਂ ਕਿ ਇਹਨੂੰ ਸ਼ਾਂਤੀ ਬਖਸ਼ੇ ਦੀ ਆਤਮਾ ਚਲੋ ਤੇਜਵਾਨ ਤੁਸੀਂ ਸ਼ੁਰੂ ਕਰੋ ਉਸਦੇ ਬਾਅਦ ਜਤਿੰਦਰ ਜੀ ਔਰ ਪਵਨ ਤੁਹਾਡੇ ਦੋਨਾਂ ਦੇ ਫੋਨ 'ਚ ਟਰਬਲ ਆ ਰਹੀ ਹੈ ਜੇ ਤੁਹਾਡੇ 'ਚੋਂ ਕੋਈ ਵੀ ਆਦਮੀ ਤਿਆਰ ਹੈ ਤਾਂ ਤੇਜਵਾਨ ਦੇ ਬਾਅਦ ਪਲੀਜ਼ ਸ਼ੁਰੂ ਕਰ ਦਿਓ ਜਤਿੰਦਰ ਸੂਦ ਪਹਿਲਾਂ ਪਵਨ ਬਾਅਦ ਦੇ ਵਿੱਚ ਨਹੀਂ ਉਸਦੇ ਬਾਅਦ ਖੁਰਮੀ ਸ਼ਾਹੀ ਤੇ ਰਤਨ ਖੁਰਮੀ ਸ਼ਾਹੀ ਤੇ ਰਤਨ ਨੈਕਸਟ ਤੇਜਵੰਤ ਜੀ ਹੈਲੋ ਯੂ ਆਰ ਔਨ ਦੀ ਲਾਈਨ ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੈਂ ਤੇਜਵੰਤ ਚਾਲ ਬੜੇ ਦੁੱਖ ਦੀ ਗੱਲ ਹੈ ਅੱਜ ਆਪਾਂ ਸਾਰੇ ਦੁੱਖ ਦੀ ਘੜੀ ਵਿੱਚ ਸ਼ਾਮਿਲ ਹੋਏ ਹਾਂ ਕੀਰਤੀ ਦੂਆ ਜੀ ਸਾਡੇ ਵਿੱਚ ਨਹੀਂ ਰਹਿ ਬਹੁਤ ਦੁੱਖ ਹੋਇਆ ਬਹੁਤ ਵਧੀਆ ਇਨਸਾਨ ਸੀਗੇ ਬਹੁਤ ਵਧੀਆ ਅਧਿਆਪਕ ਬੜੇ ਮਿਲਵਰਤਨ ਵਾਲੇ ਬੰਦੇ ਸੀਗੇ ਸਾਰਿਆਂ ਨਾਲ ਬਹੁਤ ਪਿਆਰ ਕਰਦੇ ਸੀਗੇ ਬਹੁਤ ਜ਼ਿਆਦਾ ਦੁੱਖ ਹੋਇਆ ਅਤੇ ਬੜੇ ਹੀ ਚੰਗੇ ਬੰਦੇ ਸੀਗੇ ਮੇਰੇ ਕੋਲ ਜ਼ਿਆਦਾ ਸ਼ਬਦ ਨਹੀਂ ਹੈਗੇ ਕਿ ਉਹਨਾਂ ਨੂੰ ਮੈਂ ਕਿਹੜੇ ਤਰੀਕੇ ਨਾਲ ਕਹਾਂ ਮੈਂ ਇੰਨਾ ਕਹਿ ਸਕਦਾ ਕਿ ਬਹੁਤ ਹੀ ਨਾਈਸ ਪਰਸਨ ਸੀਗੇ ਅਤੇ ਮੈਂ ਇਹੋ ਅਰਦਾਸ ਕਰਦਾ ਕਿ ਵਿਛੜੀ ਹੋਈ ਰੂਹ ਨੂੰ ਸ਼ਾਂਤੀ ਦੇ ਮਿਲੇ ਪਰਮਾਤਮਾ ਦੇਵੇ ਅਤੇ ਪਰਿਵਾਰ ਨੂੰ ਭਾਣਾ ਬਖਸ਼ਣ ਦਾ ਬਖਸ਼ੇ ਥੈਂਕ ਯੂ ਪਵਨ ਜੀ ਤੁਸੀਂ ਲਾਈਨ ਤੇ ਹੋ ਪਵਨ ਜੀ ਪਵਨ ਮਲਹੋਤਰਾ ਹਾਂਜੀ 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 ਅੱਜ ਅਸੀਂ ਸਾਰੇ ਫਰੈਂਡਸ ਜਿਹੜੇ ਆ ਇੱਕ ਬਹੁਤ ਹੀ ਖਾਸ ਔਰ ਦੁਨੀਆਂ ਤੋਂ ਚਲੇ ਗਏ ਜਿੰਨਾ ਵਾਪਸ ਨਹੀਂ ਆਉਣਾ ਡਾਕਟਰ ਕੀਰਤੀ ਦੂਆ ਦੇ ਕੰਡੋਲੈਂਸ ਮੀਟਿੰਗ 'ਚ ਇਕੱਠੇ ਹੋਏ ਹਾਂ ਸਾਰੇ ਭਰਾਵਾਂ ਦੇ ਵਿਚਾਰ ਸੁਣੇ ਪਰ ਐਟ ਦ ਆਊਟਸੈਟ ਇਮੈਜੀਨੇਸ਼ਨ ਤੋਂ ਬਾਹਰ ਹੈ ਵੀ ਇਹ ਕੀ ਹੋ ਗਿਆ ਐਟ ਸੱਚ ਏ ਯੰਗ ਏਜ ਨਾ ਅਸੀਂ ਸੋਚ ਸਕਦੇ ਹਾਂ ਨਾ ਕੁਛ ਨਹੀਂ ਕਰ ਸਕਦੇ ਔਰ ਐਸ ਫਾਰ ਐਸ ਕੀਰਤੀ ਦੂਆ ਇਜ਼ ਕੰਸਰਨ ਐਵਰੀਬਡੀ ਨੋਜ਼ ਹੀ ਇਜ਼ ਏ ਵੈਰੀ ਹੈਲਪਫੁਲ ਪਰਸਨੈਲਿਟੀ ਕੰਪੈਸ਼ਨ ਸੀਗਾ You are hearing me, na?
and he was a very loving fellow. And as far as our group of L78 is concerned, he was a torch bearer. Main samajhda vi agge lajan wala ja har time mainu jagan wala sada kirti dua si, who is no more in this world. ਜਿੱਥੋਂ ਤੱਕ ਉਹਦੀ ਮੈਂ ਹੈਲਪਫੁਲ ਨੇਚਰ ਦੀ ਗੱਲ ਕਰਾਂ, ਮੈਂ ਰੀਸੈਂਟਲੀ ਹੀ ਮੈਂ 30/4/2020 ਨੂੰ ਰਿਟਾਇਰ ਹੋਇਆ ਐਂਡ ਮਾਈ ਡਾਟਰ ਸ਼ੀ ਇਜ਼ ਰਾਈਡਿੰਗ ਐਟ ਮਾਈਡਾ, ਉਹਨੇ ਡਾਕਟਰ ਪਲਟਾ ਨਾਲ ਕੰਟੈਕਟ ਕੀਤਾ ਵੀ ਔਨ ਮਾਈ ਫਾਦਰਸ ਰਿਟਾਇਰਮੈਂਟ ਆਈ ਜਸਟ ਵਾਂਟ ਵੀ ਕੋਈ L78 ਤੋਂ ਵੀ ਕੁਛ ਮੈਨੂੰ ਵੀਡੀਓ ਮਿਲੇ. ਉਹਨਾਂ ਕੀਤੀ, ਯੂ ਆਰ ਹੇਅਰਿੰਗ ਵੀ? ਹੈਲੋ, ਹਾਂਜੀ ਹਾਂਜੀ ਆਵਾਜ਼ ਆ ਰਹੀ ਹੈ ਤੁਹਾਡੀ, ਕੰਟੀਨਿਊ. ਹਾਂਜੀ ਆ ਰਹੀ ਹੈ ਤੁਹਾਡੀ ਆਵਾਜ਼, ਕੰਟੀਨਿਊ ਪਲੀਜ਼. ਚਲੋ, ਆਮ ਨਾਟ ਬਟ ਆਮ ਜਸਟ ਸਪੀਕਿੰਗ ਇਫ ਯੂ ਆਰ ਹੀਅਰਿੰਗ. ਔਰ ਮੇਰੀ ਬੇਟੀ ਨੇ ਡਾਕਟਰ ਪਲਟਾ ਜੀ ਨੂੰ ਫੋਨ ਕੀਤਾ ਐਂਡ ਥਰੂ ਭਾਰਦਵਾਜ ਕੁਛ ਮੇਰੀਆਂ ਫੋਟੋਗ੍ਰਾਫਸ ਸੀਗੀਆਂ ਕਾਲਜ ਟਾਈਮ ਦੀਆਂ, ਉਹ ਇਕੱਠੀਆਂ ਹੋ ਕੇ ਐਂਡ ਮਾਈ ਕੀਰਤੀ ਦੁਆ, ਮੈਂ ਬੜੇ ਦੁਖੀ ਹਿਰਦੇ ਨਾਲ ਕਹਿੰਦਾ, ਹੀ ਕ੍ਰੀਏਟਿਡ ਏ ਵੀਡੀਓ ਔਰ ਜਿਹੜੀ ਉਹਨੇ ਮੇਰੀ ਡਾਟਰ ਨੂੰ ਭੇਜੀ, ਹੂ ਸ਼ੀ ਲਿੰਕਡ ਐਂਡ ਦੈਨ ਉਹਨੇ ਮੇਰੀ ਰਿਟਾਇਰਮੈਂਟ ਤੇ ਮੈਨੂੰ ਆਈ. ਔਰ ਆਈ ਕੈਨੋਟ ਇਮੈਜਿਨ ਵੀ ਮੇਰੀ ਡਾਟਰ ਨੇ ਕੀਰਤੀ ਦੁਆ ਨਾਲ ਡਾਇਰੈਕਟ ਲਿੰਕ ਕੀਤਾ. ਔਰ ਜਦੋਂ ਮੈਂ ਮੈਨੂੰ ਮੈਸੇਜ ਮੈਨੂੰ ਕੀਰਤੀ ਦੁਆ ਦਾ ਮਿਲਿਆ, ਮੇਰੀ ਡਾਟਰ ਨੂੰ ਮੈਨੂੰ ਪਹਿਲਾਂ ਪਤਾ ਲੱਗ ਗਿਆ ਵੀ ਡਾਕਟਰ ਕੀਰਤੀ ਇਸ ਨੋ ਮੋਰ ਇਨ ਦਿਸ ਵਰਲਡ. ਔਰ ਉਹ ਇੰਨੀ ਦੁਖੀ ਹੋਈ, ਉਹ ਔਰ ਉਹਦੇ ਜੋ ਵਰਡ ਸੀਗੇ ਉਹ ਕਹਿੰਦੀ ਵੀ ਉਹ ਤਾਂ ਬਹੁਤ ਅੱਛੇ ਥੇ, ਪਾਪਾ ਕਿਆ ਹੋ ਗਿਆ ਉਨਕੋ, ਅਭੀ ਤੋ ਵੋ ਛੋਟੇ ਸੇ ਥੇ, ਆਪਸੇ ਵੀ ਯੰਗ ਥੇ, ਬੜੇ ਖੁਸ਼ ਰਹਿਤੇ ਥੇ. ਸੋ ਸ਼ੀ ਟਾਕ ਲਾਈਕ ਦੈਟ. ਦੇਖੋ ਸਾਨੂੰ ਕਿੰਨਾ ਪਰਸਨਲ ਲਾਸ ਹੋਇਆ ਉਹਨਾਂ ਦੇ ਨਾਲ, L78 ਨੂੰ ਪਲੱਸ ਟੋਟਲ ਵੈਟਨਰੀ ਫੈਟਰਨਿਟੀ ਨੂੰ ਇੰਨਾ ਜ਼ਿਆਦਾ ਲਾਸ ਹੋਇਆ ਵੀ ਜਿਹੜਾ ਅਸੀਂ ਇਮੈਜਿਨ ਨਹੀਂ ਕਰ ਸਕਦੇ. ਔਰ ਮੇਰਾ ਤਾਂ ਜਿਹੜਾ ਅੱਜ ਦੀ ਇਸ ਦੁੱਖ ਦੀ ਮੀਟਿੰਗ ਦੇ ਵਿੱਚ ਇੱਕੋ ਹੀ ਮੈਸੇਜ ਹੈ ਵੀ ਇੱਕ ਤਾਂ ਪਰਮਾਤਮਾ ਉਹਨਾਂ ਦੀ ਫੈਮਿਲੀ ਨੂੰ ਏਡਾ ਵੱਡਾ ਲਾਸ ਜਿਹੜਾ ਹੋਇਆ ਉਹਨਾਂ ਦੇ ਬੇਟਿਆਂ ਨੂੰ ਬੀਅਰ ਕਰਨ ਦੀ ਸਟਰੈਂਥ ਦੇਵੇ. ਔਰ ਸਾਡੇ ਅਸੀਂ ਸਾਰਾ ਮਤਲਬ ਕਿ ਪਰਸਨਲੀ ਔਰ ਸਾਰੇ ਹੀ ਅਸੀਂ ਉਹਨਾਂ ਦੇ ਫੈਮਿਲੀ ਦੇ ਨਾਲ ਹਾਂ, ਜਿਹੜੇ ਕੋਈ ਆਉਣ ਵਾਲੇ ਸਮੇਂ 'ਚ ਉਹਨਾਂ ਦੀਆਂ ਮੁਸ਼ਕਲਾਂ ਆਉਂਦੀਆਂ ਅਸੀਂ ਉਹਨਾਂ ਦਾ ਸਾਥ ਦੇਵਾਂਗੇ. ਸਾਨੂੰ ਵੈਸੇ ਵੀ ਸਾਰੇ ਗਰੁੱਪ ਐਜ਼ L78 ਇਜ਼ ਅ ਵੈਰੀ ਬਿਗ ਫੈਮਿਲੀ ਔਰ ਬੜੀ ਇਕੱਠੀ ਫੈਮਿਲੀ ਹੈ ਔਰ ਇਹ ਇੱਕ ਸਿੰਬਲ ਆਫ ਟੁਗੈਦਰਨੈਸ ਹੈ. ਸਾਰੇ ਅਸੀਂ ਇਕੱਠੇ ਰਹਿੰਦੇ ਹਾਂ, ਸਾਨੂੰ ਫਰੀਕੁਐਂਟਲੀ ਹੀ ਮਿਲਣਾ ਚਾਹੀਦਾ, ਫਰੀਕੁਐਂਟਲੀ ਇੱਕ ਦੂਜੇ ਨਾਲ ਟਾਕਿੰਗ ਕਰਨਾ ਚਾਹੀਦਾ, ਕਿਉਂਕਿ ਵੀ ਆਰ ਆਲ ਅਬਾਵ 60 ਈਅਰਸ. ਔਰ ਕਿਸੇ ਤਰ੍ਹਾਂ ਦੇ ਡਿਫਰੈਂਸਿਸ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਪਾਸਟ ਜੀ ਕੋਈ ਹੈਪਨਿੰਗ, ਉਹਨਾਂ ਤੋਂ ਉੱਪਰ ਉੱਠ ਕੇ ਸਾਨੂੰ ਇੱਕ ਦੂਜੇ ਨਾਲ ਪਿਆਰ ਕਰਨਾ ਚਾਹੀਦਾ ਔਰ ਇੱਕ ਦੂਜੇ ਨਾਲ ਮੀਟਿੰਗ ਔਰ ਇੱਕ ਦੂਜੇ ਦਾ ਹੈਲਪਫੁਲ ਹੋਣਾ ਚਾਹੀਦਾ, ਤਾਂ ਕਿ ਜਿਹੜਾ ਸਾਡਾ ਔਰ ਇਹੋ ਹੀ ਇੱਕ ਹੈਪੀ ਲਿਵਿੰਗ ਸਾਡੀ ਹੋ ਸਕਦੀ ਵੀ ਅਸੀਂ ਸਾਰੇ ਇਸ ਤਰ੍ਹਾਂ ਇੱਕ ਇੱਕ ਕਰਕੇ ਵੀ ਆਰ ਲੂਜ਼ਿੰਗ ਅਵਰ ਫਰੈਂਡਸ ਅਵਰ ਫੈਮਿਲੀ ਮੈਂਬਰਸ. ਪਲੀਜ਼ ਪਰਮਾਤਮਾ ਜਿਹੜੀਆਂ ਰੂਹ ਵਿਛੜ ਗਈਆਂ ਹਨ ਉਹਨਾਂ ਨੂੰ ਵੀ ਆਪਣੇ ਚਰਨਾਂ 'ਚ ਰੱਖੇ ਔਰ ਡਾਕਟਰ ਕੀਰਤੀ ਦੁਆ ਔਰ ਇਹਦੀ ਸਾਰੀ ਫੈਮਿਲੀ ਨੂੰ ਇੰਨੀ ਕੁ ਸਟਰੈਂਥ ਮਿਲੇ, ਇੰਨੀ ਕੁ ਸ਼ਕਤੀ ਮਿਲੇ ਪਰਮਾਤਮਾ ਇਹਨਾਂ ਦਾ ਸਮੇਂ ਜਿਹੜਾ ਪਰਮਾਤਮਾ ਆਪਣੇ ਚਰਨਾਂ 'ਚ ਲਾ ਕੇ ਅੱਗੇ ਬਹੁਤ ਅੱਛਾ ਨਿਕਾਲੇ. ਵਿਦ ਦੈਟ ਆਈ ਐਂਡ ਮਾਈ ਸਪੀਚ ਵਿਦ ਹੈਵੀ ਹਾਰਟ ਆਈ ਐਮ ਕਲੋਸਿੰਗ ਮਾਈ ਸੈਲਫ. ਥੈਂਕ ਯੂ ਸੂਤ ਸਾਹਿਬ, ਤੁਸੀਂ ਲਾਈਨ ਤੇ ਜੀ. ਦੋਸਤੋ ਦੇਖੀਏ, ਇਹ ਬੜਾ ਅਜੀਬ ਲੱਗ ਰਿਹਾ ਵੈਸੇ ਬਾਤ ਕਰਤੇ ਹੋਏ, ਔਰ ਸਮੇਂ ਵੀ ਬਹੁਤ ਅਜੀਬ ਹੈ. ਡਾਕਟਰ ਕੀਰਤੀ ਦੁਆ ਕੈਮਰਾ ਠੀਕ ਕੈਮਰਾ ਉਲਟਾ ਕਰ ਲੋ, ਹਾਂ ਉਲਟਾ ਕਰ ਲੋ ਕੈਮਰਾ. ਕੰਡੋਲੈਂਸ ਮੈਸੇਜ ਕੇ ਬਾਰੇ ਮੈਂ ਪੜ੍ਹਨਾ ਔਰ ਬੋਲਣਾ ਬਹੁਤ ਹੀ ਸੂਦ ਸਾਹਿਬ ਕਹਿ ਮਤਲਬ ਆਪਣੋ ਕੇ ਬਾਰੇ ਮੈਂ ਕੋਈ ਮੈਸੇਜ ਪੜ੍ਹਨਾ ਕੰਡੋਲੈਂਸ ਕਾ ਇਹ ਬਹੁਤ ਡਿਫਿਕਲਟ ਜੋਬ ਹੈ ਔਰ ਸਪੈਸ਼ਲੀ ਡਾਕਟਰ ਕੀਰਤੀ ਦੁਆ ਨੇ ਤੋ ਇਹ ਪ੍ਰੂਵ ਕਰ ਦਿਆ ਕਿ ਡੈਥ ਕੇ ਬਾਅਦ ਵੀ ਉਹ ਕੇ ਬਾਰੇ ਮੈਂ ਕਈ ਕੁਛ ਹਮਨੇ ਉਨਕੀ ਕੁਆਲਿਟੀਜ਼ ਕੇ ਬਾਰੇ ਮੈਂ ਬਾਤ ਕੀ ਹੈ, ਲੇਕਿਨ ਜੋ ਮੇਰੇ ਕੋ ਲੱਗਤਾ ਹੈ ਹੀ ਵਾਜ਼ ਏ ਬਿਗ ਕਨੈਕਟਰ ਆਲਸੋ, ਉਸਨੇ ਹਮ ਸਭਕੋ ਇੱਕ ਪਲੇਟਫਾਰਮ ਪੇ ਅੱਜ ਇਕੱਠਾ ਕਰ ਦਿਆ, ਇਹ ਉਸਕੀ ਖੂਬੀ ਹੋਗੀ. ਕੈਮਰਾ ਅਭੀ ਵੀ ਉਲਟਾ ਜੀ. ਅੱਛੇ ਦਿਲ ਕੇ ਆਦਮੀ ਥੇ, ਤਭੀ ਜੋ ਹੈ ਇਹ ਸਭ ਸੰਭਵ. ਐਂਡ ਆਈ ਵਿਲ ਜਸਟ ਰੀਡ, ਅਗਰ ਮੇਰਾ ਫੋਟੋ ਨਹੀਂ ਆ ਰਿਹਾ ਕੋਈ ਬਾਤ ਨਹੀਂ, ਦੈਟ ਡਜ਼ਨਟ ਮੈਟਰ. ਇੱਕ ਪਲੇਟਫਾਰਮ ਪੇ ਅੱਜ ਹਮ ਸਭ ਲੋਕ ਇਕੱਠੇ ਹੋਏ ਬਿਕੋਜ਼ ਆਫ
his blessings, and he was a person like that. I have very fond memories of Kirti during PAU time. We used to visit his home and meet his parents, his two brothers, and a very warm-hearted person. And the family was also very good. मम्मी उनके और पापा भी बहुत बढ़िया थे और दोनों भाई भी बहुत अच्छे थे बड़े he got all संस्कार from his family. वो आगे भी उनके परिवार बहुत ही बढ़िया. तो ये जो कीर्ति के बारे में much has been said about him, and I think apart from being a very good human being, he was a great professional also and a very all rounder. I think किसी भी फील्ड के बारे में बात कर लीजिए, डॉक्टर कीर्ति दुआ का नाम आ ही जाएगा. मेरे को भी उनके जो आर्टिकल बहुत अच्छे लगते थे, जब भी समय मिलता था जरूर नजर आया तो जरूर पढ़ लेता था और उसको मैं फीडबैक भी देता था. बहुत अनटाइमली हुआ है, टाइम भी ऐसा है कि लोग उनसे मिल भी नहीं पाए, क्योंकि उसके पास जो नजदीक थे वो लोग जा भी नहीं पाए. इस समय में अगर ऐसा कुछ हो रहा है किसी के साथ तो बहुत ही बुरा है, और खासकर अपनों के बारे में हो तो और भी ज्यादा बुरा है. तो आई थिंक माई सिंसियर कंडोलेंसेस टू द फैमिली. बहुत बड़ा जीवन अभी आगे है, बच्चे उनके वेल सेटल्ड हैं, पर फिर भी जो है एक अधूरा है. आई थिंक वी लॉस्ट मैनी थिंग्स, और ही हैज गिवन अस मैनी क्लूज टू कम टुगेदर, remain together in spite of all the differences. I suggest maybe, I don't know, this came in my mind, we can start a, because he was a different kind of person, we can constitute some kind of a trophy in his memory, maybe in the field of fine arts or maybe wildlife or whatever he can decide. So that will be a wonderful thing for him. All our friends who lost, who are not with us, 8-9 people, they were all wonderful people, but because this incident came just now, so I thought this will be a big tribute to Dr. Kirti and his professional life. So that's all from my side, sincere condolences, and khurmi mere khayal line te nahi hai, Dr. Shahi please, Shahi de baad Dr. Ratan, Ratan de baad Gurcharan please. हाँ जी जगदीश, मेरी आवाज आ रही है? आ रही है जी. अच्छा, बहुत दुख होया सुन के. बहुत ही मुश्किल टाइम है, बड़े देयर इज नो वर्ड्स टू एक्सप्रेस द सैडनेस. जिवें मेरे वीर ने किसी ने कहा भी हर बंदा जिहड़ा उन्हूं मिलदा सीगा उन्हूं यह लगदा सी मैं ही कीर्ति दे कोले आ. मैनू भी यही लग्या सी भी मैं कीर्ति दे बहुत कोले सी, क्योंकि मैं 6 साल नजदीक ही नौकरी कीती, अक्सर PAU जांदा रहिंदा सीगा. पर सारिया दी गल्लां सुन के मैनू यही लगता भी मैनू तो बहुत ही घट पता सी, तुहानू सब नू बहुत ज्यादा पता उस बारे ते. पर मैनू इन्ना बड़ा खुशी की गल है भी मैं एक 78 दा, मैं भी एक छोटा जिहा हिस्सा हैगा ते मेरे नाल ही 78 दे विच वो भी सीगा, ते यही बहुत बड़ा प्राउड फील हुंदा मैनू. मैं ये अरदास करदा कि उहदी फैमिली नू शक्ति मिले, उहदी जिहड़ा लॉस हैगा जिहड़ा सब नू पता उहनां नू हैगा, उहनां नू शक्ति मिले उहनू सहन दी, ते बाकी सानू सब नू भी यह मिले. अज असीं बड़ी देर बाद एक दूजे नू देख रहे हां, पर बड़े दुख दे टाइम च देख रहे हां, होपफुली अगे मिलदे रहांगे इसे तरह नाल. दैट्स इट, थैंक यू. डॉक्टर रतन, रतन प्लीज, रतन दे बाद डॉक्टर गुरचरण दे सोडी. डॉक्टर रतन, हेलो, कैन यू हियर मी? यस. ओके, सारे L70 परिवार नू पहला तां सत श्री अकाल. एंड yes, it's a very difficult time. I am thankful to, first of all, to our L78 team organizing this condolence meet, particularly Jashwant, Jagdish, Dr. Palta, and everybody, in fact. Much has been said already. I will be very short on this. I don't have much words to say. We have a sincere condolences with you, Kirti. Kirti, you was a wonderful person.
He was a wonderful person in all walk of life. That's what I can say. One thing I would like to say that, Kirti, you always had a beautiful smile on your face. Words are never adequate for me to express my grief. Yes, please know that you are in our thoughts and prayers. When I was there in India, when I met you, I still remember we sat in a student home and it took a few minutes when you posted my picture on Facebook. You said so many good words about me. And I realized I am not worth those words. It's really so much has been said by everybody. And I feel after this meet, so many things can be said which are missed here. You are just like a kind of encyclopedia and role model for us to how to live the life. Each moment is filled with sorrow at this time. I already canceled my couple of other meet going parallelly somewhere else. But my thoughts are always here with you at this moment. I want to spend all my time with you in my thoughts. I don't want to prolong now and would like to stop at this time. Dr. Gurcharan Taliwal, please. Dr. Sat Sri Akal. Meri pehla sade sare group naal eh bahut hi dukh di ghadi assi ikatthe hoye haan. Sanu sabnu pata vi Dr. Kirti Dua kiho jeha aadmi si ge, kiho jehi ohdi smile si. ਕਿੰਨਾ ਉਹ ਲੋਕਾਂ ਨੂੰ ਪਿਆਰ ਕਰਦਾ ਸੀ ਮੇਰੀ ਬਾਕੀਆਂ ਦੀ ਵੀ ਐਸੋਸੀਏਸ਼ਨ ਹੈਗੀ ਹੈ ਤਕਰੀਬਨ 42 ਸਾਲ ਤੋਂ ਮੇਰੀ ਤਾਂ ਐਜ਼ ਏ ਕੁਲੀਗ ਉਹਨਾਂ ਨਾਲ 35 ਸਾਲ ਤੋਂ ਰਹੀ ਐਸੋਸੀਏਸ਼ਨ ਐਜ਼ ਏ ਕੁਲੀਗ ਇੱਕ ਬਹੁਤ ਹੀ ਵਧੀਆ ਇਨਸਾਨ ਜਿਹਨੇ ਆਪਦੀ ਸਾਰੀ ਜ਼ਿੰਦਗੀ 'ਚ ਕਦੇ ਰਿਐਕਟ ਨਹੀਂ ਕੀਤਾ ਕਦੇ ਉਸ ਇਨਸਾਨ ਨੇ ਕਦੇ ਗੁੱਸਾ ਹੋ ਕੇ ਨਹੀਂ ਦਿਖਾਇਆ ਉਹਨੇ ਕਦੇ ਵੀ ਕ੍ਰਿਬ ਨਹੀਂ ਕੀਤਾ ਉਹਦਾ ਹੀ ਹੱਸ ਕੇ ਮਿਲਣਾ ਸਭ ਨੂੰ ਤੁਰੇ ਜਾਂਦੇ ਬੰਦਿਆਂ ਨੂੰ ਘੜਾ ਕੇ ਉਹਨੇ ਗੱਲਾਂ ਕਰਨ ਲੱਗ ਜਾਣੀਆਂ ਉਹਨਾਂ ਦਾ ਹਾਲ ਚਾਲ ਪੁੱਛਣ ਲੱਗ ਜਾਣਾ ਉਹ ਸਾਡਾ ਹੀ ਦੋਸਤ ਨਹੀਂ ਸੀਗਾ ਉਹ ਪਸ਼ੂਆਂ ਦਾ ਵੀ ਦੋਸਤ ਸੀਗਾ ਉਹਨਾਂ ਦੇ ਜਿਹੜੇ ਓਨਰ ਸੀਗੇ ਉਹਨਾਂ ਨਾਲ ਫੋਨ ਨੰਬਰ ਲੈ ਲੈਂਦਾ ਸੀਗਾ ਉਹਨਾਂ ਤੋਂ ਵੀ ਤੁਹਾਡੇ ਐਨੀਮਲ ਦਾ ਕੀ ਹਾਲ ਆ ਕੀ ਹੋਇਆ ਕਿਵੇਂ ਹੋਇਆ ਇਸ ਤੋਂ ਬਾਅਦ ਉਸਨੇ ਇੱਕ ਹੋਰ ਵੀ ਸ਼ੁਰੂ ਕੀਤਾ ਸੀ ਲੰਗਰ ਜਿਹੜੇ ਕੋਈ ਫਾਰਮਰ ਨਹੀਂ ਅਫੋਰਡ ਕਰ ਸਕਦੇ ਉਹਨਾਂ ਨੂੰ ਖਾਣ ਦੀ ਪ੍ਰੋਬਲਮ ਹੁੰਦੀ ਹੈ ਕਿਉਂਕਿ ਸਾਡੇ ਕੋਲ ਸਾਡੇ ਹੋਸਪਿਟਲ ਵਿੱਚ ਕੋਈ ਇਸ ਯੂਨੀਵਰਸਿਟੀ ਫੈਸਿਲਿਟੀ ਨਹੀਂ ਹੈ ਉਸਨੇ ਅਰੇਂਜ ਕੀਤਾ ਹੁੰਦਾ ਸੀ ਸਟੂਡੈਂਟਸ ਨਾਲ ਗਰੁੱਪ ਬਣਾ ਕੇ ਜਿਹਨਾਂ ਨੂੰ ਵੀ ਲੰਗਰ ਚਾਹੀਦਾ ਉੱਥੇ ਜਾਂ ਹੋਸਟਲ ਲੈ ਜਾਣਾ ਜਾਂ ਉਹਨਾਂ ਨੂੰ ਉੱਥੇ ਲੰਗਰ ਪਹੁੰਚਾ ਦੇਣਾ ਇਸ ਤੋਂ ਬਿਨਾਂ ਜਿਹੜੀਆਂ ਉਹਦੀਆਂ ਹੋਬੀਜ਼ ਵੀ ਸੀਗੀਆਂ ਲੱਗਦਾ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਹੋਣਾ ਉਹਨੇ ਆਪਣੇ ਸਵੇਰ ਦਿਨ ਦਾ ਜਿਹੜਾ ਟਾਈਮ ਇਸ ਤਰ੍ਹਾਂ ਬਤੀਤ ਕਰਦਾ ਸੀ ਕਦੇ ਉਹਦੇ ਕੋਲ ਤੋਤੇ ਆ ਜਾਂਦੇ ਸੀ ਉਹਨਾਂ ਨੂੰ ਰੋਟੀ ਪਾ ਦੇਣੀ ਕਦੇ ਚਿੜੀਆਂ ਆ ਗਈਆਂ ਕਦੇ ਮੈਨਾ ਆ ਗਿਆ ਕਦੇ ਕੁੱਤਾ ਆ ਗਿਆ ਉਹਨੇ ਉਹ ਆਪਸ ਵਿੱਚ ਕਦੇ ਫਾਈਟ ਨਹੀਂ ਸੀ ਕਰਦੇ ਉਹਨਾਂ ਉਹਨਾਂ ਨੂੰ ਇਸ ਤਰ੍ਹਾਂ ਪਿਆਰ ਉਹਨਾਂ ਜਿਵੇਂ ਟਾਈਮ ਫਿਕਸ ਹੁੰਦਾ ਇਹਨਾਂ ਕੁੱਤੇ ਨੇ ਆਇਆ ਤੇ ਉਹਨੇ ਆ ਕੇ ਲੈ ਜਾਣਾ ਉਹ ਸਾਰਿਆਂ ਦਾ ਇੱਕ ਨੇਚਰ ਲਵਿੰਗ ਪਰਸਨੈਲਿਟੀ ਸੀ ਮੈਨੂੰ ਲਾਸਟ ਟਾਈਮ ਉਹ ਤਕਰੀਬਨ ਲਾਸਟ ਟਾਈਮ ਜਿਹੜੀ ਮੇਰੀ ਮੀਟਿੰਗ ਆ ਉਹ 27 ਮਈ ਨੂੰ ਹੋਈ ਹੈ ਮੈਂ ਆਪਣਾ ਸਮਾਨ ਇਕੱਠਾ ਕਰ ਰਿਹਾ ਸੀਗਾ ਵੀ ਮੈਂ 31 ਰਿਟਾਇਰ ਹੋਣਾ ਮੇਰੇ ਕਮਰੇ 'ਚ ਆ ਕੇ ਪੈ ਗਿਆ ਪੁੱਛਣ ਲੱਗ ਗਿਆ ਭਾਈ ਵੀ ਹੁਣ ਤੈਂ ਰਿਟਾਇਰਮੈਂਟ ਤੋਂ ਬਾਅਦ ਕੀ ਕਰਨਾ ਮੈਂ ਕਿਹਾ ਵੀ ਮੈਂ ਤਾਂ ਕੁਛ ਨਹੀਂ ਕਰਨਾ ਫਿਰ ਅਸੀਂ ਹੱਸਣ ਲੱਗ ਗਏ ਵੀ ਤੂੰ ਵੀ ਹੁਣ ਅਕਤੂਬਰ 'ਚ ਰਿਟਾਇਰ ਹੋਣਾ ਆਪਾਂ ਫਿਰ ਇਕੱਠੇ ਹੋ ਕੇ ਕਰਾਂਗੇ ਕਹਿੰਦਾ ਨਹੀਂ ਮੇਰੀ ਤਾਂ ਇੱਕੋ ਹੀ ਤਮੰਨਾ ਮੈਂ ਵਰਲਡ ਟੂਰ ਲਾਉਣਾ ਮੈਂ ਤਾਂ ਘੁੰਮਣਾ ਫਿਰ ਪਰ ਜੋ ਵੀ ਹੋਇਆ ਪਰਮਾਤਮਾ ਨੇ ਬਹੁਤ ਹੀ ਮਾੜਾ ਕੀਤਾ ਪਰ ਮੈਨੂੰ ਐਂ ਲੱਗਦਾ ਹੀ ਹੈਜ਼ ਇੰਜੋਇਡ ਹਿਜ਼ ਲਾਈਫ ਚਾਹੇ ਉਹਦੀ ਲਾਈਫ ਥੋੜ੍ਹੀ ਸੀਗੀ ਪਰ ਉਹਨੇ ਹੀ ਹੈਜ਼ ਇੰਜੋਇਡ ਟੂ ਦੀ ਫੁੱਲੈਸਟ ਉਹਨੇ ਕਦੇ ਵੀ ਕ੍ਰਿਬ ਨਹੀਂ ਕੀਤਾ ਕਦੇ ਕਿਸੇ ਨਾਲ ਕੋਈ ਆਪਣਾ ਗੁੱਸਾ ਨਹੀਂ ਜ਼ਾਹਰ ਕੀਤਾ ਉਹ ਆਪਣੇ ਸਾਰੇ ਗਰੁੱਪ ਨੂੰ ਮੈਨੂੰ ਐਂ ਲੱਗਦਾ ਉਸਨੇ ਕਨੈਕਟ ਉਸ ਬੰਦੇ ਨੇ ਕਨੈਕਟ ਕੀਤਾ ਸਾਰਿਆਂ ਨੂੰ ਤੇ ਸਾਰੇ ਬੰਦਿਆਂ ਨਾਲ ਉਹਨੇ ਟੱਚ ਰਹਿਣਾ ਇਹ ਬਹੁਤ ਹੀ ਘੱਟ ਬੰਦਿਆਂ 'ਚ ਖੂਬੀਆਂ ਹੁੰਦੀਆਂ ਨੇ ਸੋ ਅਸੀਂ ਇਸ ਟਾਈਮ 'ਤੇ ਇਹੀ ਕਹਿ ਸਕਦੇ ਹਾਂ ਅਸੀਂ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਵੀ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਉਹਨਾਂ ਦੇ ਪਰਿਵਾਰ ਨੂੰ ਇਸ ਭਾਣਾ ਮੰਨਣ ਦਾ ਬਲ ਬਖਸ਼ੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਹੁਤ ਬਹੁਤ ਥੈਂਕ ਯੂ ਸੋਡੀ ਸਾਹਿਬ ਤੁਸੀਂ ਲਾਈਨ 'ਤੇ ਹੋ ਆਪਣੇ ਕੋਲ 20 ਮਿੰਟ ਹੋਰ ਆ
अपने को 20 मिनट के कोशिश करांगे कि जे आप सम अप कर सकी सोडी साहब के बाद अपनी भलवान जी कुछ दोस्तों ने यह अप किया कि कोई उसके बिहाफ के उत्ते या हो पर फिर भी मैं चाहूँगा कि उन्होंने जिमें डॉक्टर टी टी है उन्होंने दीपक को रिप्रजेंट किया डॉक्टर बलराज ये लाइन ते रहन अखीर दे विच एक एक मिनट इन्हां नूं भी कोशिश करांगे कि तुसीं भी लाइन ते आओ हुण डॉक्टर सोढी ते सोढी दे बाद पहलवान जी तो बाद जोशी ते जोशी दे बाद भुपिंदर जी हां जी कैन यू हियर मी लाइन तो कैन यू हियर मी हां जी हेलो ब्रदर्स लेट मी एक्सप्रेस माय सिंसियरेस्ट कंडोलेंस टू दीता भाभी बेटे राहुल एंड सिद्धार्थ एंड टू यू ऑल फ्रॉम सोढी फैमिली it's a matter of utter disbelief me to know that from the Facebook by Dr. Jagdish Verma till date, I am in awe that Kirti is not with us. I was in my office about 3 p.m. when I realized, I sat on my chair and looked at my phone that there was a message from Dr. Verma, and I could not believe it, and I did not realize that my wife, who manages my clinics, my daughter, who's a veterinarian with me, have already noticed this post, and they were acting really strange and was all hush hush. I went to her really quickly and said, did you see Dr. Kirti? They were in COVID post. And they both looked at me and said, I'm sorry, we have noticed it. And in a matter of panic, I tried calling Jagdish Verma at least, I don't know how many times, to confirm that it is real news or not. He probably has things to do. He did not answer the phones. Tried Dr. Deepak Sharma. He didn't pick up the phone. I called him again, and finally he picked up the phone and confirmed that is sad fact that Dr. Keith is not with us. I have connected with Dr. Rana, Dr. Shahi, and they all confirmed my disbelief that my friend was no longer with us. I was able to talk to Geeta Bhavi, both brothers Umesh and Varesh, and it seems like the legacy of Kirti reflects in them. Those two people have reflected in a, such a manner to accept the fact that God has been taken them away from us, but Kirti is still with us. I have to break this news to Dr. Mathew, and Mathew started with the fact ke ha Tejinder bhai veer kaise ho aap, and I was hesitant to tell him ke Dr. Mathew, I don't think I want to joke around, Dr. Dua nahi rahe, and I finally said, okay Mathew, seriously, did you read the news? And the camera Kirti is no more, and there was an utter silence from his part for a few minutes. And then I asked him, are you driving? He says, yes, I am driving. I should have waited a little while to tell him that I could not. Because I know he was visibly shaken. He was so shaken that I didn't want him to get into trouble driving. And he just came back and says, Tejinder, meri te bahut purani association hai, naal main extracurricular activities, we did a PG together. And he got himself composed for a minute, but it just dawned on it to me that at that moment, not only me, everybody is so saddened by the fact that he is no longer with us. I have talked to him so many times, I've visited him so many times. ਗੱਲਬਾਤ ਪੰਜਾਬੀ ਚ ਕਰਨੀ ਕਹਿੰਦਾ ਉਹ ਡਾਕਟਰ ਜੀ ਅਮਰੀਕਾ ਵਾਲੇ ਹੋ ਸੋਢੀ ਸਾਹਿਬ ਪਹਾੜ ਦੇ ਰਹਿਣ ਵਾਲੇ ਹੋ ਉਹ ਵੀਰ ਉਹ ਨਹੀਂ ਭਰਾ ਐਸਾ ਨਹੀਂ ਹੁੰਦਾ ਵੀ ਟਾਕ ਅਬਾਊਟ ਕਿਡਸ ਗੈਟਿੰਗ ਗਰੋਨ ਅਪ ਟੁਗੇਦਰ ਐਜੂਕੇਸ਼ਨ ਕਿਸ ਤਰ੍ਹਾਂ ਹੋਈ ਹੈ ਸ਼ਾਦੀਆਂ ਵਗੈਰਾ ਦੀ ਗੱਲ ਕਰਨੀ ਤੇ ਮੈਂ ਕਹਿੰਦਾ ਮੈਨੂੰ ਕਹਿੰਦਾ ਯਾਰ ਗੱਲ ਸੁਣ ਮੇਰੇ ਬੱਚੇ ਕਹਿਣਾ ਨਹੀਂ ਮੰਨਦੇ ਮੈਂ ਤੈਨੂੰ ਤੇਰਾ ਫੋਨ ਦੇ ਦੇਣਾ ਤੂੰ ਗੱਲ ਕਰਨਾ ਮੈਂ ਕਿਸਾ ਕਰਨਾ ਤੂੰ ਆਪਣੇ ਬੱਚੇ ਦਾ ਫੋਨ ਮੈਨੂੰ ਦੇ ਦੇ ਮੈਂ ਆਪਣੇ ਬੱਚੇ ਦਾ ਫੋਨ ਤੈਨੂੰ ਦੇ ਦੇਣਾ ਸੋ ਯੂ ਕੈਨ ਕਨਵਿੰਸ ਹਿਮ And he will always relate a funny story with a very humorous touch. We all know his achievements. I don't want to talk about it. Everybody knows it. But I think he has left such a big footprint to fit up for anybody to fill in. So my suggestion is that L78 group de bande should do some financial contribution, NRIs and India together, Jindabi Hagane,
to set up a scholarship at the Guru Angad Dev Veterinary University in Veterinary College for a young eminent veterinary scholar. And we should set up a trust fund jide vicho kisi tarike nal investments karke jo vi da interest hunda hai us basis nu assi log once a year ek scholarship diye. And then we can ask our greater veterinary fraternity. He has so many students, he has so many colleagues all over the world. I bet this fund could grow into millions if you want to, and we can sponsor more than few young eminent veterinary scholarships for in the name of Kirti. I feel that this journey with Kirti was such a short, sweet, and very content. He lived his life to the fullest. You could see him smiling. I know everybody wants to talk about student home, but maybe that was his favorite spot. Jadon main gaya student home le jaake, always sandwich, always burfi, always mose, always ja. Dr. Kalia, I met him when he was in Ludhiana. Te leke gaye hain. We sat down. He called Naresh and Minderpal Gupta, all veterinarians. And manu kehnda wait karla, Dean vi aa reha. And I know Dean Harpal was not doing well. But anyways, he came hour late, apne ambassador car de vich driver vich coat pa ke. And we had a blast there. And that was what Kirti was. So in rather we said, I think we should celebrate Kirti's life and achievement. And let's do something very concrete, which is establish a scholarship for young eminent veterinary student who could be carrying on the legacy of our dear Kirti. And with all, I know everybody said, and I will take a leave from you guys. Love you all. Thanks. ਪ੍ਰਵਾਨ ਜੀ ਤੁਸੀਂ ਲਾਈਨ ਤੇ ਹੋ ਦੋਸਤੋ ਆਪਣੇ ਟਾਈਮ ਨੂੰ ਰੱਖਦੇ ਹੋਏ ਸਾਡੇ ਸਾਰਿਆਂ ਦੇ ਦੇਖੋ ਦਿਲ ਦੁੱਖ ਦੇ ਨਾਲ ਭਰੇ ਹੋਏ ਆ ਸਾਰੇ ਹੀ ਅਸੀਂ ਇਸ ਉਦਾਸ ਟਾਈਮ ਦੇ ਉੱਤੇ ਇਸ ਘੜੀ ਦੇ ਉੱਤੇ ਬਹੁਤ ਅਸੀਂ ਐਕਸਪਲੋਰ ਕਰਨਾ ਚਾਹੁੰਦੇ ਹਾਂ ਦੱਸਣਾ ਚਾਹੁੰਦੇ ਹਾਂ ਸੁਣਨਾ ਚਾਹੁੰਦੇ ਹਾਂ ਪਰ ਥੋੜ੍ਹਾ ਜਿਹਾ ਟਾਈਮ ਦੇ ਨਜ਼ਾਕਤ ਨੂੰ ਰੱਖ ਕੇ ਆਪਾਂ ਰੱਖੀਏ ਤਾਂ ਕਿ ਟਾਈਮ ਸਿਰ ਆਪਾਂ ਇਸ ਨੂੰ ਸਮਅਪ ਕਰ ਸਕੀਏ ਤਾਂ ਓਨੇ ਕੁ ਆਪਾਂ ਸੈਂਟੀਮੈਂਟ ਜਿੰਨੇ ਕਰ ਸਕਦੇ ਕੁਛ ਦੋਸਤ ਜਿਵੇਂ ਜੱਸੀ ਬਾਸੀ ਆਪਣੇ ਦੁੱਖ ਨੂੰ ਨਹੀਂ ਰੱਖ ਸਕਿਆ ਉਸਨੂੰ ਬੰਦ ਕਰਨਾ ਪਿਆ ਪਰ ਉਹ ਦੁਬਾਰਾ ਲਾਈਨ ਤੇ ਆ ਗਏ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਦੁਬਾਰਾ ਥੋੜਾ ਟਾਈਮ ਫਿਰ ਮਿਲੇ ਤਾਂ ਕਿ ਆਪਣੇ ਉਹ ਦੁੱਖ ਵਿਅਕਤ ਕਰ ਸਕਣ ਜਿਹੜੇ ਬੰਦੇ ਨਹੀਂ ਆਪਟ ਆਊਟ ਕੀਤੇ ਸੀ ਉਹ ਵੀ ਕਰ ਸਕਣ ਇਸ ਲਈ ਤਿੰਦਰ ਪ੍ਰਵਾਨ ਜੀ ਜੇ ਤੁਸੀਂ ਨਹੀਂ ਹੋ ਤੇ ਡਾਕਟਰ ਭੁਪਿੰਦਰ ਆ ਗਏ ਆ ਲਾਈਨ ਤੇ ਪਾਠ ਭੁਪਿੰਦਰ ਸ਼ੁਰੂ ਕਰਨਗੇ ਭੁਪਿੰਦਰ ਦੇ ਬਾਅਦ ਬਲਰਾਜ ਡਾਕਟਰ ਜੋਸ਼ੀ ਤੇ ਫਿਰ ਡਾਕਟਰ ਬੇਦੀ ਡਾਕਟਰ ਜਗਦੀਸ਼ ਮੇਰੀ ਆਵਾਜ਼ ਸੁਣਦੀ ਹੈ ਹਾਂਜੀ ਸੁਣਦੀ ਹੈ ਜੀ ਸ਼ੁਰੂ ਕਰੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ 78 ਬੈਚ ਦੇ ਸਾਰੇ ਜਿਹੜੇ ਆਪਣੇ ਮਿੱਤਰ ਨੇ ਉਹਨਾਂ ਸਾਰਿਆਂ ਨੂੰ ਮੈਂ ਗੁਰੂ ਮਹਾਰਾਜ ਵੱਲੋਂ ਬਖਸ਼ੀ ਫਤਿਹ ਬੁਲਾਉਂਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੇ ਸਾਰਿਆਂ ਦੇ ਬਹੁਤ ਹੀ ਹਰਮਨ ਪਿਆਰੇ ਦੋਸਤ ਡਾਕਟਰ ਕੀਰਤੀ ਦੁਆ ਜਿਹੜੇ ਪਿਛਲੇ ਦਿਨੀ ਅਚਨਚੇਤ ਬੇਵਕਤ ਇਸ ਫਾਨੀ ਸੰਸਾਰ ਨੂੰ ਛੱਡ ਕੇ ਸਾਡੇ ਕੋਲ ਚਲੇ ਗਏ ਨੇ ਉਹਨਾਂ ਦੇ ਜਾਣ ਨਾਲ ਸਾਨੂੰ ਸਾਰਿਆਂ ਨੂੰ ਬਹੁਤ ਹੀ ਅਸਹਿ ਤੇ ਅਕਹਿ ਸਦਮਾ ਲੱਗਾ ਹੈ ਸਾਡੇ ਅਨਮੋਲ ਹੀਰਾ ਚਲੇ ਜਾਣ ਦੇ ਨਾਲ ਜਿੱਥੇ ਸਾਨੂੰ 78 ਬੈਚ ਨੂੰ ਏਡਾ ਵੱਡਾ ਧੱਕਾ ਲੱਗਾ ਹੈ ਸਾਨੂੰ ਸਦਮਾ ਲੱਗਾ ਹੈ ਉੱਥੇ ਹੀ ਡਾਕਟਰ ਕੀਰਤੀ ਦੁਆ ਦੇ ਪਰਿਵਾਰ ਨੂੰ ਉਹਨਾਂ ਦੇ ਚਲੇ ਜਾਣ ਦੇ ਨਾਲ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪੈ ਗਿਆ ਹੈ ਅਸੀਂ ਕਦੀ ਸੋਚਿਆ ਵੀ ਨਹੀਂ ਸੀ ਇਹ ਅਚਿੰਤੇ ਬੈਚ ਪੈਣ ਵਾਲੀ ਗੱਲ ਹੋਈ ਹੈ ਅਸੀਂ ਕਦੀ ਸੋਚਿਆ ਵੀ ਨਹੀਂ ਵੀ ਸਾਡਾ ਇਤਨਾ ਜਿਗਰੀ ਯਾਰ ਜਿਹੜਾ ਸਾਨੂੰ ਸਾਰਿਆਂ ਨੂੰ ਖੁਸ਼ ਰੱਖਦਾ ਹੈ ਤੇ ਸਾਨੂੰ ਸਾਰਿਆਂ ਨੂੰ ਹਮੇਸ਼ਾ ਉਹਦਾ ਚਿਹਰਾ ਖੁਸ਼ੀ ਚਿਹਰਾ ਹੀ ਸਾਨੂੰ ਸਾਡੇ ਨਜ਼ਰ ਆਉਂਦਾ ਸੀ ਕਦੀ ਉਦਾਸ ਚਿਹਰਾ ਨਹੀਂ ਵੇਖਿਆ ਤੇ ਹਮੇਸ਼ਾ ਚੜ੍ਹਦੀ ਕਲਾਂ 'ਚ ਰਹਿਣ ਵਾਲਾ ਸਾਡਾ ਯਾਰ ਜਿਹੜਾ ਸਾਨੂੰ ਸਾਰਿਆਂ ਨੂੰ ਤੇ ਆਪਣੇ ਹੱਸਦੇ ਖੇਡਦੇ ਪਰਿਵਾਰ ਨੂੰ ਇੱਦਾਂ ਛੱਡ ਕੇ ਐਡੀ ਛੇਤੀ ਚਲਾ ਜਾਏਗਾ ਡਾਕਟਰ ਕੀਰਤੀ ਦੁਆ ਜਿਹੜਾ ਸਾਡੀ 78 ਬੈਚ ਦਾ ਮੈਂ ਸਮਝਣਾ ਵੀ ਰੂਹ ਸੀ ਉਹਨਾਂ ਦੇ ਗੁਣ ਗੁਣ ਲਿਖੀਏ ਤੇ ਇੰਨਾ ਸਾਡੇ ਕੋਲ ਸਮਾਂ ਨਹੀਂ ਹੈਗਾ ਮੇਰੇ ਦੋਸਤਾਂ ਨੇ ਅੱਗੇ ਦੱਸੇ ਨੇ ਉਹ ਜਰਨਲਿਸਟ ਸਨ ਕਲੀਨੀਸ਼ੀਅਨ ਸਨ ਇੱਕ ਬਹੁਤ ਹੀ ਟਰੈਵਲਰ ਸਨ ਤੇ ਮੈਂ ਜਦੋਂ ਵੀ ਕਿਤੇ ਯੂਨੀਵਰਸਿਟੀ ਜਾਣਾ ਕਿਤੇ ਮੀਟਿੰਗ ਤੇ ਜਾਂ ਕਿਤੇ ਵਿਆਹ ਸ਼ਾਦੀ ਤੇ ਜਾਣਾ ਤੇ ਟੈਲੀਫੋਨ ਤੇ ਪਹਿਲਾਂ ਹੀ ਗੱਲ ਕੀਤੀ ਹੁੰਦੀ ਸੀ ਸਵੇਰੇ ਸੁੱਖ ਤੇ ਟੈਲੀਫੋਨ ਕਰਨ ਲੱਗ ਪੈਣਾ ਉਹਦੇ ਘਰੋਂ ਚਾਹ ਪੀ ਕੇ ਅਸੀਂ ਪਹਿਲਾਂ ਸੈਰ ਕਰਨੀ ਫਿਰ ਬ੍ਰੇਕਫਾਸਟ ਕਰਾ ਕੇ ਫਿਰ ਆਉਣ ਦੇਣਾ ਤੇ ਪਰਿਵਾਰ ਦਾ ਹਾਲ ਚਾਲ ਪੁੱਛ ਕੇ ਫਿਰ ਕੁਦਰਤ ਦੇ ਨਜ਼ਾਰਿਆਂ ਦੀਆਂ ਗੱਲਾਂ ਕੁਦਰਤ ਦੀਆਂ ਗੱਲਾਂ ਕਿਉਂਕਿ ਕੁਦਰਤ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਡਾਕਟਰ ਕੀਰਤੀ ਦੁਆ ਤੇ ਕਦੀ ਲੇਹ ਲਦਾਖ ਤੋਂ ਲੈ ਕੇ ਤੇ ਕੰਨਿਆ ਕੁਮਾਰੀ ਤੱਕ ਦੇ ਸਫ਼ਰ ਦੀਆਂ ਗੱਲਾਂ ਕਦੀ ਰਾਜਸਥਾਨ ਦੇ ਉੱਠਾਂ ਦੀਆਂ ਗੱਲਾਂ ਕਰਨੀਆਂ ਐਤਕਾਂ ਜਦੋਂ ਮੈਂ ਤੇ ਡਾਕਟਰ ਜਗਜੀਤ ਡਾਕਟਰ ਧਾਲੀਵਾਲ ਦੇ ਬੇਟੇ ਦੇ ਵਿਆਹ ਦੇ ਗਏ ਤੇ ਸਵੇਰੇ ਬ੍ਰੇਕਫਾਸਟ ਕਰਨ ਤੋਂ ਬਾਅਦ ਮੈਨੂੰ ਡਾਕਟਰ ਕੀਰਤੀ ਦੁਆ ਕਹਿਣ ਲੱਗਾ ਵੀ ਰੰਧਾਵਾ ਤੂੰ ਹਰ ਵਾਰੀ ਕਹਿੰਦਾ ਵੀ ਅੰਮ੍ਰਿਤਸਰ ਆ ਐਤਕਾਂ ਮੈਂ ਰਿਟਾਇਰਮੈਂਟ ਤੋਂ ਬਾਅਦ 8-10 ਦਿਨ ਤੇਰੇ ਕੋਲ ਅੰਮ੍ਰਿਤਸਰ ਆਉਣਾ ਉੱਥੇ ਬਹੁਤ ਹੀ
ਇਤਿਹਾਸਿਕ ਚੀਜ਼ਾਂ ਵੇਖਣ ਵਾਲੀਆਂ ਨੇ ਕਿਉਂਕਿ ਕਹਿੰਦਾ ਵੀ ਮੈਂ ਗੋਲਡਨ ਟੈਂਪਲ ਜਲਿਆਂਵਾਲਾ ਬਾਗ ਦੁਰਗਿਆਣਾ ਮੰਦਰ ਤੇ ਅਟਾਰੀ ਜਿਹੜਾ ਬਾਰਡਰ ਉਹਦੇ ਅੱਗੇ ਵੇਖਿਆ ਉਸ ਤੋਂ ਬਾਅਦ ਮੈਂ ਹੈਰਾਨ ਰਹਿ ਗਿਆ ਜਦੋਂ ਡਾਕਟਰ ਕੀਤੇ ਨੇ ਇਤਿਹਾਸਿਕ ਬਿਲਡਿੰਗਾਂ ਉੱਥੇ ਜਿਹੜਾ ਵਾਰ ਫੇਰ ਬਣਿਆ ਤੇ ਹੋਰ ਕਈ ਚੀਜ਼ਾਂ ਜਿਹੜੀਆਂ ਨੇ ਕੰਪਨੀ ਬਾਗ ਦੇ ਵਿੱਚ ਇੱਕ ਮਿਊਜ਼ੀਅਮ ਬਣਿਆ ਉਹ ਵੇਖਣ ਬਾਰੇ ਗੱਲ ਕੀਤੀ ਕਿਲ੍ਹਾ ਗੋਬਿੰਦਗੜ੍ਹ ਵੇਖਣ ਬਾਰੇ ਗੱਲ ਕੀਤੀ ਉਸ ਤੋਂ ਬਾਅਦ ਮੈਂ ਹੈਰਾਨ ਰਹਿ ਗਿਆ ਕਿ ਜਦੋਂ ਡਾਕਟਰ ਕੀਤੀ ਦੁਆ ਨੇ ਇੱਕ ਲਾਹੌਰ ਤੋਂ ਜਦੋਂ ਅੰਮ੍ਰਿਤਸਰ ਨੂੰ ਆਈ ਹੈ ਨਾ ਇੱਕ ਪੋਲ ਕੰਜਰੀ ਆ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦੀ ਪ੍ਰਸਿੱਧ ਨਰਤਕੀ ਜਿਹੜੀ ਨਾ ਮੋਰਾਂ ਉਹਦਾ ਡਾਂਸ ਵੇਖਿਆ ਸੀ ਤੇ ਉਹਨੂੰ ਆਪਣਾ ਕੈਂਠਾ ਲਾ ਕੇ ਦਿੱਤਾ ਸੀ ਉਸੇ ਕਰਕੇ ਅਕਾਲ ਤਖ਼ਤ ਦੇ ਜਥੇਦਾਰ ਉਸ ਟਾਈਮ ਤੇ ਅਕਾਲੀ ਫੂਲਾ ਸਿੰਘ ਨੇ ਉਹਨਾਂ ਨੂੰ ਕੋੜਿਆਂ ਦੀ ਸਜ਼ਾ ਸੁਣਾਈ ਸੀ ਡਾਕਟਰ ਕੀਤੀ ਕਹਿੰਦਾ ਉਹ ਵੀ ਜਗ੍ਹਾ ਵੇਖਣੀ ਆ ਮੈਂ ਤੂੰ ਆਉਣ ਵਾਲਾ ਬਣ ਦੱਸ ਛੱਡ ਕੇ ਭਾਵੇਂ 15 ਦਿਨ ਆ ਕਹਿੰਦਾ ਤੂੰ ਟਾਈਮ ਕੱਢ ਲਈ ਮੈਂ ਕੋਈ ਗੱਲ ਹੀ ਨਹੀਂ ਪਰ ਮੈਨੂੰ ਪਤਾ ਨਹੀਂ ਸੀ ਵੀ ਮੇਰੇ ਦੋਸਤ ਨੂੰ ਇੱਥੇ ਆਉਣ ਦਾ ਸਮਾਂ ਨਹੀਂ ਮਿਲਣਾ ਤੇ ਜਦੋਂ ਅਕਾਲ ਪੁਰਖ ਦਾ ਜਿਹੜਾ ਬੁਲਾਵਾ ਆ ਜਾਣਾ ਤੇ ਉਹਨੇ ਸਾਰੇ ਮੇਰੇ ਵਾਅਦੇ ਜਿਹੜੇ ਛੱਡ ਕੇ ਚਲੇ ਜਾਣਾ ਫਿਰ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪਣੇ ਯਾਰ ਡਾਕਟਰ ਕੀਤੀ ਦੁਆ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਉਸ ਅਕਾਲ ਪੁਰਖ ਅੱਗੇ ਮੈਂ ਇਹੋ ਹੀ ਪ੍ਰਾਰਥਨਾ ਕਰਦਾ ਹਾਂ ਕਿ ਵਿਛੜੀ ਰੂਹ ਨੂੰ ਚਰਨਾਂ ਵਿੱਚ ਆਪਣੇ ਨਿਵਾਸ ਦੇਵੇ ਤੇ ਪਿੱਛੇ ਪਰਿਵਾਰ ਨੂੰ ਤੇ ਸਾਰੇ ਸੱਜਣਾ ਮਿੱਤਰਾਂ ਨੂੰ ਸਾਰੇ 78 ਬੈਚ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੁਨੀਲ ਬੇਦੀ ਆਰ ਯੂ ਰੈਡੀ ਯੈਸ ਪਲੀਜ਼ ਗੋ ਔਨ ਮੇਰੀ ਆਵਾਜ਼ ਆ ਰਹੀ ਹੈ ਹਾਂਜੀ ਬਿਲਕੁਲ ਆ ਰਹੀ ਹੈ ਸੁਨੀਲ ਬੇਦੀ ਕੇ ਬਾਅਦ ਅਗਰ ਜੋਸ਼ੀ ਸਾਹਿਬ ਲਾਈਨ ਪੇ ਆ ਜਾਏ ਡਾਕਟਰ ਰਘਬੀਰ ਲਾਈਨ ਪੇ ਆ ਜਾਏ ਖੁਰਮੀ ਲਾਈਨ ਪੇ ਆ ਜਾਏ ਤੋ ਪਲੀਜ਼ ਬਣੇ ਰਹੀਏ ਦੋਸਤੋ ਜੈਸਾ ਕਿ ਪਤਾ ਹੈ ਕਿ ਕੀਰਤੀ ਕੋ ਘੁੰਮਣੇ ਫਿਰਨੇ ਕਾ ਬਹੁਤ ਸ਼ੌਕ ਥਾ ਤੋ ਇਸੀ ਸਿਲਸਿਲੇ ਮੇ ਵੋ ਮੇਰੇ ਪਾਸ ਵੀ ਤਿੰਨ ਚਾਰ ਬਾਰ ਚੰਬਾ ਆਇਆ ਔਰ ਰਹਾ ਮੇਰੇ ਪਾਸ ਵੋ ਜਬ ਵੀ ਆਤਾ ਥਾ ਤੋ ਉਸਕੋ ਇੱਕ ਪਹਾੜੀ ਡਿਸ਼ ਹੋਤੀ ਹੈ ਹਮਾਰੇ ਯਹਾਂ ਚੰਬਾ ਮੇ ਮਦਰਾ ਬੋਲਤੇ ਹੈ ਉਸਕੋ ਵੋ ਬਹੁਤ ਪਸੰਦ ਥੀ ਉਸਕੇ ਲੀਏ ਵੋ ਸਪੈਸ਼ਲੀ ਬਣਾਈ ਜਾਤੀ ਥੀ ਔਰ ਉਸਕੋ ਪੂਰੀ ਫੈਮਿਲੀ ਬੜੇ ਚਾਅ ਸੇ ਲੇਤੀ ਥੀ ਤੋ ਇਸ ਬਾਰ ਵੀ ਵੋ ਆਇਆ ਹੁਆ ਥਾ ਤੋ ਵੋ ਹੀ ਮਦਰਾ ਹਮਨੇ ਬਣਾਇਆ ਹੁਆ ਥਾ ਤੋ ਯਾਦੇ ਹੀ ਰਹਿ ਗਈ ਹੈ ਭਗਵਾਨ ਗੀਤਾ ਭਾਬੀ ਔਰ ਉਨਕੇ ਬੇਟੋ ਕੋ ਇਸ ਲੋਸ ਸਹਿਨੇ ਕੀ ਸ਼ਕਤੀ ਦੇ ਥੈਂਕ ਯੂ ਸਿੰਦਰ ਸਿੰਘ ਇਜ਼ ਔਨਲਾਈਨ ਹੈ ਜਗਰੀਸ਼ ਸਾਰੇ ਆਪਣੇ L78 ਗਰੁੱਪ ਨੂੰ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤੇ ਜਦੋਂ ਮੈਨੂੰ ਪਤਾ ਲੱਗਾ ਤੁਹਾਡੀ ਪੋਸਟ ਪੜ੍ਹੀ ਪਹਿਲਾਂ ਤਾਂ ਮੈਨੂੰ ਯਕੀਨ ਨਹੀਂ ਆਇਆ ਮੈਂ ਵੀ ਡਾਕਟਰ ਕੀਰਤੀ ਨਾਲ ਕਿਵੇਂ ਹੋ ਸਕਦਾ ਫਿਰ ਮੈਂ ਕਈ ਆਪਣੇ ਫਰੈਂਡਸ ਨੂੰ ਪੁੱਛਿਆ ਫੇਸਬੁੱਕ ਤੇ ਪੁੱਛਿਆ ਫਿਰ ਮੇਰੇ ਦਿਲ ਨੂੰ ਯਕੀਨ ਨਹੀਂ ਆ ਮੈਂ ਉਸ ਵੇਲੇ ਜੋਬ ਕਰ ਰਿਹਾ ਸੀ ਮੈਂ ਉਸ ਵੇਲੇ ਛੁੱਟੀ ਕਰਨੀ ਪੈ ਗਈ ਮੈਂ ਕਿਹਾ ਯਾਰ ਮੇਰਾ ਕਲੋਜ਼ ਦੋਸਤ ਜਿਹੜਾ ਕਿ 10ਵੀਂ ਤੋਂ ਬਾਅਦ ਮੇਰਾ ਕਲਾਸ ਫੈਲੋ ਸੀਗਾ ਬਾਕੀ ਤਾਂ ਸ਼ਾਇਦ ਯੂਨੀਵਰਸਿਟੀ ਤੋਂ ਜਿਸ ਤਰ੍ਹਾਂ ਸ਼ਰਮਾ ਜੀ ਨੇ ਦੱਸਿਆ ਆਰ ਡੀ ਸ਼ਰਮਾ ਜੀ ਆਪਣੇ ਦੀਪ ਸ਼ਰਮਾ ਨੇ ਤੇ ਉਹਨਾਂ ਤਾਂ ਯੂਨੀਵਰਸਿਟੀ ਲੈਵਲ ਤੋਂ ਪਰ ਸਾਡੇ ਤਾਂ ਸ਼ੁਰੂ ਤੋਂ ਹੀ ਉਹਨਾਂ ਨਾਲ ਇਸ ਤਰ੍ਹਾਂ ਤਾਲੁਕਾਤ ਰਹੇ ਨੇ ਵੀ ਆਪਾਂ ਜਦੋਂ ਕੈਟਲ ਜਜਿੰਗ ਕੰਪੀਟੀਸ਼ਨ ਤੇ ਗਏ ਹਾਂ ਤਾਂ ਯੂਨੀਵਰਸਿਟੀ ਦੇ ਵਿੱਚੋਂ ਆਪਣੀ ਬੈਸਟ ਟੀਮ ਦੇ ਜਸਵੰਤ ਜਗਦੀਸ਼ ਹੁਣ ਸਾਰੇ ਨਾਲ ਸੀ ਉਸ ਵੇਲੇ ਸਭ ਤੋਂ ਜਿਹੜਾ ਕੈਪਟਨ ਹੈ ਸਾਡੀ ਟੀਮ ਦਾ ਉਹ ਤੁਰ ਗਿਆ ਖੀਰਾ ਹੀ ਸਾਡੇ ਜਵਾਬ ਦਾ ਜਿਹੜਾ ਕਿ ਸਾਡੇ ਵਾਸਤੇ ਬਹੁਤ ਹੀ ਅਫਸੋਸ ਆ ਇਸ ਗੱਲ ਦਾ ਤੇ ਪਰਮਾਤਮਾ ਛੇਤੀ ਇਸ ਨੂੰ ਆਪਣੇ ਕੋਲ ਸੱਦ ਲਿਆ ਜਿਸ ਦੀ ਇੱਥੇ ਲੋੜ ਆ ਮੈਨੂੰ ਲੱਗਦਾ ਵੀ ਉੱਥੇ ਵੀ ਜ਼ਿਆਦਾ ਲੋੜ ਹੋਏਗੀ ਪਰ ਪਰਮਾਤਮਾ ਮੈਂ ਦੀ ਅਰਦਾਸ ਕਰਦਾ ਵੀ ਇਹਨਾਂ ਦੇ ਪਰਿਵਾਰ ਨੂੰ ਭਾਣਾ ਮੰਨ ਦਾ ਬਲ ਬਖਸ਼ੇ ਤੇ ਆਪਣੇ ਮਿੱਤਰਾਂ ਸੱਜਣਾ ਤੇ ਵੈਟਰਨਰੀ ਕਮੇਟੀ ਅਨੁਸਾਰ ਇਹਨੂੰ ਭਾਣਾ ਮੰਨ ਦਾ ਬਲ ਬਖਸ਼ੇ ਤੇ ਚਰਨਾਂ ਦੇ ਨਿਵਾਸ ਬਖਸ਼ੇ ਥੈਂਕ ਯੂ ਡਾਕਟਰ ਸਾਹਿਬ ਹੁਣ ਆਪਾਂ ਸਮਾਪਤੀ ਦੇ ਵੱਲ ਆਏ ਤੇ ਇਹਦੇ ਤੋਂ ਪਹਿਲਾਂ ਥੋੜਾ ਜਿਹਾ ਮੈਂ ਚਾਹੂੰਗਾ ਜਿਹੜੇ ਨਾਂ ਰਹਿ ਗਏ ਆ ਕੁਛ ਮੈਂ ਇਸ ਟਾਈਮ ਤੇ ਉਹਨਾਂ ਦੇ ਨਾਂ ਲਊਂਗਾ ਵਾਰੀ ਵਾਰੀ ਜੋ ਲਾਈਨ ਤੇ ਆ ਇੱਕ ਇੱਕ ਮਿੰਟ ਜੋ ਕਹਿਣਗੇ ਜੇ ਉਹ ਨਹੀਂ ਲਾਈਨ ਤੇ ਹੋਣਗੇ ਤਾਂ ਉਸਦੇ ਬਾਅਦ ਲਾਸਟ ਆਫ ਆਲ ਮੈਂ ਕੁਛ ਆਪਣੇ 2 ਮਿੰਟ ਕਹਿਣਾ ਚਾਹੂੰਗਾ ਉਸਦੇ ਬਾਅਦ ਅਸੀਂ ਸਮਾਪਤੀ ਕਰਾਂਗੇ ਡਾਕਟਰ ਪਲਟਾ ਤੇ ਡਾਕਟਰ ਜਸਵੰਤ ਜਿਹੜੇ ਫੋਨ ਹਜੇ ਆਈਡੈਂਟੀਫਾਈਡ ਨਹੀਂ ਹੈ ਪਲੀਜ਼ ਉਹਨਾਂ ਨੂੰ ਆਈਡੈਂਟੀਫਾਈ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਕਿ ਕੌਣ ਬੰਦੇ ਆਨਲਾਈਨ ਹੈਗੇ ਆ ਜਾਂ ਕੁਛ ਕਹਿਣਾ ਚਾਹੁੰਦੇ ਆ ਤਾਂ ਕਿ ਉਹਨਾਂ ਨੂੰ ਵੀ ਉਹਨਾਂ ਦੇ ਭਾਵ ਵਿਅਕਤ ਕਰਨ ਦਾ ਟਾਈਮ ਦਿੱਤਾ ਜਾ ਸਕੇ ਤਾਂ ਇਸ ਟਾਈਮ ਮੈਂ ਕਹੂੰਗਾ ਜੀ ਡਾਕਟਰ ਜੋਸ਼ੀ ਲਾਈਨ ਤੇ ਆ ਤਾਂ ਯਾਦਵਿੰਦਰ ਜੋਸ਼ੀ ਜੇ ਯਾਦਵਿੰਦਰ ਨਹੀਂ ਹੈ ਤਾਂ ਉਸ ਤੋਂ ਬਾਅਦ ਰਘਵੀਰ ਸਿੰਘ ਜੇ ਰਘਵੀਰ ਸਿੰਘ ਲਾਈਨ ਤੇ ਆ ਤਾਂ ਭਾਰਦਵਾਜ ਜੇ ਡਾਕਟਰ ਭਾਰਦਵਾਜ ਲਾਈਨ ਤੇ ਆ ਗਏ ਤਾਂ ਡਾਕਟਰ ਭਲਵਾਨ ਹਰਿੰਦਰ ਭਲਵਾਨ ਜੇ ਲਾਈਨ ਤੇ ਆ ਗਏ ਤਾਂ ਡਾਕਟਰ ਜਸਵਿੰਦਰ ਬਾਠ ਟੀ ਜੇ ਲਾਈਨ ਤੇ ਆ ਤਾਂ ਡਾਕਟਰ ਬਲਰਾਜ ਜੇ ਕੁਛ ਕਹਿਣਾ ਚਾਹੁੰਦੇ ਆ ਤਾਂ ਡਾਕਟਰ ਬਲਰਾਜ ਜੇ ਲਾਈਨ ਤੇ ਆ ਤਾਂ ਭਾਰਦਵਾਜ ਜੀ ਕੁਛ ਬੋਲ ਰਹੇ ਸੀਗੇ ਡਾਕਟਰ ਭਾਰਦਵਾਜ ਜੀ ਬੋਲੋ ਥੋੜੀ ਆਵਾਜ਼ ਥੋੜਾ ਬੋਲੋ ਚਾਹੇ ਕੁਛ ਬੋਲੋ ਡਾਕਟਰ ਭਾਰਦਵਾਜ ਤੁਹਾਡੀ ਕਾਫੀ ਐਸੋਸੀਏਸ਼ਨ ਰਹੀ ਹੈ ਕੀਰਤੀ ਨਾਲ ਵੀ ਸਾਰੀ ਕਲਾਸ ਦੇ ਨਾਲ ਵੀ ਤੁਸੀਂ ਹਰ ਥਾਂ ਤੇ ਐਕਟਿਵ ਵੀ ਰਹੇ ਹੋ ਜੇ 1 ਮਿੰਟ ਬੋਲੋਗੇ ਤਾਂ ਸਾਨੂੰ ਭਾਰਦਵਾਜ ਚਲੋ ਫਿਰ ਮੈਂ ਕਹੂੰਗਾ ਭਲਵਾਨ ਜੀ ਜੇ ਤੁਸੀਂ ਲਾਈਨ ਤੇ ਹੋ ਖੁਰਮੀ ਜੇ ਲਾਈਨ ਤੇ ਆ ਗਏ ਤਾਂ ਚਲੋ ਜਿੰਨੀ ਦੇਰ ਤੁਸੀਂ ਤਿਆਰ ਹੁੰਦੇ ਹੋ ਤੇ ਮੈਂ ਕਹਿੰਦਾ ਕਿ ਸਭ ਤੋਂ ਬਾਅਦ ਦੋਸਤੋ ਪਹਿਲਾਂ ਤਾਂ ਸਾਰਿਆਂ ਨੇ ਦੇਖੋ ਅੱਜ ਆਪਣਾ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਇਕੱਠੇ ਹੋਏ ਆਪਾਂ ਸਾਰੇ ਬੰਦਿਆਂ ਨੇ ਆਪਣੇ ਆਪਣੇ ਚਲੋ ਦੁੱਖ ਵਿਅਕਤ ਕੀਤੇ ਆ ਹਰੇਕ ਦੀਆਂ ਐਸੋਸੀਏਸ਼ਨ ਸੀਗੀਆਂ ਕੋਈ ਨਹੀਂ ਚਾਹੁੰਦਾ ਸੀ ਕਿ ਸਾਡਾ ਇਹ ਦੋਸਤ ਸਾਨੂੰ ਇਸ ਪਰੀ ਮਹਿਫਿਲ ਦੇ ਵਿੱਚ ਇਸ ਪਰੇ ਬਾਗ
ਬੜੀ ਕੈਮਰਾ ਆਨ ਕਰ ਲਓ ਕੈਮਰਾ ਸੋਰੀ ਹਾਂਜੀ ਕੈਮਰਾ ਆਨ ਹੈ ਮੇਰਾ ਹੁਣ ਦੇਖ ਰਹੇ ਹੋ ਮੈਨੂੰ ਹੈਲੋ ਯੈਸ ਯੈਸ ਹਾਂਜੀ ਚਲੋ ਯੈਪ ਯੈਪ ਦੋਸਤੋ ਬੜੀ ਹੀ ਇੱਕ ਮੰਦਭਾਗਾ ਜਾਂ ਜਿਹੜਾ ਟਾਈਮ ਆਇਆ ਕਿ ਮੈਂ ਆਪਣੇ ਕਲੀਨਿਕ 'ਚ ਬੈਠਾ ਹਾਂ ਅਪਾਇੰਟਮੈਂਟ ਦੇਖ ਰਿਹਾ ਆਲ ਆਫ ਏ ਸਡਨ ਜਿਹੜੀ ਇੱਕ ਸਾਡੀ ਓ ਏ ਵੀ ਪੀ ਗਰੁੱਪ ਹੈ ਉਹਦੇ ਵਿੱਚ ਇੱਕ ਪੋਸਟ ਹੋਈ ਕੋਈ ਮੇਰੇ ਤੋਂ 10 ਜੂਨੀਅਰ ਮੁੰਡਾ ਜਿਸਨੇ ਕਿਹਾ ਵੀ ਕੀਰਤੀ ਇਜ਼ ਨੋ ਮੋਰ ਬੜਾ ਗੁੱਸਾ ਆਇਆ ਇੱਕਦਮ ਇਹ ਆਇਆ ਕਿ ਮੈਂ ਉਸਨੂੰ ਪਹਿਲਾਂ ਘੂਰਾਂ ਉਸਨੂੰ ਗਾਲਾਂ ਕੱਢਾਂ ਕਿ ਬੇਵਕੂਫ ਬੰਦੇ ਤੂੰ ਪਹਿਲਾਂ ਸੋਚ ਤਾਂ ਲਿਆ ਕਿ ਤੂੰ ਕੀ ਪੋਸਟ ਕਰ ਰਿਹਾ ਉਹਦਾ ਫੋਨ ਹਜੇ ਘੁਮਾਉਣ ਹੀ ਲੱਗਿਆ ਤੇ ਫਿਰ ਮੈਂ ਕਿਹਾ ਨਹੀਂ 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 ਸਟੋਪ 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 ਲੈਟ ਸੀ ਫਸਟ ਹੈ ਨਾ ਕੋਈ ਨਜ਼ਦੀਕ ਨਹੀਂ ਆਇਆ ਮੈਂ ਸੁਮੇਸ਼ ਛੋਟੇ ਵੀਰ ਨੂੰ ਮੈਂ ਕਿਹਾ ਫੋਨ ਕੀਤਾ ਸੁਮੇਸ਼ ਨੂੰ ਪਹਿਲਾਂ ਕਨਫਰਮ ਕਰਾਂ ਜਦੋਂ ਉਹਨੂੰ ਫੋਨ ਕੀਤਾ ਮੈਸੇਂਜਰ ਦੇ ਥਰੂ ਪਾਲਿਆ ਉਹ ਵਿਚਾਰਾ ਇਸ ਹਾਲਤ 'ਚ ਹੀ ਨਹੀਂ ਸੀ ਕਿ ਉਹ ਫੋਨ ਨੂੰ ਚੱਕ ਸਕਦਾ ਭਾਬੀ ਨੇ ਚੱਕਿਆ ਮੈਂ ਕਿਹਾ ਭਾਬੀ ਠੀਕ ਠਾਕ ਆ ਕਹਿੰਦੇ ਹਾਂ ਭਈਆ ਸਭ ਕੁਝ ਠੀਕ ਠਾਕ ਹੈ ਮੈਂ ਕਿਹਾ ਸਭ ਕੁਝ ਤਾਂ ਠੀਕ ਹੈ ਕਹਿੰਦਾ ਸਭ ਕੁਝ ਠੀਕ ਹੈ ਮੈਨੂੰ ਕਿਹਾ ਵੈਸੇ ਘਰ 'ਤੇ ਸਭ ਠੀਕ ਹੈ ਇੰਨੀ ਕਹਿਣ 'ਤੇ ਮਤਲਬ ਉਹ ਇੱਕਦਮ ਉਹ ਵੀ ਰੋ ਪਈ ਅਤੇ ਮੈਂ ਵੀ ਰੋ ਪਿਆ ਅਤੇ ਮੇਰਾ ਖਿਆਲ ਹੈ 2-3 ਮਿੰਟ ਸਾਨੂੰ ਇਹੀ ਨਹੀਂ ਪਤਾ ਕੀ ਹੋਇਆ ਫਿਰ ਮੈਨੂੰ ਕਹਿੰਦੀ ਹਾਂ ਭਾਈ ਸਾਹਿਬ ਜੋ ਆਪਣੇ ਸੁਣਾ ਉਹ ਠੀਕ ਹੋ ਗਿਆ ਦੇਖੋ ਬੜਾ ਮਨ ਉਦਾਸ ਹੋਇਆ ਚਲੋ ਜੋ ਵੀ ਕੁਛ ਸੀਗਾ ਨਹੀਂ ਮਨ ਮੰਨਣ ਨੂੰ ਕਰਦਾ ਸੀਗਾ ਪੋਸਟ ਪਾਇਆ ਉੱਥੇ ਕਿ ਬਾਈ ਅਨਫਾਰਚੂਨੇਟ ਟਾਈਮ ਹੋ ਗਿਆ ਉਹ ਟਾਈਮ ਸ਼ੁਰੂ ਹੋਇਆ ਪਤਾ ਲੱਗਿਆ ਕਿ ਕੀਰਤੀ ਕੀਰਤੀ ਇਜ਼ ਨੋਟ ਮਾਈ ਫਰੈਂਡ ਓਨਲੀ ਕੀਰਤੀ ਕੋ ਮੇਰੇ 78 ਦਾ ਹੀ ਫਰੈਂਡ ਨਹੀਂ ਹੈਗਾ ਕੀਰਤੀ ਕੋ ਸਾਡੇ ਆਲੇ ਦੁਆਲੇ ਦਾ ਹੀ ਫਰੈਂਡ ਨਹੀਂ ਹੈਗਾ ਕੀਰਤੀ ਤਾਂ ਇੱਕ ਦੁਨੀਆਂ ਦਾ ਫਰੈਂਡ ਹੈ ਰਾਤ ਦੇ 3 ਵਜੇ ਤੱਕ ਨੋਨ ਸਟਾਪ ਮੈਨੂੰ ਕਾਲਸ ਆਉਂਦੀਆਂ ਰਹੀਆਂ ਉਹਨਾਂ ਲੋਕਾਂ ਤੋਂ ਜਿਹਨਾਂ ਨੂੰ ਜਾਣਦਾ ਵੀ ਨਹੀਂ ਜਿਹਨਾਂ ਨੂੰ ਪਹਿਚਾਣਦਾ ਵੀ ਨਹੀਂ ਔਰ ਉਹਨਾਂ ਨੇ ਆਪਣੇ ਸੈਂਟ ਔਰ ਬਥੇਰੇ ਬੰਦਿਆਂ ਦਾ ਇੱਕੋ ਹੀ ਗੱਲ ਸੀਗਾ ਆਰ ਯੂ ਸ਼ੋਰ ਡਿਡ ਯੂ ਵੈਰੀਫਾਈ ਆਈ ਡੋਂਟ ਬਿਲੀਵ ਇਟ ਡਾਕਟਰ ਸੋਢੀ ਨੇ 4 ਵਾਰੀ ਫੋਨ ਕੀਤਾ ਮੈਂ ਫੋਨ ਚੱਕਿਆ ਨਹੀਂ ਡਾਕਟਰ ਪਲਟੇ ਨੇ 3 ਵਾਰੀ ਫੋਨ ਕੀਤਾ ਮੈਂ ਚੱਕਿਆ ਨਹੀਂ ਡਾਕਟਰ ਮਠੂ ਦਾ ਫੋਨ ਆਇਆ ਮੈਂ ਚੱਕਿਆ ਨਹੀਂ ਮੈਂ ਕਿਹਾ ਕੋਈ ਨਹੀਂ ਦੋਸਤ ਹੈ ਦੋਸਤੋ ਤੁਹਾਨੂੰ ਪਤਾ ਲੱਗ ਚੁੱਕਿਆ ਤੁਹਾਡੇ ਆਪਦੇ ਵੀ ਰਿਸੋਰਸਾਂ ਪਤਾ ਕਰ ਲਓਗੇ ਤੁਹਾਨੂੰ ਬਾਅਦ 'ਚ ਗੱਲ ਕਰੂੰਗਾ ਪਰ ਲੋਕਾਂ ਦਾ ਜਿਹੜਾ ਦੁੱਖ ਹੈ ਨਾ ਉਹ ਹੈ ਚਲੋ ਲੌਂਗ ਸਟੋਰੀ ਸ਼ੋਰਟ ਦੋਸਤ ਸੀਗਾ ਸਾਰੀ ਦੁਨੀਆਂ ਦਾ ਦੋਸਤ ਸੀਗਾ ਕਿੱਥੋਂ ਸ਼ੁਰੂ ਹੋਇਆ ਯਾਦ ਆਉਂਦੀ ਆ 16 ਸਾਲ ਪਹਿਲਾਂ ਇੱਥੇ ਕੈਨੇਡਾ ਆਇਆ ਮੇਰੇ ਕੋਲ 4-5 ਦਿਨ ਰਿਹਾ ਸਾਡੇ ਕੋਲ ਡਾਕਟਰ ਬਲਵੰਤ ਦੇ ਘਰ ਇਕੱਠੇ ਹੋਏ ਉਹਦੇ ਬਾਅਦ ਗੱਲਾਂ ਬਾਤਾਂ ਕਰਦੇ ਰਹੇ ਮੇਰੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ ਮੇਰੀਆਂ ਕੀ ਲਾਈਫ ਦੇ ਐਂਬੀਸ਼ਨਸ ਹੈਗੀਆਂ ਮੈਂ ਆਵਾਂ ਕੈਨੇਡਾ ਨਾ ਆਵਾਂ ਬਹੁਤ ਸਾਰੀਆਂ ਗੱਲਾਂ ਕਰਕੇ ਗਿਆ ਤੇ ਸ਼ਾਇਦ ਇਹ ਸੀਗਾ ਕਿ ਇਹ ਵਾਪਸ ਸਾਡੇ ਕੋਲ ਕੈਨੇਡਾ ਆਊਗਾ ਸਾਡੇ ਕੋਲ ਰਹੂਗਾ ਮੰਦਭਾਗਾ ਟਾਈਮ ਆਇਆ 3 ਮਹੀਨੇ ਬਾਅਦ ਕਹਿੰਦੇ ਜੀ ਆਲ ਆਫ ਏ ਸਡਨ ਹੀ ਵੈਂਟ ਇਨ ਟੂ ਕਾਰਡੀਅਕ ਪ੍ਰੋਬਲਮ ਐਂਡ ਹੀ ਗੋਟ ਦਾ ਬਾਈਪਾਸ ਸਰਜਰੀ ਚਲੋ ਨਹੀਂ ਸੋਚਿਆ ਸੀ ਕਿ ਇੱਕ ਉਹ ਬੰਦਾ ਜਿਹੜਾ ਸਵੇਰੇ ਔਰ ਸ਼ਾਮ ਯੋਗਾ ਕਰਨ ਵਾਲਾ ਇੱਕ ਟੋਟਲ ਵੈਜੀਟੇਰੀਅਨ ਸਦਾ ਹੱਸਣ ਵਾਲਾ ਖੁਸ਼ ਰਹਿਣ ਵਾਲਾ ਬੰਦਾ ਜਿਹਦੀ ਇੱਕ ਲੌਂਗ ਲਾਈਫ ਹੀ ਸੋਚਦੇ ਸੀਗੇ ਸਭ ਤੋਂ ਪਹਿਲਾਂ ਉਸਦੀ ਬਾਈਪਾਸ ਸਰਜਰੀ ਹੋਈ ਪਰ ਇੱਥੋਂ ਤੱਕ ਹੀ ਨਹੀਂ ਸੀ ਉਸਦੇ ਬਾਅਦ ਉਹੀ ਆਦਮੀ ਇੰਨਾ ਬਦਲ ਗਿਆ ਇੰਨਾ ਬਦਲ ਗਿਆ ਉਹਦੇ ਬਾਅਦ ਜਦੋਂ ਮੈਨੂੰ ਮਿਲਦਾ ਉਸਨੂੰ ਗੱਲ ਕਰਦਾ ਉਹ ਕਹਿੰਦਾ ਨਹੀਂ ਕੀ ਕਰਨਾ ਉਪਾ ਉਪਾ ਕਰਨਾ ਕੀ ਹੈ ਹੱਸਣਾ ਖੇਡਣਾ ਟਾਈਮ ਲੰਘ ਰਿਹਾ ਬੜੀ ਵਧੀਆ ਜ਼ਿੰਦਗੀ ਹੈ ਇੱਕ ਦਿਨ ਫੋਨ ਕੀਤਾ ਮੈਂ ਕਿਹਾ ਕੀਰਤੀ ਤੁਹਾਡੀ ਇੰਟਰਵਿਊ ਆ ਡੀਨ ਦੀ ਉਹ ਪਾ ਮੈਂ ਤਾਂ ਅਪਲਾਈ ਨਹੀਂ ਕੀਤਾ ਉਹ ਮੈਂ ਕਿਹਾ ਬਈ ਤੂੰ ਤਾਂ ਕੈਂਡੀਡੇਟ ਹੈ ਉਹ ਆਪਾਂ ਕੀ ਲੈਣਾ ਉਹਦੇ ਬਾਅਦ ਦੇਖ ਰਿਹਾ ਉਹੀ ਭਾ ਗੀਤਾ ਭਾਬੀ ਦੇ ਨਾਲ ਕਿਤੇ ਲੱਦਾਖ ਘੁੰਮ ਰਿਹਾ ਕਦੇ ਸਾਊਥ ਇੰਡੀਆ ਘੁੰਮ ਰਿਹਾ ਕਦੇ ਬਰਡਸ ਨੂੰ ਚੋਗਾ ਪਾ ਰਿਹਾ ਕਦੇ ਫੋਟੋਗ੍ਰਾਫੀ ਕਰ ਰਿਹਾ ਪੁਰਾਣੀ ਯਾਦਾਂ ਦੀ ਲੇਨ 'ਚ ਲੈ ਗਿਆ ਯੂਨੀਵਰਸਿਟੀ ਟਾਈਮ 'ਤੇ ਜਦੋਂ ਅਸੀਂ ਸਾਰੇ ਕੁਛ ਕਲਾਕਾਰੀ ਕੁਛ ਪੇਂਟਿੰਗ ਕੋਈ ਫੋਟੋਗ੍ਰਾਫੀ ਕੋਈ ਕਿੱਥੇ ਕਰਦੇ ਸੀ ਉਹ ਸਾਡੇ ਨਾਲ ਕੀਤੀ ਵੀ ਸੀ ਫੋਲੋ ਕਰਦਾ ਸੀ ਬਹੁਤਾ ਕੋਈ ਗਾਹ ਨਹੀਂ ਸੀ ਆਉਂਦਾ ਪਰ ਉਹ ਇੰਨਾ ਅੱਗੇ ਨਿਕਲ ਗਿਆ ਕਿ ਮੈਂ ਦੇਖਿਆ ਕਿ ਫੋਟੋਗ੍ਰਾਫੀ ਉਹਦੀ ਮੈਂ ਦੇਖਿਆ ਕਿ ਉਹ ਬਹੁਤ ਗਾਹ ਨਿਕਲ ਗਿਆ ਫੋਟੋਗ੍ਰਾਫੀ 'ਚ ਜਰਨਲਿਜ਼ਮ 'ਚ ਬਹੁਤ ਗਾਹ ਨਿਕਲ ਗਿਆ ਰਾਈਟਿੰਗ 'ਚ ਬਹੁਤ ਗਾਹ ਨਿਕਲ ਗਿਆ ਹਿੰਦੁਸਤਾਨ ਟਾਈਮਸ ਟਾਈਮਸ ਆਫ ਇੰਡੀਆ ਕਿਹੜੇ ਅਖਬਾਰਾਂ 'ਚ ਸੀ ਕਿ ਉਹਦੇ ਜਿਹੜੇ ਵੀਕਲੀ ਆਰਟੀਕਲ ਨਹੀਂ ਲੱਗਦੇ ਸੀ ਫਿਰ ਹਰ ਹਫ਼ਤੇ 2 ਹਫ਼ਤੇ ਬਾਅਦ ਮੇਰੀ ਗੱਲ ਹੋਣੀ ਹੈ ਇੱਕੋ ਗੱਲ ਹੋਣੀ ਭਾ ਸਭ ਕੁਛ ਠੀਕ ਹੈ ਅਖੀਰੀ ਗੱਲ ਜਿਹੜੀ ਮੈਂ ਹੁਣ ਨਹੀਂ ਮੇਰੇ ਦਿਲ ਦੇ ਥੱਲਿਓਂ ਜਾ ਰਹੀ ਹੈ ਉਹ ਇਹ ਸੀ ਕਿ ਸਿਰਫ 15 ਦਿਨ ਪਹਿਲਾਂ ਗੱਲ ਹੋਈ ਹੈ ਮੈਂ ਕਿਹਾ ਕੀਰਤੀ ਹੁਣ ਧਾਲੀਵਾਲ ਨੇ ਰਿਟਾਇਰ ਹੋ ਜਾਣਾ ਤੂੰ ਰਹਿ ਗਿਆ ਕਾਲੀਆ ਹੈਗਾ ਹੋਰ ਡਿਪਾਰਟਮੈਂਟ ਦੇ ਵਿੱਚ ਥੋੜ੍ਹਾ ਲੰਬਾ ਸਮਾਂ ਹੈਗਾ ਅਤੇ ਹੁਣ ਤੂੰ ਦੱਸ ਵੀ ਤੂੰ ਕੀ ਕਰਨਾ ਕਿਵੇਂ ਕਰਨਾ ਕਹਿੰਦਾ ਭਾ ਇੱਕੋ ਹੀ ਤਮੰਨਾ ਰਹੇਗੀ ਵਰਲਡ ਟੂਰ ਕਰਨਾ ਤੇਰੇ ਕੋਲ ਆਉਣਾ ਉੱਥੇ ਆਵਾਂਗੇ ਦੇਖਾਂਗੇ ਚਾਰੇ ਪਾਸੇ ਜਾਵਾਂਗੇ ਸੁਮੇਸ਼ ਨਾਲ ਗੱਲ ਹੋਈ ਸੁਮੇਸ਼ ਕਹਿੰਦਾ ਕਿ ਮੈਨੂੰ ਤਾਂ ਉਹ ਇਹ ਕਹੀ ਬੈਠਾ ਸੀਗਾ ਕਿ ਤੂੰ ਆਰ ਵੀ ਲੈ ਲਾ ਮੈਂ ਕੋਸਟ ਟੂ ਕੋਸਟ ਅਮੈਰੀਕਾ ਦੇਖਣਾ ਬੜੀਆਂ ਮਨ 'ਚ ਰਹਿ ਗਈਆਂ ਕਿੱਥੇ ਉਸਦਾ ਇੱਕ ਲਾਸਟ ਤਮੰਨਾ ਜਿਹੜੀ ਸੀ ਕਿ ਸਾਰਾ ਵਰਲਡ ਘੁੰਮਣਾ ਪਰ ਮੇਰੇ ਦੋਸਤ ਤੂੰ ਤਾਂ ਵਰਲਡ ਪਹਿਲਾਂ ਹੀ ਘੁੰਮ ਗਿਆ ਤੂੰ ਤਾਂ ਸਾਰੇ ਵਰਲਡ ਨੂੰ ਪਹਿਲਾਂ ਹੀ ਦੱਸ ਗਿਆ ਕਿ ਮੈਂ ਕੌਣ ਹਾਂ ਮੈਂ ਕੀਰਤੀ ਹਾਂ ਮੈਂ ਕੀਰਤੀ ਹਾਂ ਨਹੀਂ ਭੁੱਲ ਸਕਦੇ ਦੋਸਤ ਤੈਨੂੰ ਨਹੀਂ ਭੁੱਲ ਸਕਦੇ ਸਾਡੇ ਸਾਰੇ ਪਰਿਵਾਰ ਵੱਲੋਂ ਸਾਡੇ ਸਾਰੇ ਦੋਸਤਾਂ ਮਿੱਤਰਾਂ ਵੱਲੋਂ ਸਾਡੇ ਸਾਰੇ ਇੱਕ ਨੌਤੀ ਵੱਲੋਂ ਤੁਹਾਡੇ ਨਾਲ ਪਰ ਮਿੱਤਰਾ ਸਾਨੂੰ ਪਤਾ ਸੀ ਤੈਨੂੰ ਨਹੀਂ ਦੇਖ ਸਕਾਂਗੇ ਸਤਿ ਸ਼੍ਰੀ ਅਕਾਲ ਟੂ ਆਲ
सो दोस्तों हुण मेरा ख्याल है कि बई टाइम दे वादा जे कोई भी आदमी हुण लाइन ते है तां प्लीज अपने आप ते ना ओ जसवंत नूं मैसेज करो उहनूं अनम्यूट किया जा सके ताकि पता लग सके जे नहीं भी है तो जिहड़े नाम पहलां लए आ उहनां चों कोई भी आदमी जो लाइन ते आ प्लीज ओह शुरू करो जसिंदर बासी जी मैनूं इक मिंट दिओगे हाँ जी प्लीज प्लीज हाँ जी मैं ना असल दे विच मैं आपदा मैसेज उहदा पूरा नहीं कर सकिया कि मैं गुरबाणी दे विच कुछ कोट्स जिहड़े हैगे आ ਉਹ ਮੈਂ ਆਪ ਜੀ ਆਪਣੇ ਸਾਰਿਆਂ ਨਾਲ ਸਾਂਝੇ ਕਰਨਾ ਚਾਹੁੰਦਾ ਜੋ ਕਿ ਪਵਣੇ ਮੈਂ ਪਵਣ ਸਮਾਇਆ ਜੋਤੀ ਮੈਂ ਜੋਤ ਰਲ ਜਾਇਆ ਮਾਟੀ ਮਾਟੀ ਹੋਈ ਏਕ ਰੋਵਣ ਹਾਰੇ ਕੀ ਕਵਨ ਟੇਕ ਇਹਦਾ ਮਤਲਬ ਇਹ ਹੈ ਇਹ ਭਾਈ ਜਦੋਂ ਅਸੀਂ ਇਹ ਸਮਝਦੇ ਹਾਂ ਕਿ ਕੋਈ ਪ੍ਰਾਣੀ ਮਰ ਗਿਆ ਹੈ ਅਸਲ ਵਿੱਚ ਇਹ ਹੁੰਦਾ ਹੈ ਕਿ ਉਸਦੇ ਪੰਜ ਤੱਤੀ ਸਰੀਰ ਵਿੱਚੋਂ ਸਵਾਸ ਹਵਾ ਵਿੱਚ ਮਿਲ ਜਾਂਦਾ ਹੈ ਸਰੀਰ ਦੀ ਮਿੱਟੀ ਧਰਤੀ ਦੀ ਮਿੱਟੀ ਨਾਲ ਮਿਲ ਜਾਂਦੀ ਹੈ ਜੀਵਾਤਮਾ ਸਰਬ ਵਿਆਪਕ ਜੋਤ ਨਾਲ ਰਲ ਜਾਂਦਾ ਹੈ ਮੋਏ ਰੋਣ ਵਾਲਾ ਭੁਲੇਖੇ ਦੇ ਕਾਰਨ ਹੀ ਰੋਂਦਾ ਹੈ ਬਿਲਕੁਲ ਠੀਕ ਹੈ ਸੋ ਦੋਸਤੋ ਹੁਣ ਇਸ ਤੋਂ ਬਾਅਦ ਤੇਜਵੰਤ ਚਹਿਲ ਜੀ ਕੁਛ ਜੇ ਕਹਿਣਾ ਚਾਹੁੰਦੇ ਆ ਤਾਂ ਪਹਿਲਾਂ ਉਹਨਾਂ ਨੂੰ ਹਾਂ ਜੋ ਵੀ ਤੇ ਉਸ ਦੇ ਬਾਅਦ ਜਸਵੰਤ ਮੈਂ ਹੁਣ ਇਸ ਨੂੰ ਸਾਰੇ ਸਮ ਅਪ ਕਰਾਂਗਾ ਤੇ ਫਾਰਵਰਡ ਕਰੂੰਗਾ ਜਸਵੰਤ ਨੂੰ ਇਸ ਦੇ ਬਾਅਦ ਜੋ ਵੀ ਕਾਰਵਾਈ ਹੈਗੀ ਇਸ ਤੋਂ ਬਾਅਦ ਜਸਵੰਤ ਸੰਭਾਲਣਗੇ ਜਸਵੰਤ ਇਸ ਦੇ ਬਾਅਦ ਹਾਂਜੀ ਜੇ ਕੋਈ ਵੀ ਵੀਰ ਜਿਹਨੇ ਹਜੇ ਤੱਕ ਨਹੀਂ ਬੋਲਿਆ ਮੈਂ ਸਾਰਿਆਂ ਦੇ ਮਾਈਕਰੋਫੋਨ ਅਨਮਿਊਟ ਕੀਤੇ ਹੋਏ ਆ ਤੇ ਪਲੀਜ਼ ਜੇ ਕੋਈ ਆਪਣੇ ਆਪ ਨੂੰ ਆਈਡੈਂਟੀਫਾਈ ਕਰਕੇ ਕਹਿਣਾ ਚਾਹੁੰਦੇ ਹੁਣ ਆਪਣੇ ਕੋਲ ਮੌਕਾ ਵਿੱਚੋਂ ਕਾਫੀ ਕਈ ਵਾਰ ਟੈਕਨੀਕਲ ਪ੍ਰੋਬਲਮਸ ਆਈਆਂ ਉਹਦੇ ਲਈ ਮੈਂ ਖਿਮਾ ਮੰਗਦਾ ਸਾਰਿਆਂ ਤੋਂ ਮੇਰੇ ਵੀ ਮੇਰਾ ਲੈਪਸ ਹੈ ਉਹ ਤੇ ਇਸ ਜੇ ਹੋਰ ਕੋਈ ਨਹੀਂ ਹੁਣ ਬੋਲਣਾ ਚਾਹੁੰਦੇ ਮੇਰੇ ਖਿਆਲ ਆਪਾਂ ਮੀਟਿੰਗ ਸਮਾਪਤ ਕਰਾਂਗੇ